ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:10 ਹੋਏ ਨੇ। 26 ਮਈ ਦਾ ਦਿਨ ਵਰਾ 2022 ਦਾ ਵੀਰਵਾਰ ਹੈ। 13 ਜੇਠ ਨਾਨਕ ਸੰਮਤ 554 ਨਿੱਘਾ ਹਾਰਦਿਕ ਸਵਾਗਤ ਹੈ। ਸਮਾਂ ਸਾਰਨੀ ਥੋੜੀ ਜਿਹੀ ਬਦਲੀ ਹੈ। 10 ਤੋਂ 1 ਵਜੇ ਤੱਕ ਹਰ ਰੋਜ਼ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹੋਇਆ ਕਰਾਂਗਾ। ਹੁਣ ਸੋਮਵਾਰ ਤੋਂ ਸ਼ੁੱਕਰਵਾਰ ਤੱਕ। ਅੱਜ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕੰਜ਼ਰਵੇਟਿਵ ਲੀਡਰਸ਼ਿਪ ਦੇ ਰੇਸ ਦੇ ਵਿੱਚ ਇੱਕ ਨਾਂ ਪੀਰੇ ਪੋਲੀਐਵ ਦੇ ਨਾਲ ਹੋਏਗੀ। ਉਸ ਤੋਂ ਬਾਅਦ ਚੱਲਾਂਗੇ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ, ਕਿਉਂਕਿ ਇੰਟਰਵਿਊ ਪਹਿਲਾਂ ਸੈੱਟ ਕੀਤੀ ਹੋਈ ਸੀ 9 ਤੋਂ 11 ਵਾਲੇ ਸਮੇਂ 'ਚ, ਪਰ ਹੁਣ ਉਸ ਤੋਂ ਬਾਅਦ ਸਰਦਾਰ ਨਵਕਿਰਨ ਸਿੰਘ ਪੱਤੀ ਨਾਲ ਗੱਲਬਾਤ ਹੋਏਗੀ। ਫਿਰ ਫਰੇਜ਼ਰ ਇੰਸਟੀਟਿਊਟ ਦਾ ਇੱਕ ਸਰਵੇਖਣ ਆਇਆ ਕਿ ਕੈਨੇਡਾ ਦੇ ਵਿੱਚ ਵੱਡੀ ਉਮਰ ਦੇ ਕੈਨੇਡੀਅਨ ਹਾਲੇ ਜਿਹੜੇ ਸੀਨੀਅਰ ਸਿਟੀਜ਼ਨ ਹੋ ਜਾਂਦੇ ਨੇ ਉਹ ਹਾਲੇ ਕੰਮ ਕਿਉਂ ਕਰਦੇ ਨੇ, ਕਾਰਨ ਕੀ ਹੈ, ਉਹਨਾਂ ਦੀ ਗਿਣਤੀ ਕਿਉਂ ਵੱਧ ਰਹੀ ਹੈ, ਅਤੇ ਜਿਹੜੀ ਲਾਈਨ ਦੇ ਵਿੱਚ ਅਸੀਂ ਵੀ ਆਉਣਾ ਉਹਨਾਂ ਦੇ ਕਾਰਨ ਉਹਨਾਂ ਦਾ ਸੀਨੀਅਰ ਫੈਲੋ ਫਰੇਜ਼ਰ ਇੰਸਟੀਟਿਊਟ ਦੇ ਵੈਨ ਆਈਸਨ ਆਉਣਗੇ, ਉਹ ਦੱਸਣਗੇ। ਅਤੇ ਉਸ ਤੋਂ ਬਾਅਦ ਹੋਰ ਗੱਲਬਾਤ ਚੱਲੇਗੀ ਅਤੇ 12:30 ਵਜੇ ਗਗਨਦੀਪ ਭੱਠਲ ਹੋਣੀ ਆਉਣਗੇ, ਜਿਹੜੇ ਵਲੰਟੀਅਰ ਨੇ ਸੇਵ ਸੋਇਲ ਦੇ ਥੱਲੇ। ਵਾਤਾਵਰਨ ਦੀ ਸੇਵਾ ਸੰਭਾਲ ਕਿਵੇਂ ਹੋ ਸਕਦੀ ਹੈ, ਧਰਤੀ ਦੀ, ਇਸ ਧਰਤ ਮਾਂ ਦੀ, ਅਤੇ ਉਸ ਤੋਂ ਬਾਅਦ ਇਸ ਖਾਕ ਦੀ ਜਿਹਦੇ ਸਪੁਰਦ ਅਸੀਂ ਹੋਣਾ ਹੈ, ਉਸ ਨੂੰ ਕਿਵੇਂ ਸਾਂਭਿਆ ਜਾ ਸਕਦਾ ਹੈ। ਅਤੇ 604-204-0600 ਆਉਣੇ ਨੰਬਰ ਰਹੇਗਾ 6042040600। ਸੋ ਜ਼ਰੂਰ ਇੱਕ ਸੁਨੇਹਾ ਮੇਰੇ ਵੱਲੋਂ ਬੇਨਤੀ ਹੈ ਸਾਰਿਆਂ ਨੂੰ ਦਿਓ, ਹੋਰ ਕਿਤੇ ਮੈਨੂੰ ਨਾ ਅੜੀਕਿਓ। 10 ਤੋਂ 1 ਵਜੇ ਤੱਕ ਇਸੇ ਜਗ੍ਹਾ ਆਪਾਂ 600 AM 'ਤੇ ਹੋਇਆ ਕਰਨਾ ਹੈ। ਪਹਿਲਾਂ 11 ਤੋਂ 2 ਸ਼ੁਰੂਆਤ ਕੀਤੀ ਸੀ ਆਪਾਂ ਪ੍ਰੋਗਰਾਮ ਦੀ 2009 ਦੇ ਵਿੱਚ। ਹੁਣ 10 ਤੋਂ 1 3 ਘੰਟੇ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਰਹਾਂਗਾ। ਭਾਈਚਾਰੇ ਦੀਆਂ ਗੱਲਾਂ ਬਾਤਾਂ, ਭਾਈਚਾਰੇ ਦੇ ਦੁੱਖ ਕਲੇਸ਼, ਭਾਈਚਾਰੇ ਨੂੰ ਕਿੱਥੋਂ ਆਪਾਂ ਨੂੰ ਸਹੀ ਕਰਨ ਦੀ ਜ਼ਰੂਰਤ ਹੈ, ਕਮੀਆਂ ਕਿੱਥੇ ਨੇ, ਮਾਣ ਕਿੱਥੇ ਹੈ, ਮੋਢਾ ਕਿੱਥੇ ਆਪਣਾ ਥਪਥਪਾਉਣਾ ਹੈ, ਗੱਲ ਸਹੀ ਕਿੱਥੇ ਕਰਨੀ ਹੈ, ਕਿੱਥੋਂ ਸਾਨੂੰ ਸੁਧਾਈ ਦੀ ਲੋੜ ਹੈ, ਕੈਨੇਡੀਅਨ ਸਿਸਟਮ ਦੇ ਵਿੱਚ ਅਸੀਂ ਆਪਣੀ ਵਿਲੱਖਣ ਸ਼ਖਸੀਅਤ ਦੇ ਨਾਲ ਕਿਵੇਂ ਜਿਉਣਾ ਹੈ। ਅਸਿਮੀਲੇਸ਼ਨ ਨਹੀਂ ਹੋਣੀ ਅਤੇ ਨਾ ਹੀ ਐਲੀਮੀਨੇਸ਼ਨ ਹੋਣੀ ਹੈ, ਅਤੇ ਪਰ ਇਸ ਫੁੱਲ ਦਾ ਇੱਕ ਵਧੀਆ ਗੇਂਦੇ ਦਾ ਫੁੱਲ ਬਣ ਕੇ, ਮਹਿਕਾਂ ਵਾਲਾ ਫੁੱਲ ਬਣ ਕੇ ਕਿਵੇਂ ਰਹਿਣਾ, ਇਸ 'ਤੇ ਗੱਲਬਾਤ ਹੋਏਗੀ। ਇੱਕ ਦਿਨ ਮੈਨੂੰ ਬੰਦਾ ਸ਼ਬਦ ਪੀਰ ਪੱਥੇ ਤਕਦੀਰ ਹੋਏ, ਜਾਪ ਚੌਪਈ ਆਦ ਜੁਗਾਦ ਗੂੰਜੇ, ਤੇਰੀ ਸੁਹਬਤ ਮਿਲੀ ਜਦ ਨੇਤਰਾਂ ਨੂੰ, ਸਾਹਾਂ ਸੁਰਤ 'ਚ ਇਸ਼ਕ ਦੇ ਨਾਦ ਗੂੰਜੇ, ਕਿਨੇ ਠੱਲਣੇ ਵੇਗ ਅਕੀਦਤਾਂ ਦੇ ਡੱਕੇ ਬੁੱਲਿਆਂ, ਕਦੋਂ ਅਕਾਬ ਬਾਬਾ ਹੁਸਨ ਮੱਥਿਆਂ ਤੇ ਤੇਰੀ ਤੇਗ ਦਾ ਹੈ, ਬੱਜੇ ਦੋਹਾਂ 'ਚ ਤੇਰੀ ਰਬਾਬ ਬਾਬਾ, ਚੜੇ ਹੁਸਨ ਹੌਸਲੇ ਜਜ਼ਬਿਆਂ ਨੂੰ, ਸੁੱਚ ਇਸ਼ਕ ਦਾ ਜਦ ਪ੍ਰਕਾਸ਼ ਹੋਇਆ, ਮੱਥੇ ਚਮਕੇ ਸਿਦਕ ਦੀ ਬਾਤ ਚੱਲੀ, ਅਰਪਤ ਦੀਨ ਨੂੰ ਹਰ ਸੁਹਾਸ ਹੋਇਆ, ਬ੍ਰਹਿਮੰਡ ਬਿਰਾਗ 'ਚ ਲੀਨ ਹੋਏ, ਤੇਰੇ ਹੱਥਾਂ ਛੂਹੇ ਜਦ ਆਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗ ਦਾ ਹੈ, ਬੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ, ਉੱਡੀ ਮਹਿਕ ਤੇਰੀ ਰਬਾਬ ਵਿੱਚੋਂ ਢਲਕੇ ਤੇਗਾਂ 'ਚ ਨਿਰਾ ਜਮਾਲ ਹੋਈ, ਜੋਸ਼ ਗਏ ਤਰਾਸ਼ੇ ਆਣ ਪੰਧ ਉੱਤੇ, ਬੰਦਗੀ ਹੋਰ ਦੀ ਹੋਰ ਕਮਾਲ ਹੋਈ, ਵਾਕ ਬਾਣੀਆਂ ਦੇ ਤਰਨ ਪਾਣੀਆਂ ਤੇ, ਗਾਥਾ ਇਸ਼ਕ ਦੀ ਗਾਏ ਪੰਜਾਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗ ਦਾ ਹੈ, ਬੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ, ਨਿਰਭਉ ਨਿਰਵੈਰ ਦੇ ਹੁਕਮ ਹੋਏ, ਮਿਟੇ ਫਾਸਲੇ ਮਜ਼ਹਬ ਤੇ ਜਾਤ ਵਾਲੇ, ਰਤ ਵਿੱਚ ਚੰਡੀ ਦਾ ਵਾਸ ਹੋਇਆ, ਪੀਤੇ ਘੁੱਟ ਤੇਰੀ ਜਦ ਦਾਤ ਵਾਲੇ, ਬਰਸੇ ਮੇਘ ਜੀਕਣ ਅਸਮਾਨ ਵਿੱਚੋਂ, ਰਚੀ ਸਿਦਕਾਂ 'ਚ ਐਸੀ ਤਾਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗ ਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਨਵਾਬ ਖਾਨ ਲਿਖਦਾ ਹੈ। ਜੀ ਸ਼ੁਰੂਆਤ ਕਰਦੇ ਹਾਂ ਪ੍ਰੋਗਰਾਮ ਦੀ। ਸਾਰਿਆਂ ਦਾ ਧੰਨਵਾਦ ਜਿੱਥੇ ਵੀ ਬੈਠੇ ਹੋ। ਪਹਿਲੇ ਹਿੱਸੇ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਸੀ ਵੀ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਕੰਟੈਂਡਰ ਮਿਸਟਰ ਪੀਰੇ ਪੋਲੀਐਵ ਗੱਲਬਾਤ ਕਰਨਗੇ। ਉਸ ਤੋਂ ਬਾਅਦ ਫਿਰ ਅੱਗੇ ਚੱਲਦੇ ਹਾਂ। ਮਿਸਟਰ ਪੋਲੀਐਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you so much for joining us today, and I would like to discuss a few points with you, and let's start with your campaign so far, how it is going. Very strong. Mm-hmm. People are ready to take back control of their lives. They want to make Canada the freest country on earth. Mm-hmm. Right now, people feel like they've lost control of their lives. Mm-hmm. We have single moms who are skipping meals so their kids don't have to.
young people. You met a young man who can't afford to replace his work boots, so he's taping them up to cover the holes. Countless 35-year-olds living in their parents' basements because house prices have doubled under Justin Trudeau. We cannot afford to go on like this. And so that is why I am running for Prime Minister, to give people back control of their lives. We're going to counter the inflation that has made things unaffordable by eliminating the carbon tax to lower gas prices, stopping the money printing deficits that have inflated the cost of goods, replacing the governor of the Bank of Canada with someone who will actually hit the 2% target, and finally removing the gatekeepers so we can build more homes, make more energy, and produce more affordable food. That's what I mean when I say let's give people back control of their lives and their money. Yeah, I would like to discuss a few core points of Canadian values, Canadian democracy, and all who are the immigrants, the land of immigrants. We came here. The rise of dictators like Putin and Xi Jinping also influencing our national leadership at home here in Canada. We will just go to, if you understand the depth of atrocities committed by Chinese tyrant nowadays, their file is viral, which called Xinjiang police files. And this is about the Uyghurs, the minority in Chinese. And these sinful crimes committed by the tyrants and other began with verbal violence and placing minor restrictions. And those who practice their religion in China, the same is happening in Canada as well, with the rights of protesters being violated in Ottawa, or the rights of religious groups being trampled in laws such as Bill 21. What would you like to say on it? Well, I believe in freedom. I think people should have the right to choose their religion, their belief system, their expression. We should leave people alone to choose for themselves what they want to believe without persecution. I am against Bill 21. If I were a member of the Quebec National Assembly, I would have voted against Bill 21. If, God forbid, anyone were to propose a law like that for all of Canada, I would fight tooth and nail to stop it. I believe people should be allowed to wear their own religious and cultural attire and their own symbols, and that the state should never interfere with people's religion. When the great Prime Minister Wilfrid Laurier was asked, "What is Canada's nationality?" He said, he didn't define us by any one religion or background. He defined us this way. He said, Canada is free, and freedom is our nationality. And so it must be today. We must give people the freedom to speak, to worship, to believe, to protest, to speak out, and to disagree with the government. That is the fundamental premise of our democracy, and one I will defend always and everywhere. You know, when the small things happening across the table, when the things starting on the table, it's very, very fine line between being a insensitive and being a racist. That's what we saw in Europe in 1930, when Hitler asked Jews to wear a specific star on their shirt, so they recognize them. Majority in the province, in Quebec, has passed this bigoted law, but there are small groups also across the table. The Canadian Charter is saying that we have to listen it. But I know very clearly from you that what policies, what bill, or what you can do as a Prime Minister of Canada to stop this Bill 21. Well, we have to speak out against Bill 21, and the single fastest way for it to be repealed would be for the Quebec National Assembly to vote it down.
And that is what I have encouraged. I know there are a lot of Quebecers who also object to the bill, and I'm hoping that they will be the winning voice to repeal this bill and to allow all religious minorities to have their freedom in Quebec and right across Canada. And Harjit, if you don't mind, I'd like to raise another example of freedom for immigrants. Sure. There are thousands of immigrants that come to Canada qualified to work as doctors, yes, lawyers, electricians, but they are deprived of a license to work in their field because of local government gatekeepers in the professional and trades bodies. So as Prime Minister, I intend to incentivize the provinces to mandate the fast and fair recognition of immigrant qualifications. Within 60 days of applying to work in a profession, an immigrant should be entitled to get an answer as to whether or not they meet the qualifications. And that decision should be based on how much their abilities are, not where they come from. And so the way that works is we can develop testing to measure the capabilities of every Canadian-born or newcomer who applies. And if anyone meets the test, they should be allowed to practice. And if anybody falls just short of meeting that test, I'm going to back up 30,000 study loans that will help immigrants who need to take a few weeks or a few months off work to study up and get the skills necessary to get licensed to practice in their field. That way we're going to get more doctors, engineers, plumbers, electricians, more powerful Canadian economy with big inflation-proof paychecks. Yeah, I'll go to financial aspect and the GDP later. Let me concentrate on this again. The things I'm talking about this again and again, what we saw in Buffalo, what we saw in Texas, and the French civilization about the secular and all the replacement theory is there. I'm worried about the Buffalo massacre. The 18-year started to kill African Americans of 180 pages of manifesto based on replacement theory. So I would like to get it more and more clear from you, being a leader, being a prime minister tomorrow. These things should not happen in Canada, and how you will get all the people from different faiths to get in one bouquet. What will the policies and all these things? So, whatever happening south of the border, this again and again, giving me hard time to understand it, where, Bill 21 is there, replacement theory is there, and things are changing very drastically. Well, I am 100% against the so-called white replacement theory. Okay. It is evil, it is wrong, it is false, and I condemn it totally. Okay. And I said anybody who believes in that should not vote for me because I don't believe in that. And we need to condemn it. We also need to strengthen our borders to keep illegal guns out of Canada. Okay. Because right now, Toronto police say that 82% of gun crimes in Toronto are the result of illegal smuggling of firearms. Okay. So we need to bolster border security to keep illegal firearms out of our country and protect our people against violence. The only people who should have firearms are those who are lawful, licensed, trained, and tested, and not those who smuggle the firearms across the border. There was a big news in our national newspaper or on our news channels that when we waiving
the visit visa for Mexicans. Their cartel members got in our country on someone's passport, and our law enforcement couldn't find 40 of them. Is there any law you are thinking to prohibit that? Sorry, can you repeat the question? I didn't understand. The issue. Our country is waiving visit visa requirement for Mexicans, and there was a news 2 years ago the Mexican cartels got in our country on visit visa on someone's passport, on forged passport, and authorities don't know where they are now. Well, obviously that should not happen. We need to. I support immigration. My wife is an immigrant. We need to welcome people here lawfully to come through normal ports of entry, following all the steps and rules. And if people are breaking those rules, the government should take steps to prevent that from happening, so that we can direct our resources to the people who are coming the right way. Okay. When we talk in Canadian, we were sitting together to be a secular, to tell that I'm more open. Mostly people say, we are all Canadians. I don't see a race or religion. This is most damaging. And this is totally blindness. Everyone have their own beliefs. But to get in them, to integrate it in the system, that's pretty much it should be. Because these are the nerves. When you are roaming in country on big spectrum, but the grassroots, these things are happening. So to get every religion, every culture not assimilated, to integrate it in the Canadian society, to build a great nation, there so many departments are there, multicultural diversity and all these. I feel they are the slogans. There should be a concrete steps to be taken. Right. What kind of steps would you like to see taken, Harjit? It should be just like I started with. These things should not be in the system that we all accept everyone. We are all Canadians. We don't have any religion, but we don't have any cultural background, which is not right. It should be, we should get everyone as it is and not assimilate them. And the replacement theory, the Bill 21, all these goes there. So is there anything you have in mind to accept everyone as it is? I believe in accepting everyone as they come. People should choose for themselves. It's a matter of freedom. If someone wants to be an atheist, they're free to be atheist. If they want to be Sikh, Christian, Hindu, Muslim, Jewish, they are free to do that, and they should enjoy that freedom without limitation and enjoy equal rights under the law. All right. So another thing, the corruption. When I was watching your debate along with your fellow candidates, there was a big news about Huawei. They wanted to get in. You were asking Mr. Shrey again and again, how much money do you get? So what do you think these lobbyists, foreign government-controlled media, and all these things, they're infiltrating our system? Well, I know that Mr. Shrey did work as a consultant for Huawei, and I have always wondered what he did for that money and how much money he got. And so I simply asked him to tell us how much he was paid and what was in the contract for him to do. And he continually refused to answer the question. So I find that very disturbing because we won't know what he did for that money and whether or not he is had taken a position that was against the public interest while he was doing that job. So I think he should just reveal how much he was paid and what he was exactly paid to do. Okay. Let's talk about inflation now. You were saying, your Twitter, I'm following you, that you are saying I'm going to
as I'm get Prime Minister of this country, I'm going to fire Governor Bank of Canada because he's printing the dollars, 400 billions he printed. So what do you have in your mind to control this inflation? A number of things. One, we need to get rid of the carbon tax. The carbon tax is driving up the cost of energy, which drives up the cost of everything because all the goods we buy have to be transported. And when you increase energy and transportation costs, you increase the cost of everything. Secondly, I believe we should immediately suspend all taxes on gas for the duration of the summer so that Canadians can survive these incredibly high prices, especially during the summer months when they are driving more. Third, we need to stop the inflationary deficits. The government has created about $400 billion in new cash, and more money chasing fewer goods always leads to higher prices. Those dollars bid up the cost of all the goods and services that you and I purchase. And, it's like if you have an economy with 10 loaves of bread and $10, it's $1 for each loaf of bread. But if you double the number of dollars to $2, then to $20, then the cost of bread goes up to $2. Yes. And so you're paying more for each loaf of bread. Well, that's fine for the very rich because all of their investments inflate in their value, but it's terrible for the working poor whose wages now buy less. Right now, inflation is 6.8%. That's a 30-year high. House prices have doubled, and young people are forced to live in their parents' basement as a result of the increased inflation that government has imposed. So we need to eliminate the deficits that have caused the money printing in the first place, because that would bring the money supply in line with the goods and services that money buys, and allow us to allow Canadians to afford a decent quality of life. So that's what I propose when it comes to fighting inflation. Okay. Yeah, there should be very clear alignment through city, provincial government, and federal government. There are lots to do, just like in terms of housing. The city have to get approval for their development permits and supply and demand, so much involved. But we got to start from somewhere else. For immigration, you are thinking to get very bright and advanced degree holders, the immigrants you get in here. They get immigration. Then when they landed here, then they go through their associations. They have to go 30, 40, 20 courses. That's what happened to me when I immigrated in 1997. I got immigration, which is more precious for me. But once I get to here, in order to work as an engineer, I have to write 30 plus test courses, which I couldn't afford. I have my family, my son along with me. I end up driving taxi. So how you take the immigration to drive up our GDP? Well, this is again why we need to remove the gatekeepers. Many immigrants are fully qualified to work in professions and trades, but they can't get that license because it takes a very long time for the professional bodies to judge their past education. And what we should do instead is have common testing standards to show whether people meet the Canadian standard. So that way we test ability rather than trying to trace back someone's entire study history. And that is the fastest way that we could do it. I think, everyone should have to meet the same standard regardless of where they're from. We have this in many of the trades. You can get something called the Red Seal if you want to become a plumber or electrician. It's a single testing standard. And it doesn't matter if you're from Red Deer, Alberta, or whether you're from India or London, England. You just meet the testing standard of the Red Seal
council, and then you're qualified as a tradesperson, and you can work anywhere in Canada. I think we need to do something similar in the professions. Let's have a common standard based on common testing that provinces can voluntarily opt into that would allow newcomers to quickly prove their abilities and get to work. All right, that's what time we have today. You're also traveling, and I have that much time today, and looking forward to get you in again when you are in area to studio so we can sit one-to-one. Anything would you like to say in closing? No, I think that's good. Let's make Canada the freest nation on earth so that everyone can practice their faith, get a good job, work hard, fulfill their dreams. Those were the reasons people came here. Let's fulfill those reasons and make it happen here in Canada, the freest country on earth. Mr. Poilievre, thank you for your time and very best wishes. Okay, thank you very much, my friend. I really appreciate your invitation today. Thank you. Bye now. Bye-bye. Mr. Pierre Poilievre ਗੱਲਬਾਤ ਕਰ ਰਹੇ ਸੀ ਜੀ। ਸਵਾਲ ਉਹਨਾਂ ਨੂੰ ਜਿਹੜੇ ਪੁੱਛੇ ਨੇ ਤੁਸੀਂ ਸਮਝੇ ਹੋਵੋਗੇ ਸਾਰਾ। ਮੇਰਾ ਅੱਜ ਦੀ ਗੱਲਬਾਤ ਦਾ ਦਾਰੋ ਮਦਾਰ ਸਿਰਫ ਤੇ ਸਿਰਫ ਜ਼ਿਆਦਾ ਰਿਪਲੇਸਮੈਂਟ ਥਿਓਰੀ 'ਤੇ ਜਿਹੜਾ ਲੋਕਾਂ ਨੂੰ ਬਦਲਣ ਦੀ ਤਬਦੀਲੀ ਦੀ ਗੱਲ ਜਿਹੜੇ ਫਰੈਂਚ ਇੱਕ ਰਾਈਟਰ ਨੇ ਜਿਹੜਾ ਖੈਮੋ ਨੇ ਲਿਖੀ ਜਿਹਦੇ 'ਤੇ ਆਪਾਂ 2 ਦਿਨ ਗੱਲ ਕੀਤੀ। ਬਿਲ 21 ਉਹਨਾਂ ਤੋਂ ਸ਼ੁਰੂ ਹੋਇਆ। ਵੀਗਰਸ ਨੂੰ ਜਿਹੜੇ ਮੁਸਲਿਮ ਫੇਥ ਦੇ ਚੀਨ ਦੇ ਵਿੱਚ ਬੰਦੇ ਨੇ ਉਹਨਾਂ ਨਾਲ ਗੱਲਬਾਤ ਸ਼ੁਰੂ ਕੀਤੀ ਤੀ। ਸ਼ੀ ਜਿਨਪਿੰਗ ਨੇ ਡਿਟੈਂਸ਼ਨ ਕੈਂਪ ਬਣਾਏ ਹੋਏ ਨੇ, ਉਹਨਾਂ ਬੰਦਿਆਂ ਦੀ ਟਰਾਂਸਫਰਮੇਸ਼ਨ ਹੋ ਰਹੀ ਹੈ। ਸੋ ਬਿਲ 21 ਕਿੱਧਰ ਨੂੰ ਆ ਜਾਏਗਾ ਜਿੱਥੇ ਅਸੀਂ ਦਸਤਾਰ ਬੰਨ੍ਹ ਕੇ ਕ੍ਰਾਸ ਦੇ ਨਾਲ ਹਿਜਾਬ ਦੇ ਨਾਲ ਕੰਮ ਨਹੀਂ ਕਰ ਸਕਦੇ। ਗੱਲ ਕਿਉਂ ਸ਼ੁਰੂ ਹੋਈ ਇਹਦੇ 'ਤੇ ਜ਼ਿਆਦਾ ਗੱਲ ਰੱਖੀ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉਹਨਾਂ ਨਾਲ ਗੱਲਬਾਤ ਕਿਸ ਦਿਨ ਕਰਾਂਗੇ, ਹੋਰ ਵਿਸ਼ਿਆਂ 'ਤੇ ਵੀ ਗੱਲਬਾਤ ਹੋਏਗੀ। ਸਰ ਨਮਕਿਨ ਸਿੰਘ ਪੱਤੀ ਦੇ ਨਾਲ ਹੁਣ ਗੱਲਬਾਤ ਕਰਦੇ ਹਾਂ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ। ਇਹ ਗੱਲਬਾਤ 10:15 ਵਜੇ ਸ਼ੁਰੂ ਹੋਇਆ ਕਰੇਗੀ ਹਰ ਰੋਜ਼। ਬੱਚਾ ਅੱਜ ਦੀ ਕਿਉਂਕਿ ਇੰਟਰਵਿਊ ਪਹਿਲਾਂ ਸੈੱਟ ਕੀਤੀ ਹੋਈ ਸੀ, ਕੱਲ੍ਹ ਨੂੰ 10:15 'ਤੇ ਗੱਲਬਾਤ ਹੋਏਗੀ। ਸਰ ਨਮਕਿਨ ਸਿੰਘ ਪੱਤੀ ਉਹਨਾਂ ਦੀ ਸੈਗਮੈਂਟ ਨੂੰ ਤੁਹਾਡੇ ਤੱਕ ਸਰ ਸਤਿੰਦਰਪਾਲ ਸਿੰਘ ਬਰਾੜ ਲੈ ਕੇ ਆਏ ਨੇ। ਉੱਗੇ ਰੀਅਲਟਰ 604 906 7413 ਜਾਇਦਾਦ ਖਰੀਦਣੀ ਵੇਚਣੀ ਜਿਹੜੀ ਉਹ ਤੁਸੀਂ ਉਹਨਾਂ ਦੇ ਰਾਹੀਂ ਜਾ ਸਕਦੇ ਹੋ। ਸਾਰੇ ਲੋਅਰ ਮੇਨਲੈਂਡ 'ਤੇ ਤੁਸੀਂ ਜਾਇਦਾਦ ਖਰੀਦਣੀ ਵੇਚਣੀ ਤਾਂ ਯਾਦ ਰੱਖਿਓ ਸਤਿੰਦਰਪਾਲ ਸਿੰਘ ਬਰਾੜ। ਅਤੇ ਉਸ ਤੋਂ ਬਾਅਦ ਚੈਂਪੀਅਨ ਡਰਾਈਵਿੰਗ ਸਕੂਲ ਹਰਪ੍ਰੀਤ ਸਿੰਘ ਗਿੱਲ 604 897 3600 604897 3600 ਇਸ ਨੰਬਰ 'ਤੇ ਗੱਲਬਾਤ ਕਰਨੀ ਆ। ਤੁਸੀਂ ਕਲਾਸ 1 ਦਾ ਲਾਇਸੈਂਸ ਲੈਣਾ ਤਾਂ ਕਲਾਸ 7 ਤੱਕ ਡਰਾਈਵਿੰਗ ਸਿਖਾ ਕੇ ਨੌਕਰੀ ਤੁਹਾਨੂੰ ਲੋਕਲ ਲੈ ਕੇ ਦੇਣਗੇ $35 ਤੋਂ $40 ਦੀ। ਸਰ ਭੋਲਾ ਫਤਿਹਗੜ੍ਹੀਆ 604 897 3600। ਸਰ ਨਮਕਿਨ ਸਿੰਘ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ ਘੰਟਾ ਕੁ ਲੇਟ ਹੋ ਜਾ ਕਰਨਾ ਹੁਣ, ਪਰ ਸਮਾਂ ਆਪਣਾ ਹੁਣ 10 ਤੋਂ 1 ਹੋ ਗਿਆ। 10:15 ਵਜੇ ਮਤਲਬ ਤੁਹਾਡੇ 11:45 ਵਜੇ ਗੱਲਬਾਤ ਹੋਇਆ ਕਰੇਗੀ। ਅਤੇ ਸ਼ੁਰੂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਗੱਲ ਇਹ ਕੀਤੀ ਕਿ MLA ਨੂੰ 1 ਪੈਨਸ਼ਨ ਹੋਊਗੀ। ਰਾਜਪਾਲ ਕਹਿੰਦਾ ਇਹਨੂੰ ਪਹਿਲਾਂ ਪਾਸ ਕਰਕੇ ਲਿਆਓ, ਉਹਨੇ ਕੈਂਸਲ ਕਰਤਾ ਜੀ ਕੰਮ। ਜੀ ਗਿੱਲ ਸਾਹਿਬ, ਵਾਕਈ ਬਹੁਤੇ ਕੇਸਾਂ ਦੇ ਵਿੱਚ ਸੂਬਾ ਸਰਕਾਰਾਂ ਦੇ ਵਿੱਚ ਐਵੇਂ ਹੀ ਵਾਪਰਦਾ ਗਾ। ਮਤਲਬ ਇਹ ਕੋਈ ਪਹਿਲਾ ਕੇਸ ਨਹੀਂ ਹੈ ਜਿਹਦੇ ਵਿੱਚ ਇਸ ਤਰੀਕੇ ਦੇ ਨਾਲ ਹੋਇਆ। ਜਦੋਂ ਅਕਾਲੀ ਭਾਜਪਾ ਸਰਕਾਰ ਜਾਣ ਵਾਲੀ ਸੀ ਅੱਜ ਤੋਂ ਲਗਭਗ 5.5-6 ਸਾਲ ਪਹਿਲਾਂ, ਤਾਂ ਉਹਨਾਂ ਨੇ ਇੱਕ ਆਰਡੀਨੈਂਸ ਪਾਸ ਵੀ ਕੀਤਾ ਸੀਗਾ ਕਿ ਅਸੀਂ ਕੱਚੇ ਕਾਮੇ ਪੱਕੇ ਕਰਨੇ ਨੇ, ਔਰ ਉਹ ਵੀ ਗਵਰਨਰ ਸਾਹਿਬ ਨੇ ਵਾਪਸ ਮੋੜਤਾ ਸੀ। ਪਿਛਲੇ ਦਿਨਾਂ ਦੇ ਵਿੱਚ ਚਰਨਜੀਤ ਚੰਨੀ ਹੋਰਾਂ ਦੀ ਸਰਕਾਰ ਨੇ ਆਰਡੀਨੈਂਸ ਪਾਸ ਕੀਤਾ ਸੀਗਾ ਕਿ 35,000 ਕੱਚੇ ਕਾਮੇ ਨੇ ਜਿਹੜੇ ਉਹ ਪੱਕੇ ਕਰਨੇ ਨੇ, ਉਹ ਵੀ ਵਾਪਸ ਮੋੜਤਾ ਸੀ। ਕਾਨੂੰਨ ਨਹੀਂ ਬਣ ਪਾਇਆ। ਅੱਜ ਵੀ ਕੱਚੇ ਕਾਮੇ ਕੱਚੇ ਨੇ। ਤੇ ਹੁਣ ਭਗਵੰਤ ਮਾਨ ਹੋਰਾਂ ਦੀ ਕੈਬਨਿਟ ਨੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਜੀ ਕੋਲ ਇੱਕ ਫਾਈਲ ਭੇਜੀ ਸੀ ਕਿ ਇੱਕ ਵਿਧਾਇਕ ਇੱਕ ਪੈਨਸ਼ਨ, ਇਹ ਆਰਡੀਨੈਂਸ ਦੀ ਫਾਈਲ ਸੀਗੀ, ਉਹਨੂੰ ਗਵਰਨਰ ਸਾਹਿਬ ਨੇ ਵਾਪਸ ਮੋੜਤਾ। ਦਰਅਸਲ ਗਵਰਨਰ ਸਾਹਿਬ ਨੇ ਇੱਕ ਨੋਟ ਭੇਜਿਆ ਫਾਈਲ ਦੇ ਨਾਲ, ਜਿਹਦੇ ਵਿੱਚ ਉਹਨਾਂ ਨੇ ਕਿਹਾ ਗਾ ਪੰਜਾਬ ਸਰਕਾਰ ਨੂੰ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜੂਨ ਦੇ ਵਿੱਚ ਹੋਣਾ ਗਾ, ਔਰ ਜਦੋਂ ਕਹਿੰਦੇ ਸੈਸ਼ਨ ਹੋਣਾ ਹੋਵੇ ਉਦੋਂ ਸੈਸ਼ਨ ਦੇ ਵਿੱਚ ਪਾਸ ਕੀਤਾ ਜਾਂਦਾ ਹੁੰਦਾ ਗਾ। ਤਾਂ ਇਸ ਕਰਕੇ ਉਹਨਾਂ ਨੇ ਇਹ ਨੋਟ ਦੇ ਕੇ ਵਾਪਸ ਭੇਜਤੀ। ਹੁਣ ਇਹ ਜਾਣੀ ਕਿ ਕਾਨੂੰਨ ਨਹੀਂ ਬਣ ਪਾਇਆ।
ਔਰ ਭਗਵੰਤ ਮਾਨ ਹੋਰਾਂ ਕੋਲ ਇੱਕ ਆਪਸ਼ਨ ਹੈਗੀ ਕਿ ਉਹ ਜੂਨ ਦੇ ਵਿੱਚ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਉਹਦੇ 'ਚ ਇਹ ਲੈ ਕੇ ਆਉਣ, ਉੱਥੇ ਪਾਸ ਕਰਾਉਣ। ਉੱਥੇ ਇਹਨਾਂ ਦੀ ਬਹੁ ਗਿਣਤੀ ਤਾਂ ਹੈਗੀ ਹੋਈ ਆ, ਕਿਉਂਕਿ ਇਹ ਤਾਂ ਵੱਡੇ ਬਹੁਮਤ ਦੇ ਨਾਲ 92 ਵਿਧਾਇਕਾਂ ਦੇ ਨਾਲ ਸਰਕਾਰ ਬਣਾਈ ਆ। ਸੋ ਇਸ ਕਰਕੇ ਉੱਥੇ ਇਹਨਾਂ ਨੂੰ ਪਾਸ ਕਰਾਉਣਾ ਪਊ, ਫਿਰ ਗਵਰਨਰ ਸਾਹਿਬ ਕੋਲ ਭੇਜਣਗੇ, ਫਿਰ ਉਸ ਤੋਂ ਬਾਅਦ ਉਹਨਾਂ ਦੇ ਦਸਤਖਤ ਹੋਣ ਤੋਂ ਬਾਅਦ ਇਹ ਕਾਨੂੰਨ ਆ ਜਿਹੜਾ ਉਹ ਬਣ ਸਕਦਾ ਗਾ। ਜੀ ਗਿੱਲ ਸਾਹਿਬ। ਅੱਛਾ ਜੀ, ਨਾਲ ਹੀ ਇਹ ਦੱਸਿਓ ਕਿ ਵਿਜੇ ਸਿੰਗਲਾ ਜਿਹੜੇ ਗ੍ਰਿਫਤਾਰ ਕੀਤੇ ਨੇ ਉਹਨਾਂ ਦਾ ਕੁਝ ਹੋਰ ਵੀ ਨਿਕਲਿਆ ਬਾਹਰ? ਜੀ ਗਿੱਲ ਸਾਹਿਬ, ਦੇਖੋ ਹੁਣ ਤਾਂ ਕਾਫੀ ਕੁਛ ਆ ਜਿਹੜਾ ਉਹ ਬਾਹਰ ਆ ਰਿਹਾ ਹੈਗਾ। ਥੋੜੇ ਦਿਨ ਹੀ ਹੋਏ ਸੀ ਜੇ ਸਰਕਾਰ ਬਣੀ ਨੂੰ, 2 ਮਹੀਨਿਆਂ ਦੇ ਵਿੱਚ ਹੀ ਖਾਸਾ ਘਸਮਾਨ ਆ ਜਿਹੜਾ ਪੈਣ ਲੱਗ ਗਿਆ। ਸਿਹਤ ਮੰਤਰੀ ਵਿਜੇ ਸਿੰਗਲਾ ਦੇ ਮਸਲੇ ਦੇ ਵਿੱਚ 4 ਜਾਣੇ ਸਾਹਮਣੇ ਆਏ ਨੇ। ਇੱਕ ਵਿਜੇ ਸਿੰਗਲਾ ਦੇ 2 ਤਾਂ ਭਾਣਜੇ ਹੀ ਨੇ, ਦੋਨੇ ਭੈਣਾਂ ਦੇ ਮੁੰਡੇ, ਉਹ ਵੀ ਕਹਿੰਦੇ ਦੇਸ਼ ਲਹਿਰ ਦੇ ਵਿੱਚ ਮਸ਼ਰੂਫ ਸੀਗੇ। ਇਸ ਤੋਂ ਇਲਾਵਾ ਇੱਕ ਦੰਦਾਂ ਦੇ ਡਾਕਟਰ ਦਾ ਜ਼ਿਕਰ ਹੋਇਆ, ਇੱਕ ਮਾਨਸਾ ਦਾ ਹੀ ਪੈਸਟੀਸਾਈਡ ਡੀਲਰ ਹੈਗਾ, ਉਹਦਾ ਜ਼ਿਕਰ ਹੋਇਆ ਵੀ 4 ਜਾਣਿਆਂ ਦਾ ਇੱਕ ਗਰੁੱਪ ਸੀਗਾ। ਉਹ ਹਰ ਚੀਜ਼ ਦੇ ਉੱਤੇ ਨਜ਼ਰ ਆ ਜਿਹੜੀ ਉਹ ਰੱਖਦਾ ਸੀਗਾ, ਔਰ ਉਹਨਾਂ ਦੇ ਵੱਲੋਂ ਲਗਾਤਾਰ ਸਿਹਤ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਕੀਤੀ ਜਾਂਦੀ ਸੀ ਕਰਪਸ਼ਨ ਦੇ ਨਾਲ ਜੁੜੀ ਹੋਈ। ਹੁਣ ਤਾਂ ਹੋਰ ਵੀ ਬਹੁਤ ਕੁਝ ਸਾਹਮਣੇ ਆਇਆ ਗਿੱਲ ਸਾਹਿਬ। ਇੱਕ ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਕੈਬਨਿਟ ਮੰਤਰੀ ਹੈ ਕਿ ਬੀਬੀ, ਉਹਦਾ ਪਤੀ ਕਹਿੰਦੇ ਅਫਸਰ ਆ, ਉਹ ਹੁਕਮ ਚੜਾਈ ਜਾਂਦਾ ਗਾ ਵਿਭਾਗ ਦੇ ਵਿੱਚ ਆਪਦੇ ਦੇ ਵਿੱਚ, ਉਹ ਆਪਣੇ ਆਪ ਨੂੰ ਕੈਬਨਿਟ ਮੰਤਰੀ ਸਮਝ ਰਿਹਾ ਹੈਗਾ। ਔਰ ਇਸ ਗੱਲ ਦੇ ਵਿੱਚ ਵੀ ਕਹਿੰਦੇ ਮੁੱਖ ਮੰਤਰੀ ਦਫ਼ਤਰ ਨੇੜਿਓਂ ਦੇਖ ਰਿਹਾ ਹੈਗਾ, ਔਰ 2 ਹੋਰ ਮੰਤਰੀਆਂ ਦੇ ਉੱਤੇ ਗਾਜ਼ ਡਿੱਗ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਵਿਜੇ ਸਿੰਗਲਾ ਹੋਰਾਂ ਦੇ ਮਸਲੇ 'ਚ ਤਾਂ ਇਹੀ ਹੈਗਾ ਕਿ ਜਿਹੜੇ ਉਹਨਾਂ ਦੇ ਨਾਲ ਫਿਰਦੇ ਸੀ, ਹਰ ਦਿਨ ਨਾਲ ਰਹਿੰਦੇ ਸੀ, ਉਹ ਸਾਰੇ ਰੂਪੋਸ਼ ਹੋ ਗਏ। ਪਰਿਵਾਰ ਜਿਹੜਾ ਗਾ ਉਹ ਰੂਪੋਸ਼ ਨਜ਼ਰ ਆ ਰਿਹਾ। ਉਹਨਾਂ ਦਾ ਭਰਾ ਜ਼ਰੂਰ ਸਾਹਮਣੇ ਆਇਆ ਗਾ, ਕੇਵਲ ਸਿੰਗਲਾ, ਉਹਨੇ ਕਿਹਾ ਗਾ ਕਿ ਇੱਕ ਸਾਜ਼ਿਸ਼ ਤਹਿਤ ਉਹਨਾਂ ਨੂੰ ਫਸਾਇਆ ਗਿਆ ਗਾ। ਉਹ ਕਹਿੰਦੇ ਅਸੀਂ ਅਦਾਲਤ ਦੇ ਵਿੱਚ ਜਾਵਾਂਗੇ, ਅਦਾਲਤ 'ਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆਊਗਾ। ਪਰ ਇਹ ਜ਼ਰੂਰ ਪਤਾ ਲੱਗਿਆ ਗਿੱਲ ਸਾਹਿਬ ਕਿ ਉਹਨਾਂ ਦੇ ਕਰੀਬੀਆਂ ਦੇ ਫੋਨ ਵੀ ਟੇਪ ਕੀਤੇ ਜਾ ਰਹੇ ਨੇ, ਦੇਖਿਆ ਜਾ ਰਿਹਾ ਕਿ ਕਿੱਥੇ ਤੱਕ ਇਸ ਕਰਪਸ਼ਨ ਦੀਆਂ ਜੜ੍ਹਾਂ ਸੀਗੀਆਂ। ਜੀ ਅੱਛਾ ਜੀ, ਇੱਕ ਇਲਾਹਾਬਾਦ ਕੋਰਟ ਨੇ 10 ਸਿੱਖਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਸੀ, ਜ਼ਮਾਨਤ ਨਹੀਂ ਦਿੱਤੀ। 34 ਨੇ ਜੀ ਪੁਲਿਸ ਵਾਲੇ। ਜੀ ਗਿੱਲ ਸਾਹਿਬ, ਇਹ ਬਹੁਤ ਵਧੀਆ ਫੈਸਲਾ ਅਦਾਲਤ ਨੇ ਕੀਤਾ ਹੈ। 34 ਪੁਲਿਸ ਵਾਲੇ ਨੇ, ਔਰ 1991 ਦਾ ਮਸਲਾ ਗਾ ਜਦੋਂ 10 ਨਿਰਦੋਸ਼ ਸਿੱਖਾਂ ਨੂੰ ਜਿਹੜਾ ਉਹ ਟੈਰਰਿਸਟ ਕਹਿ ਕੇ ਮਾਰ ਦਿੱਤਾ ਗਿਆ ਸੀਗਾ। ਉਹਨਾਂ ਦਾ ਕਸੂਰ ਕੋਈ ਨਹੀਂ ਸੀਗਾ, ਉਹ ਮਤਲਬ ਆਮ ਸਿਵਲੀਅਨ ਸੀਗੇ। ਔਰ ਉਸ ਕੇਸ ਦੇ ਵਿੱਚ ਹੁਣ ਇਹ 34 ਪੁਲਿਸ ਅਫਸਰਾਂ ਨੇ ਇਲਾਹਾਬਾਦ ਹਾਈ ਕੋਰਟ ਦਾ ਦਰਖਤ ਰਕਾਇਆ ਸੀ ਕਿ ਸਾਨੂੰ ਜ਼ਮਾਨਤ ਦਿੱਤੀ ਜਾਵੇ, ਤਾਂ ਅਦਾਲਤ ਨੇ ਇਹਨਾਂ ਦੀ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਸੋ ਇਹ ਚੰਗੀ ਗੱਲ ਹੈ ਜੀ ਅਦਾਲਤ ਦੀ। ਇਸੇ ਤਰੀਕੇ ਨਾਲ ਕਿਉਂਕਿ ਪੁਲਿਸ ਮੁਲਾਜ਼ਮ ਨੇ ਜਿਹੜੇ, ਉਹਨਾਂ ਤੇ ਦੋਹਰੀ ਜ਼ਿੰਮੇਵਾਰੀ ਹੁੰਦੀ ਆ। ਉਹਨਾਂ ਨੂੰ ਤਾਂ ਲੋਕ ਆਪਣੀ ਰਾਖੀ ਦੇ ਤੌਰ ਦੇ ਉੱਤੇ ਸਮਝਦੇ ਨੇ, ਤਾਂ ਇਸ ਕਰਕੇ ਜਦੋਂ ਉਹ ਕੇਸ ਦੇ ਵਿੱਚ ਇਨਵੋਲਵ ਹੋਣ ਤਾਂ ਅਦਾਲਤਾਂ ਨੂੰ ਔਰ ਸਰਕਾਰਾਂ ਨੂੰ ਸਖਤੀ ਨਾਲ ਕੰਮ ਲੈਣਾ ਚਾਹੀਦਾ ਜੀ। ਅੱਛਾ, ਜਿਹੜਾ ਇੱਕ ਮੁੰਡੇ ਦੀ ਗੱਲ ਸਾਊਦੀ ਅਰਬ ਵਾਲੇ ਦੀ ਚੱਲ ਰਹੀ ਹੈ, ਉਹਦੇ ਫਿਰ ਪੈਸਾ ਧੇਲਾ ਉਹਦੀ ਜਾਨ ਦਾ ਦੇਤਾ ਤੇ ਉਹਨੂੰ ਵਾਪਸ ਲਿਆਉਣ ਦੀ ਗੱਲ ਹੋ ਰਹੀ ਹੈ ਜੀ। ਜੀ ਗਿੱਲ ਸਾਹਿਬ, ਉਹ ਮਸਲੇ ਦੇ ਵਿੱਚ ਪੈਸਾ ਧੇਲਾ ਦੇ ਦਿੱਤਾ ਗਾ, ਪਰ ਉੱਥੋਂ ਦੇ ਜਿਹੜਾ ਪ੍ਰਸ਼ਾਸਕ ਆ ਜਾਣੀ ਉੱਥੋਂ ਦਾ ਜਿਹੜਾ ਮੁਖੀ ਸੀ, ਉਹਦੀ ਮੌਤ ਹੋਣ ਤੋਂ ਬਾਅਦ ਉਹ ਮਸਲਾ ਗਾ ਜਿਹੜਾ ਉਹ ਅਜੇ ਲਮਕਿਆ ਹੋਇਆ, ਔਰ ਉਹਦੀ ਰਿਹਾਈ ਆ ਜਿਹੜੀ ਜਲਦ ਹੋ ਜਾਣੀ ਆ। ਪਰ ਸਾਊਦੀ ਅਰਬ ਦੇ ਵਿੱਚੋਂ ਅੱਜ ਇੱਕ ਨਵੀਂ ਵੀਡੀਓ ਆ ਜਿਹੜੀ ਗਿੱਲ ਸਾਹਿਬ ਸੋਸ਼ਲ ਮੀਡੀਆ ਦੇ ਉੱਤੇ ਆਈ ਆ। 28 ਦੇ ਲਗਭਗ ਪੰਜਾਬੀ ਨੌਜਵਾਨਾਂ ਉੱਥੇ ਫਸੇ ਹੋਏ ਨੇ ਸਾਊਦੀ ਅਰਬ ਦੇ ਵਿੱਚ, ਬਹੁਤ ਮਾੜੀ ਹਾਲਤ ਦੇ ਵਿੱਚ ਰਹਿ ਰਹੇ ਨੇ। ਉਹਨਾਂ ਪੰਜਾਬੀ ਨੌਜਵਾਨਾਂ ਨੇ ਇੱਕ ਵੀਡੀਓ ਬਣਾ ਕੇ ਭਗਵੰਤ ਮਾਨ ਹੋਰਾਂ ਨੂੰ ਵੀ ਭੇਜੀ ਆ, ਔਰ ਕਿਹਾ ਕਿ ਸਾਨੂੰ ਬਚਾ ਲਓ ਔਰ ਸਾਨੂੰ ਵਾਪਸ ਲਿਆਓ ਇੱਥੇ। ਉਹ ਕਹਿੰਦੇ ਸਾਡੇ ਨਾਲ ਧੋਖਾ ਹੋਇਆ, ਸਾਨੂੰ ਜਿਹੜੇ ਏਜੰਟ ਸੀਗੇ ਜਿਨ੍ਹਾਂ ਨੇ ਇੱਥੇ ਸਾਊਦੀ ਅਰਬ ਲੈ ਕੇ ਆਏ, ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਉਹ ਕਹਿੰਦੇ ਸਾਨੂੰ ਕਿਹਾ ਗਿਆ ਕਿ ਤੁਹਾਨੂੰ ਇੱਥੇ ਆ ਕੇ ਡਰਾਈਵਰੀ ਕਰੋਗੇ, ਤੁਸੀਂ ਡਰਾਈਵਰੀ ਮਿਲੂਗੀ, ਪਰ ਕਹਿੰਦੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਸਾਡੇ ਕੋਲ ਜਿਹੜੇ ਲਾਇਸੈਂਸ ਨੇ ਉਹ ਵੈਲਿਡ ਨਹੀਂ ਹੈਗੇ, ਔਰ ਇੱਥੇ ਕੰਮ ਮਿਲ ਨਹੀਂ ਰਿਹਾ, ਔਰ ਇਸ ਕਰਕੇ ਉਹ ਕਹਿੰਦੇ ਅਸੀਂ ਫਸੇ ਹੋਏ ਹਾਂ, ਸਾਨੂੰ ਇੱਥੋਂ ਕੱਢਿਆ ਜਾਵੇ। ਮਦਦ ਦੀ ਗੁਹਾਰ ਆ ਜਿਹੜੀ ਉਹਨਾਂ ਨੇ ਭਗਵੰਤ ਮਾਨ ਹੋਰਾਂ ਨੂੰ ਲਾਈ ਹੈਗੀ, ਔਰ ਉਹਨਾਂ ਨੇ ਦੱਸਿਆ ਕਿ ਉਹ ਰਿਆਦ ਤੋਂ ਕਰੀਬ 1200 ਕਿਲੋਮੀਟਰ ਤੱਕ ਗਏ ਰੁਜ਼ਗਾਰ ਲਈ ਭਟਕੇ, ਤੇ ਪਰ ਸਾਨੂੰ ਰੁਜ਼ਗਾਰ ਆ ਜਿਹੜਾ ਨਹੀਂ ਮਿਲਿਆ। ਉਹ ਕਹਿੰਦੇ ਅਸੀਂ ਇੱਥੇ ਲੇਬਰ ਕੋਡ ਦੇ ਵਿੱਚ ਕੇਸ ਵੀ ਪਾਇਆ ਹੋਇਆ, ਜੇਕਰ ਅਸੀਂ ਕੇਸ ਵਾਪਸ ਲੈਂਦੇ ਹਾਂ ਤਾਂ ਫਿਰ ਦੁਬਾਰਾ ਅਸੀਂ 2 ਸਾਲ ਤੱਕ ਕੰਪਨੀ ਖਿਲਾਫ ਕੇਸ ਨਹੀਂ ਕਰ ਸਕਦੇ। ਔਰ ਇਹ ਸ਼ਰਤਾਂ ਨੇ ਕੁਛ, ਉਹਨਾਂ ਨੇ ਭਗਵੰਤ ਮਾਨ ਹੋਰਾਂ ਨੂੰ ਕਿਹਾ ਕਿ ਸਾਨੂੰ ਆਸ ਆ ਤੁਹਾਡੇ ਤੋਂ, ਉਮੀਦ ਹੈ ਸਾਨੂੰ ਵਾਪਸ ਬੁਲਾਉਣ ਦੇ ਲਈ,
ਜਦੋਜਹਿਦ ਕਰੋ। ਇਹ ਤਾਂ ਗਿੱਲ ਸਾਹਿਬ ਅਸਲ ਦੇ ਵਿੱਚ ਆਪਣੇ ਇੱਥੇ ਹਾਲਾਤ ਹੀ ਇਹ ਨੇ, ਬੇਰੁਜ਼ਗਾਰੀ ਦਾ ਝੰਬੇ ਔਰ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਨੌਜਵਾਨਾਂ ਤੋਂ ਅੱਕੇ ਮਾਪੇ ਚਾਹੁੰਦੇ ਨੇ ਕਿ ਮੁੰਡਿਆਂ ਨੂੰ ਵਿਦੇਸ਼ ਭੇਜ ਦਿਓ, ਚਾਹੇ ਪਨਾਮਾ ਦੇ ਜੰਗਲਾਂ 'ਚ ਵੀ ਜਾਣਾ ਪਵੇ, ਚਾਹੇ ਅਰਬ ਕੰਟਰੀ 'ਚ ਜਾਣਾ ਪਵੇ, ਚਾਹੇ ਕਿਸੇ ਢੰਗ ਦੇ ਨਾਲ ਇੱਥੋਂ ਨਿਕਲਣ। ਔਰ ਵਿਦੇਸ਼ ਦੇ ਵਿੱਚੋਂ ਵੀ ਫਿਰ ਹਾਲਾਤ ਕੋਈ ਬਹੁਤੇ ਸਿਖਾਵੇਂ ਨਹੀਂ। ਜਦੋਂ 2 ਨੰਬਰ 'ਚ ਜਾਂਦੇ ਆ ਤਾਂ ਉੱਥੇ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਪੰਜਾਬ ਦੀ ਜਵਾਨੀ ਅੱਜ ਗਿੱਲ ਸਾਹਿਬ ਚੌਂ ਪਾਸਿਓਂ ਫਸਦੀ ਨਜ਼ਰ ਆ ਰਹੀ ਹੈ ਜੀ। ਮਾਪੇ ਜਿਨ੍ਹਾਂ ਦਾ ਕਤਲ ਹੋਇਆ ਜੀ ਲੁਧਿਆਣੇ, ਪੁੱਤ ਨਹੀਂ ਸਪਾਰੀ ਦੇਤੀ? ਜੀ ਜੀ ਗਿੱਲ ਸਾਹਿਬ, ਦੇਖੋ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ, ਬੜੀ ਮੰਦਭਾਗੀ ਘਟਨਾ ਵਾਪਰੀ ਔਰ ਇਹ ਏਅਰਫੋਰਸ ਦੇ ਵਿੱਚੋਂ ਰਿਟਾਇਰ ਹੋਇਆ ਆਫਿਸਰ ਸੀਗਾ। ਪੁੱਤ ਨੇ ਹੀ ਜਿਹੜਾ ਸਪਾਰੀ ਦੇ ਕੇ ਆਪਦੇ ਪਿਤਾ ਭੁਪਿੰਦਰ ਸਿੰਘ ਤੇ ਮਾਤਾ ਸੁਖਵਿੰਦਰ ਕੌਰ ਦਾ ਕਤਲ ਕਰਾਤਾ। ਔਰ ਗਿੱਲ ਸਾਹਿਬ 3 ਬੇਰੁਜ਼ਗਾਰਾਂ ਨੂੰ ਇਹਨੇ 2.5 ਲੱਖ ਰੁਪਏ ਦੀ ਸਪਾਰੀ ਦਿੱਤੀ ਔਰ ਉਹਨਾਂ ਨੂੰ ਪਹਿਲਾਂ ਉਹਦੇ ਘਰੇ ਸੱਦਿਆ, 1 ਘੰਟਾ ਹੇਠਲੀ ਗਰਾਊਂਡ ਫਲੋਰ ਦੇ ਉੱਤੇ ਉਹਨਾਂ ਨੂੰ ਬਿਠਾਈ ਰੱਖਿਆ। ਬਿਠਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਭੇਜਿਆ ਵੀ ਹੁਣ ਸੌਂਗੇ ਹੋਣਗੇ, ਜਾਓ, ਤੇ ਉਹਨਾਂ ਨੇ ਗਲੇ ਘੁੱਟ ਕੇ ਜਿਹੜਾ ਹੱਤਿਆ ਉਹ ਕੀਤੀ ਹੈ। ਪੁਲਿਸ ਨੇ ਕਈ ਪਹਿਲੂਆਂ ਤੋਂ ਮਸਲੇ ਦੀ ਜਾਂਚ ਕੀਤੀ ਔਰ ਪੁਲਿਸ ਨੂੰ ਸ਼ੁਰੂ ਦੇ ਵਿੱਚ ਹੀ ਸ਼ੱਕ ਹੋ ਗਿਆ ਸੀਗਾ ਕਿ ਕਿਸੇ ਪਰਿਵਾਰਕ ਵਿਅਕਤੀ ਦਾ ਇਹਦੇ 'ਚ ਹੱਥ ਲੱਗਦਾ ਗਾ, ਤੇ ਜਦੋਂ ਥੋੜ੍ਹੀ ਬਹੁਤੀ ਪੁੱਛਗਿੱਛ ਕੀਤੀ ਤਾਂ ਘਟਨਾਕ੍ਰਮ ਸਾਹਮਣੇ ਆ ਗਿਆ। ਬੜੀ ਮੰਦਭਾਗੀ ਗੱਲ ਆ ਜੀ, ਮਾਪੇ ਬੜੀਆਂ ਆਸਾਂ ਉਮੀਦਾਂ ਦੇ ਨਾਲ ਬੱਚਿਆਂ ਨੂੰ ਪਾਲਦੇ ਨੇ, ਪਰ ਪੁੱਤ ਇਸ ਤਰੀਕੇ ਦੇ ਜੇ ਇੱਕ ਪੁੱਤ ਬਣਨਗੇ ਤਾਂ ਮਾਪਿਆਂ ਦੇ ਦਿਲ ਆ ਜਿਹੜੇ ਉਹ ਟੁੱਟਦੇ ਨੇ ਔਰ ਇਸ ਜਹਾਨੋਂ ਵੀ ਰੁਖਸਤ ਹੁੰਦੇ ਨੇ ਜੀ। ਗਿੱਲ ਸਾਹਿਬ ਅਖੀਰ 'ਚ ਇਹ ਦੱਸਿਓ ਵੀ 500 ਕਰੋੜ ਦੀ ਫਿਰ ਕੋਕੀਨ ਫੜ ਲਈ ਜੀ ਮੁੰਦਰਾ ਬੰਦਰਗਾਹ ਤੇ। ਜੀ ਜੀ ਗਿੱਲ ਸਾਹਿਬ, ਇਹ ਅਸਲ ਦੇ ਵਿੱਚ ਨਸ਼ਿਆਂ ਦਾ ਮਸਲੇ ਦੇ ਵਿੱਚ ਜ਼ਿਕਰ ਪੰਜਾਬ ਦਾ ਹੁੰਦਾ। ਗੱਲਾਂ ਤਾਂ ਕਰੀਆਂ ਜਾਂਦੀਆਂ ਵੀ ਸਰਹੱਦ ਪਾਰੋਂ ਆਉਂਦਾ ਗਾ, ਇੱਧਰ BSF ਨੂੰ ਅਧਿਕਾਰ ਦੇ ਦਿਓ। ਕੈਪਟਨ ਅਮਰਿੰਦਰ ਸਿੰਘ ਵੀ ਬੜਾ ਰੌਲਾ ਪਿਛਲੇ ਸਮੇਂ 'ਚ ਪਾਇਆ, ਸਰਹੱਦੀ ਸੂਬਾ ਜੀ, ਇੱਥੇ ਨਸ਼ੇ ਬੜੇ ਆ ਗਏ ਜੀ, ਇੱਥੇ ਫੜੋ ਜੀ ਨਸ਼ੇ। ਕਹੀ ਜਾਂਦੇ ਗਿੱਲ ਸਾਹਿਬ ਕਿ ਇੱਥੇ ਜਿਹੜਾ ਗਾ ਉਹ ਡਰੋਨ ਰਾਹੀਂ ਆਉਂਦੇ ਨੇ, ਹੋ ਸਕਦਾ ਆਉਂਦੇ ਹੋਣ, ਹੋ ਸਕਦਾ ਸਰਹੱਦ ਪਾਰੋਂ ਆਉਂਦੇ ਹੋਣ ਨਸ਼ੇ ਪੰਜਾਬ ਦੇ ਵਿੱਚ, ਹੋ ਸਕਦਾ ਉਹਨਾਂ ਦੀਆਂ ਗੱਲਾਂ ਦਰੁਸਤ ਹੋਣ, ਪਰ ਜੋ ਤੱਥ ਨੇ, ਜੋ ਹਕੀਕਤ ਸਾਹਮਣੇ ਆਉਂਦੀ ਆ ਉਹ ਇਹ ਆ ਵੀ ਹਜ਼ਾਰਾਂ ਕਰੋੜ ਦੀ ਤਾਂ ਗੁਜਰਾਤ ਵਾਲੀ ਬੰਦਰਗਾਹ ਤੇ ਆਈ ਰਹਿੰਦੀ ਹੈ। ਇਹ ਤਾਂ ਫੜੀ ਜਾਂਦੀ ਹੈ, ਜਦੋਂ ਚੀਜ਼ ਫੜੀ ਜਾਂਦੀ ਹੈ ਤਾਂ ਮਤਲਬ ਉੱਥੋਂ ਬਹੁਤ ਕੁਛ ਨਿਕਲ ਵੀ ਜਾਂਦਾ ਹੋਊਗਾ। ਸੋ ਹੁਣ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਨੇ, ਜਿਹੜੀ DRI ਆ, ਗੁਜਰਾਤ ਦੇ ਕੱਛ ਜ਼ਿਲ੍ਹੇ ਦੇ ਵਿੱਚ ਮੁੰਦਰਾ ਬੰਦਰਗਾਹ ਦੇ ਨੇੜਿਓਂ ਇੱਕ ਕੰਟੇਨਰ ਦੇ ਵਿੱਚੋਂ 56 ਕਿਲੋ ਕੋਕੀਨ ਫੜੀ ਆ। ਇਹਦੀ ਅੰਦਾਜ਼ਨ ਕੀਮਤ ਆ ਜਿਹੜੀ 500 ਕਰੋੜ ਰੁਪਈਆ ਬਣਦੀ ਆ। ਔਰ ਇਹ ਪਤਾ ਲੱਗਿਆ ਗਿੱਲ ਸਾਹਿਬ ਕਿ ਮੁੰਦਰਾ ਬੰਦਰਗਾਹ ਦੇ ਨੇੜੇ ਕੰਟੇਨਰ ਫਰਾਈਟ ਸਟੇਸ਼ਨ ਦੇ ਉੱਤੇ ਕੰਟੇਨਰ ਦੀ ਤਲਾਸ਼ੀ ਲਈ ਔਰ ਕੰਟੇਨਰ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਤੋਂ ਉਕਤ ਬੰਦਰਗਾਹ ਦੇ ਉੱਤੇ ਪਹੁੰਚਿਆ ਸੀਗਾ। ਇਹਦਾ ਮਤਲਬ ਇਹ ਆ ਕਿ ਵਿਦੇਸ਼ ਤੋਂ ਕੋਕੀਨ ਜਿਹੜੀ ਹੈਗੀ ਉਹ ਪਹੁੰਚੀ ਆ ਉੱਥੇ। ਸੋ ਇਸ ਮਸਲੇ ਦੀ ਹੁਣ ਤਹਿ ਤੱਕ ਜੇ ਜਾਵੇ ਢੰਗ ਦੇ ਨਾਲ ਏਜੰਸੀਆਂ, ਤਾਂ ਮੈਨੂੰ ਲੱਗਦਾ ਕਾਫੀ ਕੁਝ ਸਾਹਮਣੇ ਆ ਜਾਂਦਾ ਜੀ। ਧੰਨਵਾਦ ਜੀ। ਕੱਲ੍ਹ ਨੂੰ 10:15 ਵਜੇ ਤੁਹਾਡੇ 11:45 ਵਜੇ ਦੁਬਾਰਾ ਫੇਰ ਗੱਲਬਾਤ ਹੋਏਗੀ। ਸ਼ੁਭ ਸ਼ਾਮਾਂ। ਸ਼ੁਕਰੀਆ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਛਾ, ਇੱਕ ਗੱਲ ਮੈਂ ਕਰਨੀ ਚਾਹੁੰਦਾ ਹਾਂ, ਜਿਸ ਤਰ੍ਹਾਂ ਸ਼ੇਰੇ ਪੰਜਾਬ ਬਹੁਤ ਕ੍ਰਿਸਟਲ ਕਲੀਅਰ ਹੈ, ਆਲੇ ਦੁਆਲੇ 70 80 ਕਿਲੋਮੀਟਰ ਤੱਕ ਜੇ ਰਾਹ ਬਿਲਕੁਲ ਸਿੱਧਾ ਹੋਵੇ, ਜਿਵੇਂ ਓਲੰਪੀਆ ਤੱਕ ਸਾਫ਼ ਸੁਣਦਾ, ਸਾਰੀ ਆਈਲੈਂਡ 'ਤੇ ਸਾਫ਼ ਸੁਣਦਾ, ਖੁਟਨੀ ਤੱਕ, ਕੋਮੈਕਸ ਤੱਕ ਸਾਰੇ ਸੁਣਦੇ ਨੇ, ਇੱਧਰ ਵਿਸਲਰ ਤੱਕ, ਅਤੇ ਕਲੋਨੇ ਦਾ ਏਰੀਆ, ਕੈਮਲੂਪਸ ਦਾ ਏਰੀਆ, ਇਹਦੇ ਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਸੁਣਨ ਵਾਲਿਆਂ ਨੂੰ। ਉੱਥੇ ਲੋਕਲ ਜਿੰਨੇ ਬਿਜ਼ਨਸਿਸ ਨੇ, ਜਦ ਉੱਥੇ ਕ੍ਰਿਸਟਲ ਕਲੀਅਰ ਸੁਣਦਾ ਹੈ, ਜਿੰਨੇ ਬਿਜ਼ਨਸ ਵਾਲੇ ਨੇ ਜਿਹੜੇ ਸੁਣਦੇ ਨੇ ਲੋਕ ਤੁਹਾਡੇ ਏਰੀਏ ਦੇ ਵਿੱਚ, ਆਪਣਾ ਸੁਨੇਹਾ ਦਿਓ ਸਾਡੇ ਸ਼ੋਜ਼ ਦੇ ਵਿੱਚ। ਵਿਕਟੋਰੀਆ 'ਚ ਕੋਈ ਬਿਜ਼ਨਸ ਕਰ ਰਿਹਾ ਹੈ ਆਪਣੀ ਕਮਿਊਨਿਟੀ ਦਾ, ਅਤੇ ਜਾਣਦੇ ਹੋ ਕੋਈ ਸੌਦਾ ਪੱਤਾ ਲੈਣ, ਉਹਨਾਂ ਨੂੰ ਕਹੋ ਕਿ ਉਹਨਾਂ ਦਾ ਸੁਨੇਹਾ ਅਸੀਂ ਦਈਏ। ਇਸੇ ਤਰ੍ਹਾਂ ਹੀ ਸਕੋਮਿਸ਼ ਦੇ ਵਿੱਚ, ਅਤੇ ਵਿਸਲਰ ਦੀ ਐਡਸ ਆਪਾਂ ਕਰਦੇ ਰਹੇ ਹਾਂ, ਇੰਡੀਅਨ ਬੀਸਟਰੋ ਵਾਲੀ ਬਹੁਤ ਚਿਰ। ਸੋ ਇਸ ਤਰ੍ਹਾਂ ਹੀ ਕਲੋਨਾ ਦੇ ਵਿੱਚ, ਕੈਮਲੂਪਸ ਦੇ ਵਿੱਚ, ਸਿਆਟਲ ਦੇ ਵਿੱਚ ਤੁਸੀਂ ਜਦ ਜਾਓਗੇ ਸੌਦਾ ਲੈਣ ਕਿਤੇ, ਕੋਈ ਕੁਛ ਕਰਨ, ਉੱਥੇ ਸੁਨੇਹਾ ਦਿਓ ਕਿ ਸ਼ੇਰੇ ਪੰਜਾਬ ਟੀਮ ਦਾ ਹਿੱਸਾ ਬਣੋ। ਜਦ ਸੁਣਦਾ ਉੱਥੇ ਕਲੀਅਰ ਹੈ, ਬਹੁਤ ਪਾਵਰ ਵਾਲਾ ਸ਼ੇਰੇ ਪੰਜਾਬ ਆ, ਅਤੇ ਜਿੱਧਰ ਮਰਜ਼ੀ ਤੁਸੀਂ ਚਲੇ ਜਾਓ ਟਿਊਨ ਇਨ ਕਰਕੇ ਸੁਣ ਸਕਦੇ ਹੋ। ਲਓ ਜੀ, ਹੁਣ 11 ਤੋਂ 1 ਸ਼ੋਅ ਹੁੰਦਾ ਸੀ ਬਹੁਤ ਘੈਂਟ, ਅਤੇ ਅੱਜ
ਬਾਹਰ ਜਿਹੜਾ ਭਾਈਚਾਰਾ ਬੈਠਾ ਉਡੀਕਦਾ ਸੀ ਹੱਸਣ ਲਈ, ਕੋਸ਼ਿਸ਼ ਤਾਂ ਕਰੂੰ ਮੈਂ ਥੋੜ੍ਹਾ ਜਿਹਾ ਹਸਾਉਣ ਦਾ, ਪਰ ਨਿੰਮੀ ਜਿੰਨਾ ਨਹੀਂ ਮੈਂ ਨਿੰਮੀ ਜੀ ਜਿੰਨਾ ਨਹੀਂ ਹਸਾ ਸਕਦਾ। ਅੱਜ ਹੁਣ ਉਹ ਮੇਰੇ ਨਾਲ ਬੈਠੇ ਨੇ, ਆਪਣੇ ਸੁਣਨ ਵਾਲਿਆਂ ਨੂੰ ਸੁਨੇਹਾ ਦੇ ਦੇਣ ਬਈ ਕਾਰਨ ਕੀ ਆ। ਕੁਝ ਸਮਾਂ ਉਹਨਾਂ ਦੀ ਗੈਰ ਹਾਜ਼ਰੀ ਆ, ਕੁਝ ਸਮਾਂ ਪਰਮਾਨੈਂਟ ਨਹੀਂ, ਉਹ ਕਾਰਨ ਖੁਦ ਦੱਸਣਗੇ। ਨਿੰਮੀ ਜੀ ਸਵਾਗਤ। ਤੇ ਨਿੰਮੀ ਜੀ ਹੱਸ ਰਹੇ ਨੇ। ਸ਼ੁਰੂਆਤ ਹੀ ਹੱਸਣ ਤੋਂ ਕਰ ਲੈਂਦੇ ਆ, ਕਿਉਂਕਿ ਹਾਸਾ ਬੰਦ ਨਹੀਂ ਹੋਣਾ ਚਾਹੀਦਾ। ਬਿਲਕੁਲ ਠੀਕ। ਸੋ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼ੇਰੇ ਪੰਜਾਬ ਰੇਡੀਓ 600 AM ਤੁਸੀਂ ਸੁਣ ਰਹੇ ਹੋ, ਔਰ ਹਰਜੀਤ ਸਿੰਘ ਗਿੱਲ ਹੋਰਾਂ ਨੇ ਅੱਜ ਇੱਕ ਗੱਦੀ ਜਿਹੜੀ ਸੰਭਾਲੀ ਹੈ, ਕਮਾਲ ਕਰਤੀ ਹੈ। ਸੋ ਮੈਂ ਨਾ ਮਜਬੂਰੀ ਲਈ ਹੋਈ ਆ, ਧੱਕੇ ਨਾਲ ਨਹੀਂ, ਸਾਡਾ ਫਰਕ ਕੋਈ ਨਹੀਂ, ਬਿਲਕੁਲ ਕੋਈ ਫਰਕ ਨਹੀਂ ਹੈ। ਔਰ ਖੈਰ ਗੱਲ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਪੜਾਅ ਆਉਂਦੇ ਨੇ। ਸੋ ਹੁਣ ਇਹ ਇੱਕ ਖਾਸ ਗੱਲ ਜਿਹੜੀ ਅੱਜ ਮੈਂ ਸਰੋਤਿਆਂ ਨਾਲ ਸ਼ੇਅਰ ਕਰਨਾ ਚਾਹੂੰਗੀ ਉਹ ਇਹੀ ਹੈ ਕਿ ਡੈਲਟਾ ਦੀਆਂ ਜਿਹੜੀਆਂ ਇਲੈਕਸ਼ਨਸ ਐਕਚੁਅਲੀ BC ਦੇ ਵਿੱਚ ਜਿਹੜੀਆਂ ਮਿਊਨਿਸਪਲ ਇਲੈਕਸ਼ਨਸ ਹੋ ਰਹੀਆਂ ਨੇ। ਸੋ ਡੈਲਟਾ ਜਿਹੜਾ ਸਕੂਲ ਬੋਰਡ ਹੈ ਉਹਦੀ ਟਰਸਟੀ ਵਾਸਤੇ ਮੈਂ ਰਨ ਕਰ ਰਹੀ ਹਾਂ ਜਾਰਜ ਹਾਰਵੀ ਹੋਰਾਂ ਦੀ ਸਲੇਟ ਤੋਂ। ਔਰ CRTC ਰੈਗੂਲੇਸ਼ਨਸ ਨੇ ਕੁਝ ਅਜਿਹੀਆਂ ਕਿ ਜਦੋਂ ਵੀ ਕੋਈ ਬ੍ਰੌਡਕਾਸਟਰ ਜਾਂ TV ਜਾਂ ਰੇਡੀਓ ਦਾ ਕੋਈ ਵੀ ਹੋਵੇ ਤਾਂ ਉਹਨਾਂ ਨੂੰ ਜਿੱਦਣ ਤੋਂ ਕੈਂਡੀਡੇਟਸੀ ਡਿਕਲੇਅਰ ਹੋ ਜਾਂਦੀ ਹੈ ਉਸ ਤੋਂ ਬਾਅਦ ਫਿਰ ਤੁਸੀਂ ਔਨ ਏਅਰ ਨਹੀਂ ਜਾ ਸਕਦੇ, ਕਿਉਂਕਿ ਇਨਫਲੂਐਂਸ ਹੋ ਜਾਂਦਾ ਹੈ ਕਮਿਊਨਿਟੀ ਦੇ ਉੱਤੇ ਜੀ। ਐਂਡ ਆਈ ਐਮ ਅ ਲਾਅ ਅਬਾਈਡਿੰਗ ਸਿਟੀਜ਼ਨ, ਸੋ ਇਸ ਕਰਕੇ ਮੈਂ ਬਿਲਕੁਲ ਇਸ ਗੱਲ ਨੂੰ ਫਾਇਦਾ ਨਹੀਂ ਉਠਾਊਂਗੀ। ਔਰ ਮੈਨੂੰ ਪਤਾ ਹੈ ਕਿ ਦਿਲੋਂ ਸਾਰੇ ਮੇਰੇ ਨਾਲ ਨੇ, ਪਰ ਇਸ ਲਈ 15 ਅਕਤੂਬਰ ਤੱਕ ਮੇਰੀ ਗੈਰ ਹਾਜ਼ਰੀ ਰਹੇਗੀ ਮਾਈਕ ਤੋਂ, ਪਰ ਮੈਂ ਸਟੇਸ਼ਨ ਦੇ ਵਿੱਚ ਹੀ ਮੌਜੂਦ ਹਾਂ। ਕਿਸੇ ਨੂੰ ਵੀ ਕਿਸੇ ਵੇਲੇ ਵੀ ਕੋਈ ਜੇ ਕਿਸੇ ਨੇ ਬੁਝਾਰਤ ਪੁੱਛਣੀ ਹੋਵੇ ਜਾਂ ਕਿਸੇ ਨੇ ਵੀ ਕੋਈ ਵੀ ਗੱਲ ਮੇਰੇ ਨਾਲ ਕਰਨੀ ਹੋਵੇ ਤਾਂ ਮੇਰੇ ਨਾਲ ਔਨ ਏਅਰ ਦੀ ਬਜਾਏ ਹੁਣ ਗੱਲ ਕਰ ਸਕਦੇ ਨੇ, ਸਟੂਡੀਓ ਦੇ ਵਿੱਚ ਕਾਲ ਕਰ ਸਕਦੇ ਨੇ। ਮੈਂ ਇੱਥੇ ਹੀ ਹਾਂ, ਕਿਤੇ ਨਹੀਂ ਗਈ, ਪਰ ਇੰਨਾ ਜ਼ਰੂਰ ਹੈ ਕਿ ਹਾਂ ਤੁਹਾਡੇ ਨਾਲੋਂ ਦੂਰ ਹੋਣ ਦਾ ਦੁੱਖ ਜ਼ਰੂਰ ਹੋਏਗਾ। ਸਾਨੂੰ ਦੁੱਖ ਜਦ ਇੱਥੋਂ ਘਰ ਨੂੰ ਜਾਈਦਾ 1 ਘੰਟਾ ਸੁਣਦੇ ਜਾਈਦਾ, ਹੱਸ ਰਹੇ ਨੇ। ਗੱਲ ਇਹ ਹੈ ਜ਼ਿੰਦਗੀ ਦੇ ਵਿੱਚ ਨਿੰਮੀ ਜੀ, ਬਾਕੀ ਤਾਂ ਸਾਰਾ ਕੁਝ ਆਪਾਂ ਕਰੀ ਜਾਂਦੇ ਹਾਂ। ਬਿਲਕੁਲ ਜਿੱਥੋਂ ਸ਼ੁਰੂ ਕੀਤਾ 2 ਸੂਟਕੇਸਿਸ ਦੇ ਨਾਲ ਆਪਾਂ ਸਾਰਿਆਂ ਨੇ, ਹੁਣ ਆਪਾਂ ਬਹੁਤ ਕਿਰਪਾ ਉਸ ਮਾਲਕ ਦੀ, ਬਲੈਸਡ ਆ, ਘਰ-ਬਾਰ ਬਣ ਗਏ, ਬਾਲ ਬੱਚੇ ਪੜ੍ਹ ਰਹੇ ਨੇ, ਤੁਹਾਡੇ ਦੋਨੇ ਬੱਚੇ ਬਹੁਤ ਵਧੀਆ ਪੜ੍ਹ ਰਹੇ ਨੇ, ਮਾਣ ਹੈ, 24 ਸਾਲ ਤਕੜੇ ਨੇ, ਤੁਸੀਂ ਖੁਸ਼ ਰਹਿੰਦੇ ਹੋ। ਸਾਡੇ ਆਲੇ ਦੁਆਲੇ ਚੌਗਿਰਦਾ ਮੇਰਾ, ਸਾਡਾ ਆਫਿਸ ਦਾ, ਸਾਰੇ ਤੁਹਾਡੇ ਨਾਲ ਹੱਸਦੇ ਖੇਡਦੇ ਨੇ। ਬੀਇੰਗ ਐ ਮੈਨੇਜਰ ਤੁਹਾਡੇ ਨਾਲ ਅਸੀਂ ਦੁੱਖ ਸੁੱਖ ਕਰਦੇ ਹਾਂ ਆ ਕੇ। ਗੱਲ ਇਹ ਆ ਬਈ ਪਰ ਹੱਸਣਾ ਲੋਕਾਂ ਦੀ ਜ਼ਿੰਦਗੀ ਦੇ ਵਿੱਚੋਂ ਮਨਫੀ ਹੋ ਰਿਹਾ ਸੀ। ਇਹ ਤੁਸੀਂ ਜਿਹੜੀ ਸ਼ੁਰੂਆਤ ਕੀਤੀ, ਹਾਲਾਂਕਿ ਉਹ 40 ਮਿੰਟੇ ਹੁੰਦੇ ਨੇ, ਪਰ 40 ਮਿੰਟ 'ਚ ਬੱਲੇ ਬੱਲੇ ਕਰਾ ਦਿੰਦੇ ਹੋ। ਨਹੀਂ ਬਿਲਕੁਲ ਬੱਲੇ ਬੱਲੇ ਮੁੜ ਕੇ ਹੋਊਗੀ। 15 ਅਕਤੂਬਰ ਤੋਂ ਬਾਅਦ ਫਿਰ ਮੈਨੂੰ ਸੁਣ ਸਕਣਗੇ ਸਾਰੇ, ਉਮੀਦ ਇਹੀ ਹੈ। ਔਰ ਜ਼ਰੂਰ ਤੁਸੀਂ ਸ਼ੇਰੇ ਪੰਜਾਬ ਰੇਡੀਓ ਦੇ ਨਾਲ ਜੁੜੇ ਰਹੇ ਹੋ। ਜਿਵੇਂ ਮੈਂ ਕਿਹਾ, ਮੈਂ ਕਿਤੇ ਨਹੀਂ ਗਈ, ਆਈ ਐਮ ਸਟਿਲ ਹੀਅਰ। ਪਰ ਹਾਂ, ਇਹ ਜਿਹੜਾ ਡੈਲਟਾ ਸਕੂਲ ਬੋਰਡ ਟਰਸਟੀ ਦਾ ਨਵਾਂ, ਇਹ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਇਸ ਰੋਲ ਵਿੱਚ ਆਵਾਂ ਔਰ ਕਮਿਊਨਿਟੀ ਵਾਸਤੇ ਕੁਛ ਕਰ ਸਕਾਂ। ਬੱਚੇ ਇੱਥੇ ਪੜ੍ਹੇ ਨੇ, ਕੁਝ ਇੱਕ ਅਜਿਹੀਆਂ ਗੱਲਾਂ ਨੇ ਦਿਮਾਗ ਵਿੱਚ, ਬਿਲਕੁਲ ਜੀ 10 ਸਾਲ ਹੋ ਗਏ। ਸੋ ਦਿਮਾਗ ਵਿੱਚ ਕੁਝ ਇੱਕ ਗੱਲਾਂ ਨੇ ਜਿਹੜੀਆਂ ਚੇਂਜ ਹੋਣੀਆਂ ਚਾਹੀਦੀਆਂ ਨੇ। ਸੋ ਬਹੁਤ ਵਧੀਆ ਕੰਮ ਸਾਰੇ ਹੀ ਕਰਦੇ ਨੇ, ਪਰ ਇੰਪਰੂਵਮੈਂਟ ਵਾਸਤੇ ਹਮੇਸ਼ਾ ਹੀ ਚਾਂਸਸ ਹੁੰਦੇ ਨੇ। ਸੋ ਜੇ ਜ਼ਿੰਮੇਵਾਰੀ ਸਾਨੂੰ ਸੌਂਪੀ ਗਈ ਹੈ ਕਿ ਅਸੀਂ ਇਸ ਰੋਲ ਦੇ ਵਿੱਚ ਆਈਏ, ਲੈਟਸ ਸੀ ਵਾਟ ਹੈਪਨਸ। ਔਰ ਇਟ ਵਿਲ ਬੀ ਗੁੱਡ, ਬਟ ਆਈ ਐਮ ਸਟਿਲ ਹੀਅਰ। ਮੈਂ ਉੱਥੇ ਬੈਠੀ ਨਾਲ ਦੇ ਕਮਰੇ 'ਚ ਸੁਣ ਰਹੀ ਹਾਂ। ਹਸਾਉਂਦੇ ਰਹੋ ਸਾਡੇ ਬਜ਼ੁਰਗ, ਖਾਸ ਤੌਰ 'ਤੇ ਉਹਨਾਂ ਨੂੰ ਮੈਂ ਬਹੁਤ ਮਿਸ ਕਰੂੰਗੀ। ਮੇਰੇ ਕਾਲਰਸ ਜੇ ਮੈਂ ਨਾਂ ਲੈਣੇ ਸ਼ੁਰੂ ਕੀਤੇ ਤਾਂ ਘੰਟਾ ਇਹਦੀ ਲੰਘ ਜਾਣਾ ਤੇ ਮੈਨੂੰ ਵੀ ਕਰਕੇ ਦੱਸਣਗੇ ਜੀ ਅੱਜ। ਬਿਲਕੁਲ। ਸੋ ਥੈਂਕ ਯੂ। ਨਿੰਮੀ ਜੀ, ਥੋੜਾ ਜਿਹਾ ਜਾਂਦੇ ਜਾਂਦੇ ਆਪਾਂ ਦੋਨਾਂ ਦਾ ਇੱਕ ਸਲੋਗਨ ਰਿਹਾ, ਪ੍ਰਾਊਡ ਟੂ ਬੀ ਦੇਸੀ, ਅਸੀਂ ਐਂ ਬਣਦੇ ਰਹੇ ਹਾਂ। ਤੁਸੀਂ ਥੋੜੀ ਜੀ, ਕਿਉਂਕਿ PhD ਕੀਤੀ ਹੈ, ਜਾਂਦੇ ਕਦੇ ਤੁਸੀਂ ਕਿਹਾ ਨਹੀਂ ਅੱਜ ਤੱਕ, ਮਾੜਾ ਜਿਹਾ ਦੱਸ ਕੇ ਜਾਓ। MSc ਕੀਤੀ ਹੈ? ਹਾਂਜੀ MSc ਕੀਤੀ ਹੈ ਹਾਰਟੀਕਲਚਰ ਦੀ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ। ਬਹੁਤ ਲੰਮਾ ਸਮਾਂ ਰਿਹਾ ਸਾਡੇ ਉੱਥੇ। ਬਿਲਕੁਲ 8 ਸਾਲ ਉੱਥੇ ਲਾਏ ਨੇ। ਸੋ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਕੁਝ ਮਿਲਿਆ, ਔਰ MSc ਕਰਨ ਤੋਂ ਬਾਅਦ ਇੱਥੇ ਆਉਣ ਦਾ ਸਬਬ ਬਣਿਆ, ਉਹ ਵੀ ਉਸੇ ਦੇ ਨਾਲ ਬਣਿਆ ਕਿ ਉਸੇ ਬੇਸਿਸ ਤੇ ਪੁਆਇੰਟ ਸਿਸਟਮ ਰਾਹੀਂ ਇੱਥੇ ਆਈ ਸੀ। ਔਰ ਜ਼ਿੰਦਗੀ ਇੱਥੇ ਸ਼ੁਰੂ ਹੋ ਗਈ, ਕਈ ਤਰ੍ਹਾਂ ਦੇ ਕੰਮ ਕੀਤੇ, ਪਰ ਅਖੀਰ ਸ਼ੇਰੇ ਪੰਜਾਬ ਰੇਡੀਓ ਤੇ ਹੁਣ ਮੈਨੂੰ 12 ਸਾਲ ਹੋ ਗਏ, ਤੁਹਾਡੇ ਤੋਂ ਇੱਕ ਘੱਟ ਸ਼ਾਇਦ। ਸੋ ਪਰ 12-13 ਸਾਲ ਹੁਣ ਆਪਾਂ ਸਾਰੇ ਇਕੱਠੇ ਰਹੇ ਹਾਂ। ਸੋ ਇੱਦਾਂ ਕਦੇ ਲੱਗਿਆ ਹੀ ਨਹੀਂ ਕਿ ਅਸੀਂ ਪਰਿਵਾਰ ਤੋਂ ਬਾਹਰ ਹਾਂ, ਪਰ ਦੈਟਸ ਹਾਊ ਲਾਈਫ ਇਜ਼। ਸੋ ਡੈਲਟਾ ਵਿੱਚ ਹਮੇਸ਼ਾ ਰਹੇ ਹਾਂ। ਸੋ ਇਹ ਇੱਕ ਨਵਾਂ ਮੋੜ ਆਇਆ ਜ਼ਿੰਦਗੀ ਦੇ ਵਿੱਚ। ਮੋੜ ਬਹੁਤ ਵਧੀਆ ਹੋਏਗਾ ਜੀ, ਮੋੜ ਦਾ ਕੋਈ ਇਸ਼ੂ ਨਹੀਂ ਇਹਦੇ ਵਿੱਚ। ਜੀ ਸੋ ਅਜਿਹਾ ਹੈ ਜੀ। ਤੁਸੀਂ ਸੁਨੇਹਾ ਦੇਣ ਲਈ ਨਿੰਮੀ ਜੀ ਉਹਨਾਂ ਨੂੰ ਮੈਂ ਸੱਦਿਆ ਸੀ, ਕਿਉਂਕਿ ਸੁਣਨ ਵਾਲੇ ਹਰ ਇੱਕ ਦੀ ਆਪਣੀ ਵੰਨਗੀ ਆ, ਹਰ ਇੱਕ ਨੂੰ ਪਿਆਰ ਕਰਨ ਵਾਲੇ ਨੇ ਵੀ ਤੁਹਾਨੂੰ
ਮੈਂ ਕੋਸ਼ਿਸ਼ ਕਰਾਂਗਾ ਇਹਨਾਂ ਦੇ ਘੰਟੇ 'ਚ, ਮੈਂ ਇਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦਾ, ਹਰ ਇੱਕ ਆਪਣੀ ਵੰਨਗੀ 'ਚ ਹੈ, ਪਰ ਹੱਸਣ ਖੇਡਣ ਦੀਆਂ ਗੱਲਾਂ 11 ਤੋਂ 12 ਵਜੇ ਤੱਕ ਮੈਂ ਕਰਦਾ ਰਿਹਾ ਕਰੂੰਗਾ ਵੀ ਘੰਟਾ ਇੱਕ ਮੈਂ ਕੋਸ਼ਿਸ਼ ਕਰਿਆ ਕਰੂੰਗਾ। ਹਾਂ, ਹੁਣ ਫ੍ਰੈਂਚ ਦੀਆਂ ਕਲਾਸਾਂ ਫਿਲਹਾਲ ਪੋਸਟਪੋਨ ਕਰ ਰਹੇ ਹਾਂ। ਸੋ ਹੁਣ ਇੱਕ ਕੀ ਕਹਿੰਦੇ ਹੁੰਦੇ ਜੀ ਵਰਡ ਸਰ? ਬੋਨਜੂਰ। ਬੋਨਜੂਰ। ਸੋ ਯਾਦ ਰੱਖਿਓ, ਪੜ੍ਹਦੇ ਰਹੋ ਔਰ ਦਿਮਾਗ ਤੇਜ਼ ਕਰਦੇ ਰਹੋ। ਫਿਰ ਮੁੜ ਕੇ ਆਵਾਂਗੇ 15 ਅਕਤੂਬਰ ਨੂੰ, ਪਰ ਇਹ ਥੋੜ੍ਹੀ ਦੇਰ ਵਾਸਤੇ ਗੈਰ ਹਾਜ਼ਰੀ ਜਿਹੜੀ ਮੇਰੀ ਮਨਜ਼ੂਰ ਕਰਿਓ, ਬਟ ਆਈ ਐਮ ਸਟਿਲ ਹੀਅਰ। ਧੰਨਵਾਦ, ਥੈਂਕ ਯੂ ਸੋ ਮਚ ਵੀਰ ਜੀ, ਸ਼ੁਕਰੀਆ। ਥੈਂਕ ਯੂ ਜੀ। ਨਿੰਮੀ ਹੋਣੀ ਦੱਸ ਕੇ ਗਏ ਨੇ ਜੀ ਬਈ ਉਹਨਾਂ ਦਾ ਕਿਹੜਾ ਕਾਰਨ ਕਰਕੇ ਸਾਨੂੰ, ਕਿਉਂਕਿ ਕਾਨੂੰਨ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਅਤੇ ਉਸ ਦੇ ਤਹਿਤ ਉਹਨਾਂ ਨੇ ਥੋੜ੍ਹਾ ਸਮਾਂ ਛੁੱਟੀ ਲੈਣੀ ਹੈ। ਜਾਂਦੇ ਰਹਿੰਦੇ ਹਾਂ ਹੁਣ 2 ਸਾਲ 2 ਮਹੀਨੇ ਮੈਂ ਪੰਜਾਬ ਜਾ ਕੇ ਆਇਆ, ਸੋ ਇਸ ਤਰ੍ਹਾਂ ਹੀ ਸਾਡੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਕੋਸ਼ਿਸ਼ ਕਰਾਂਗੇ ਉਹਨਾਂ ਦੀ ਜਗ੍ਹਾ, ਉਹਨਾਂ ਦੀ ਇੱਕ ਆਪਣੀ ਜਗ੍ਹਾ ਹੈ ਅਤੇ ਤੁਸੀਂ ਬੜੇ ਪਿਆਰ ਕਰਨ ਵਾਲੇ ਉਹਨਾਂ ਨੂੰ, ਖਾਸ ਤੌਰ 'ਤੇ ਉਹਨਾਂ ਦੇ ਸਰੋਤੇ ਜਿਹੜੇ ਪਿਛਲੇ ਸਮੇਂ ਤੋਂ ਆ ਕੇ ਇੱਥੇ ਆਫਿਸ ਦੇ ਵਿੱਚ ਸਾਰੇ ਸਟਾਫ ਲਈ ਤੋਹਫੇ, ਖਾਣਾ ਪੀਣਾ ਅਤੇ ਬਹੁਤ ਕੁਝ, ਮੈਂ ਹੈਰਾਨ ਹੋ ਗਿਆ ਵੀ ਚਿਰਾਂ ਦੇ ਅਸੀਂ ਵੀ ਲੱਗੇ ਹੋਏ ਹਾਂ। ਇਸ ਤਰ੍ਹਾਂ ਨਹੀਂ ਹੈ, ਬਾਹਰ ਜਾਂ ਤੁਸੀਂ ਕਿਤੇ ਮਿਲਦੇ ਹੋ ਬੜੇ ਥਾਪੜੇ ਦਿੰਦੇ ਹੋ ਸਾਰਿਆਂ ਨੂੰ, ਪਰ ਸਰੋਤਿਆਂ ਦਾ ਸਟੂਡੀਓ 'ਚ ਆਉਣਾ, ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਨੇ ਇਕੱਲੇ ਇਕੱਲੇ ਨੂੰ ਸੱਦਣਾ ਇੱਥੇ, ਅਤੇ ਇਹੀ ਹੈ ਬਸ ਮਿਲਣ ਗਿਲਣ ਦੀ ਉਹ ਜ਼ਿੰਦਗੀ ਹੈ। ਅਤੇ ਇਹ ਨਿੰਮੀ ਜੀ ਹੋਣੀ ਸਾਡੇ ਕੋਲ ਸਦਾ ਆਲੇ ਦੁਆਲੇ ਰਹਿਣਗੇ। ਸੋ ਆਹ ਕੁਛ ਕਾਰਨਾਂ ਕਰਕੇ ਕੁਝ ਸਮਾਂ 2-3 ਮਹੀਨੇ ਉਹਨਾਂ ਦੀ ਜਗ੍ਹਾ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਰਿਹਾ ਕਰਾਂਗਾ। ਅਤੇ ਗਗਨ ਸਿੰਘ ਪੰਜਾਬ ਫੋਰੈਕਸ 604 349 1313 ਦਾਵਾ ਅਤੇ ਵਾਅਦਾ ਪੱਕਾ 6043491313 ਅਤੇ ਐਕਸਚੇਂਜ ਰੇਟ ਤਾਂ ਵਧੀਆ ਹੈ ਹੀ ਹੈ, ਪੰਜਾਬ ਦੇ ਵਿੱਚ ਰਕਮ ਪਹੁੰਚਦੀ ਕਰਦੇ ਨੇ ਜਦੇ ਹੀ। 604 349 1313 ਟਾਈਲ ਮਾਰਟ 604 427 8453 ਕਾਊਂਟਰ ਟਾਪ ਹਾਰਡਬੋਰਡ ਟਾਇਲਸ ਵਾਈਨਲ, ਅਤੇ 4 ਲੋਕੇਸ਼ਨਾਂ ਤੁਹਾਨੂੰ ਸਰਵ ਕਰਦੀਆਂ। ਲੈਂਗਲੀ ਦੇ ਵਿੱਚ 62 45 202 ਸਟਰੀਟ, 129 90 80 ਐਵਨਿਊ, ਯੂਨਿਟ ਨੰਬਰ 5 ਸਰੀ, ਯੂਨਿਟ 3 34 252 ਮਾਸਟਰ ਰੋਡ ਐਬਸਪੋਰਟ, ਯੂਨਿਟ 100 39 399 ਸਟਰੀਟ ਨਾਰਥ ਵੈਸਟਰਨ ਮਿੰਟਨ, 604 427 8453 ਟਾਈਲ ਮਾਰਟ। ਲੇਜੀ ਮਸਾਜ ਚੇਅਰ ਹਰਪਿੰਦਰ ਕੌਰ ਗਰੇਵਾਲ, ਲੇਜੀ ਮਸਾਜ ਚੇਅਰ 'ਤੇ ਤੁਸੀਂ ਕੋਈ ਵੀ ਮਸਾਜ ਚੇਅਰ ਖਰੀਦਣੀ ਆ ਜਾਂ ਮਸਾਜਰ ਲੈਣੇ ਨੇ ਤਾਂ ਹਰਪਿੰਦਰ ਕੌਰ ਗਰੇਵਾਲ ਨੂੰ ਬੜਾ ਤਜਰਬਾ ਜੀ। 604 729 778 929 3191 ਅਤੇ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਦੁਨੀਆ ਦੀਆਂ ਜਿਹੜੀਆਂ ਵੱਡੀਆਂ ਖਬਰਾਂ ਹੈ, ਇੱਕ ਗੱਲ ਬੜੀ ਯੂਕਰੇਨ ਦੀ ਲੜਾਈ ਦੇ ਵਿੱਚ ਆ ਰਹੀ ਹੈ ਕਿ ਜਿਹੜੇ ਮਰਸਨਰੀਜ਼ ਨੇ, ਭਾੜੇ ਦੇ ਜਿਹੜੇ ਲੜਾਕੇ ਨੇ, ਉਹ ਬਹੁਤ ਉੱਥੇ ਕੰਮ ਕਰ ਰਹੇ ਨੇ, ਅਤੇ ਈਵਨ ਏਅਰਫੋਰਸ ਦੇ ਵਿੱਚ ਵੀ ਉਹਨਾਂ ਦਾ 61-62 ਸਾਲ ਦਾ 60 ਸਾਲ ਦਾ ਇੱਕ ਪਾਇਲਟ ਪਿਛਲੇ ਦਿਨੀਂ ਸਟਰਿੰਗਰ ਜ਼ਮੀਨ ਤੋਂ ਹਵਾ ਦੇ ਵਿੱਚ ਮਾਰ ਕਰਨ ਵਾਲੀ ਮਿਜ਼ਾਈਲ ਦੇ ਨਾਲ ਸੁਖੋਈ ਜਹਾਜ਼ ਦੇ ਵਿੱਚ ਸੁੱਟ ਲਿਆ, ਅਤੇ ਉਹ 63 ਸਾਲ ਦਾ ਰਿਟਾਇਰਡ ਰਸ਼ੀਅਨ ਫਾਈਟਰ ਪਾਇਲਟ ਸੀ। ਅਤੇ ਜਿਵੇਂ ਟੌਪ ਗਨ 'ਚ ਮੇਵਰਿਕ ਨੂੰ ਆਪਾਂ ਵੇਖਦੇ ਸੀ ਨਾ, ਅਤੇ ਇਹ ਵੀ ਰਸ਼ੀਆ ਦਾ ਮੇਜਰ ਜਨਰਲ ਇਹ ਜਹਾਜ਼ ਜਿਹੜਾ ਉਡਾ ਰਿਹਾ ਸੀ ਯੂਕਰੇਨ ਦੇ ਵਿੱਚ, ਅਤੇ ਗਰਾਊਂਡ ਅਟੈਕ ਲੁਹਾਂਸਕ ਦੇ ਵਿੱਚ ਕਰ ਰਿਹਾ ਸੀ, ਅਤੇ ਇਸ ਨੂੰ ਕੈਨਾਮਿਟ ਨਾਮ ਹੈ ਇਸ ਦਾ, ਕੈਨਾਮਿਟ ਬੋਟਾਸ਼ੇਵ, ਇਹਨੂੰ ਜ਼ਮੀਨ ਤੋਂ ਮਿਜ਼ਾਈਲ ਜਿਹੜੀ ਸੁੱਟੀ ਉਹਦੇ ਨਾਲ ਸੁੱਟ ਲਿਆ। ਇੱਕ ਜਿਹੜੀ ਤੁਹਾਨੂੰ ਦੱਸਾਂ ਆਪਣਾ ਗੱਲ ਜਿਹੜੀ ਪੀਅਰ ਪੋਲੀਐਵ ਦੇ ਨਾਲ ਵੀ ਮੈਂ ਕੀਤੀ, ਇੱਕ ਨਾ ਫਾਈਲ, ਇੱਕ ਪੂਰੀ ਦੀ ਪੂਰਾ ਸਿਸਟਮ ਜਿਹੜਾ ਚੀਨ ਦੇ ਵਿੱਚੋਂ ਵੀਗਰਸ ਜਿਹੜੇ ਮੁਸਲਮਾਨ ਨੇ ਜਿਨ੍ਹਾਂ ਨੂੰ ਉਜਾੜਿਆ ਜਾ ਰਿਹਾ ਹੈ, ਉਹਨਾਂ ਨੂੰ ਕਿਵੇਂ ਉਹਨਾਂ ਨਾਲ ਧੱਕਾ ਕਰਦੇ ਸੀ, ਉਹ ਪੁਲਿਸ ਦੀ ਇੱਕ ਫਾਈਲ ਜਿਹਦੇ ਵਿੱਚ ਉਹਨਾਂ ਦੀਆਂ ਫੋਟੋਆਂ, ਗੱਲਬਾਤ ਕਰਨਾ, ਵੀਡੀਓ, ਅਤੇ ਉਹਨਾਂ 'ਤੇ ਕੀ ਕਰਨਾ, ਸ਼ਿਨਜੈਂਗ ਪੁਲਿਸ files.org ਹੈ। ਅਤੇ ਉਹਦੇ ਵਿੱਚ ਜੇ ਤੁਸੀਂ ਵੇਖੋ ਵੀ ਯਾਰ ਇਹ ਕਿਸ ਤਰ੍ਹਾਂ ਧਰਮ ਦੇ ਨਾਂ 'ਤੇ ਬਰਬਾਦੀ ਲੋਕਾਂ ਦੀ ਕਰ ਰਹੇ ਨੇ ਇਹ ਲੋਕ, ਹੈਰਾਨੀ ਹੋ ਗਈ ਵੀ ਇਹ ਹੋ ਕਿਵੇਂ ਗਿਆ। ਆਹ 2 ਜਿਹੜੇ ਹੁਣ ਹੋਏ ਨੇ ਕਤਲੋਗਾਰਤਾਂ ਆਪਣੇ
ਸਾਊਥ ਵਾਲੇ ਪਾਸੇ, ਉਹ ਵੀ ਇਹ ਸੁਨੇਹਾ ਦਿੰਦੇ ਨੇ। ਆਹ ਜਵਾਕ ਜਿਹੜੇ 19 ਨੇ ਉਹਨਾਂ 'ਚੋਂ ਜ਼ਿਆਦਾ ਮੈਕਸੀਕਨ ਮੂਲ ਦੇ ਨੇ। ਉਹ ਬੱਚੇ ਅਮਰੀਕਾ 'ਚ ਜੰਮੇ ਹੋਏ ਨੇ, ਮੈਕਸੀਕੋ ਜਾਂ ਲੈਟਿਨ ਅਮਰੀਕਾ 'ਚੋਂ ਕਿਤੋਂ ਨਹੀਂ ਆਏ। ਉਹਨਾਂ ਦੇ ਮਾਪੇ ਆਏ ਸੀ, ਕੋਈ 30 ਵਰ੍ਹਿਆਂ ਦਾ, ਕੋਈ 31। ਅਤੇ ਇਸ ਸਿਸਟਮ ਦੇ ਵਿੱਚ ਉਹ ਇਹ GDP ਦੇ ਵਿੱਚ ਪੈਸੇ ਦੇ ਪਾਰ ਹਨ, ਡਾਲਰ ਪਾਰ ਹਨ। ਸਾਰਾ ਕੰਮ ਮੈਕਸੀਕਨ ਮੂਲ ਦੇ ਫਾਰਮਾਂ ਦੇ ਵਿੱਚ, ਹੋਟਲ ਇੰਡਸਟਰੀ 'ਚ, ਮੋਟਲ ਇੰਡਸਟਰੀ 'ਚ, ਰੈਸਟੋਰੈਂਟ ਇੰਡਸਟਰੀ 'ਚ, ਹੈਲਥ ਕੇਅਰ ਇੰਡਸਟਰੀ 'ਚ ਉਹਨਾਂ ਦੇ ਮਾਪੇ ਕੰਮ ਕਰਦੇ ਆ। ਮਾਰਕੀਟ 'ਤੇ 6 ਸਾਲ ਤੋਂ 10 ਸਾਲ ਦੇ, 11 ਸਾਲ ਦੇ। ਤਾਂ ਹੀ ਮੁੜ ਕੇ ਅੱਜ ਦੀ ਗੱਲ ਦੇ ਵਿੱਚ ਮਿਸਟਰ ਪੌਲੀਅਮ ਨਾਲ ਮੈਂ ਬਿੱਲ 21 ਦੀ ਕਰਦਾ ਰਿਹਾ। ਉਹਦੇ 'ਤੇ ਕੋਈ ਵੀ ਪੋਲੀਟੀਕਲ ਪਾਰਟੀ ਦਾ ਨੇਤਾ ਬੋਲਦਾ ਨਹੀਂ ਹੈ, ਬਸ ਮਲਮੀ ਜੀਭ ਦੇ ਨਾਲ ਲਿਪ ਸਰਵਿਸ ਕਰਦੇ ਨੇ। ਜਸਟਿਨ ਟਰੂਡੋ ਹੁਣੀ ਕਹਿ ਰਹੇ ਨੇ ਪ੍ਰਧਾਨ ਮੰਤਰੀ ਮਾਮਲਾ ਕੋਰਟ 'ਚ। ਆਹੀ ਗੱਲ ਜਗਮੀਤ ਨੇ ਕੀਤੀ। ਜਗਮੀਤ ਸਿੰਘ ਤੇ ਲੋਕਾਂ ਨੂੰ ਬੜੀਆਂ ਆਸਾਂ ਸੀ, ਤੇਰੇ ਗਾਤਰਾ ਪਾਇਆ ਸਿਰ ਤੇ ਦਸਤਾਰ ਆ, ਤੂੰ ਖੜ ਜਾ ਪੈਰ ਕੱਢ ਕੇ। ਇਦੋਂ ਬਾਅਦ ਹੁਣ ਕੀ ਹੋ ਜਾਊਗਾ? ਲੀਡਰ ਬਣਿਆ ਹੋਇਆ, ਉਹਨੂੰ ਕਹਿ ਬਈ ਮੈਂ ਇਸ ਦਾ ਵਿਰੋਧਤਾ ਕਰਦਾ ਅਤੇ ਮੈਂ ਇਹਦੇ ਲਈ ਕੰਮ ਕਰਨਾ ਚਾਹੁੰਦਾ। ਜੇ ਤੁਸੀਂ ਕਹਿੰਦੇ ਪਹਿਲਾਂ ਪ੍ਰਧਾਨ ਮੰਤਰੀ ਬਣਾਓ, ਮੈਂ ਫੇਰ ਕਰੂੰ। ਪ੍ਰਧਾਨ ਮੰਤਰੀ ਬਣ ਕੇ ਕੁਛ ਨਹੀਂ ਹੁੰਦਾ ਜਿੱਦਣ ਆਨੰਦ ਆ ਜਾਂਦਾ। ਇਹ ਤਾਂ ਪਹਿਲਾਂ ਹੀ ਅਹਿਦ ਲਾਏ ਜਾ ਸਕਦੇ ਨੇ ਬਈ ਕੀ ਕਰੇਗਾ। ਹਾਲਾਂਕਿ ਇਹ ਗੱਲ ਕਰਨੀ ਬਹੁਤ ਔਖੀ ਆ ਪੋਲੀਟੀਕਲ ਬੰਦਿਆਂ ਲਈ। ਪੌਲੀਅਮ ਉਹਨਾਂ ਨੇ ਵੀ ਗੱਲ ਕਰਦੇ ਕਰਦੇ ਉਸ ਨੂੰ ਇਮੀਗ੍ਰੇਸ਼ਨ 'ਤੇ ਲੈ ਕੇ ਗਏ, ਪਰ ਮੈਂ ਫੇਰ ਉਹਨੂੰ ਕਿਹਾ ਵੀ ਯਾਰ ਅਸੀਂ ਤਾਂ ਪਾਣੀ ਦੇ ਸੜੇ ਦੁੱਧ ਦੇ ਸੜੇ ਪਾਣੀ ਨੂੰ ਫੂਕਾ ਮਾਰਦੇ ਹਾਂ। ਸਾਡੇ ਨਾਲ ਹੋਈਆਂ ਮੀਂਗ ਏ ਨੇਸ਼ਨ, ਅਸੀਂ ਘੱਲੂ ਘਾਰੇ ਹੰਢਾਏ ਨੇ। 18ਵੀਂ ਸਦੀ ਦੇ ਵਿੱਚ ਅਸੀਂ 2 ਘੱਲੂ ਘਾਰੇ ਵੇਖੇ, 20ਵੀਂ ਸਦੀ 'ਚ ਵੀ 2 ਵੇਖੇ, ਜੂਨ ਵੀ ਵੇਖਿਆ ਅਤੇ ਨਵੰਬਰ ਵੀ ਵੇਖਿਆ। ਜਿਸ ਤਰ੍ਹਾਂ 9 ਲੈ ਕੇ ਬੰਦੇ ਕੱਢ ਕੇ ਅਤੇ ਕੜੇ ਲੱਭ ਕੇ ਕਿਵੇਂ ਬੰਦੇ ਮਾਰੇ ਗਏ ਨੇ। ਸੋ ਇਹ ਜਿਹੜੀ ਇਹ ਦੇਸ਼ਾਂ 'ਚ ਜਿਹੜਾ ਦੇਸ਼ ਇਮੀਗਰੈਂਟਸ ਦਾ ਦੇਸ਼ ਹੈ ਅਤੇ ਇਮੀਗਰੈਂਟਸ ਨੇ ਇਹਨੂੰ ਵਸਾਇਆ, ਇਹਦੇ ਤੋਂ ਨਾ ਭੁੱਲੋ 1914 'ਚ ਇੱਥੇ ਕਾਮਾਗਾਟਾ ਮਾਰੂ 'ਚੋਂ ਮੋੜੇ ਗਏ ਬਾਬੇ। ਪਹਿਰਾ ਦੇਣ ਦੀ ਲੋੜ ਹੈ। ਕਈ ਵਾਰ ਅਸੀਂ ਪੋਲੀਟੀਕਲ ਆਪਣੇ ਮੋਟਿਵਸ ਕਰਕੇ ਖੱਬੇ ਸੱਜੇ ਗੱਲ ਕਰਕੇ ਲੰਘ ਜਾਂਦੇ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹਦੀ ਜਿਹੜੀ ਡਿਊਟੀ ਆ ਪੂਰੀ ਕਰੇ। ਹਾਂ, ਉਹਦੇ ਬਾਅਦ ਸਵਾਲਾਂ ਦੇ ਅਗਲਾ ਜਵਾਬ ਦੇਵੇ, ਵੋਟਾਂ ਪਾਓ, ਜਿਤਾਓ, ਫਿਰ ਸਿਸਟਮ ਠੀਕ ਹੈ। ਪਰ ਅਹਿਦ ਤਾਂ ਲਾਓ ਕਿਸੇ 'ਤੇ। ਕੋਈ ਗੱਲ ਕਰਦਾ? ਕਿੰਨੀਆਂ ਵੱਡੀਆਂ ਸੰਸਥਾਵਾਂ ਨੇ ਇਸ ਸਮੇਂ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਨ੍ਹਾਂ ਦਾ ਜ਼ੋਰ ਹੈ ਟਰੂਡੋ ਦੇ ਆਲੇ ਦੁਆਲੇ। ਗੱਲ ਕੀਤੀ ਤੁਸੀਂ ਕਦੇ ਦੁੱਖ ਦੇਖਿਆ? ਜਿਹੜਾ ਜਵਾਕ ਸਾਰੀ ਜ਼ਿੰਦਗੀ ਮੌਂਟਰੀਅਲ 'ਚ ਜੰਮਿਆ ਪਲਿਆ, ਉਹਦੀ ਦਸਤਾਰ ਕਰਕੇ ਉਹ ਜਵਾਕ ਨੂੰ ਸਰੀ ਆ ਕੇ ਰਹਿਣਾ ਪਿਆ ਵੀ ਉਹਨੇ ਸਰਕਾਰੀ ਨੌਕਰੀ ਕਰਨੀ ਹੈ। ਕਿਉਂ ਜੇ ਕੈਨੇਡਾ ਦੀ ਗੱਲ ਕਰਦੇ ਹਾਂ ਅਸੀਂ? ਕਿਉਂ ਇੱਕ ਜਿਹੜਾ ਬੱਚਾ ਹਿਜਾਬ ਪਾਉਂਦਾ ਹੈ, ਬੁਰਕਾ ਪਾਉਂਦਾ, ਉਹ ਕਿਉਂ ਆਪਣਾ ਕੈਰੀਅਰ ਛੱਡ ਕੇ ਕੁਬੈਕ ਤੋਂ ਇੱਥੇ ਮੂਵ ਹੋਵੇ? ਕਿਉਂ ਜਿਹਦੇ ਗਲ 'ਚ ਕ੍ਰਾਸ ਪਾਇਆ ਜਾਂ ਸਿਰ 'ਤੇ ਯਹੂਦੀਆਂ ਵਾਲੀ ਟੋਪੀ ਲਈ ਆ, ਉਹ ਕਿਉਂ ਆਵੇ? ਕਿਉਂ ਉਹਨੂੰ ਸੱਦੇ? ਇਹ ਜਿਹੜੀ ਰਿਪਲੇਸਮੈਂਟ ਥਿਊਰੀ ਦੀ ਗੱਲ ਚੱਲੀ ਸੀ ਉੱਥੋਂ, ਉਹ ਬਹੁਤ ਵੱਡੀ ਹੈ। ਲਾਸੀਟੇ ਇਹ ਸ਼ਬਦ ਆ ਫਰੈਂਚ ਦਾ, ਜਿਹੜਾ ਮਤਲਬ ਆ ਸੈਕੂਲਰ। ਉੱਥੇ ਪਬਲਿਕ ਪਲੇਸ ਦੇ ਵਿੱਚ ਲਿਪੈਨ ਨੇ ਇੱਥੇ ਇੰਟਰਵਿਊ ਦੇ ਵਿੱਚ ਕਿਹਾ ਸੀ, ਕਹਿੰਦੀ ਮੈਂ ਸਿੱਖਾਂ ਨੂੰ ਸਰਕਾਰੀ ਨੌਕਰੀ 'ਚ ਦਸਤਾਰ ਨਹੀਂ ਪਾਉਣ ਦੇਣੀ। ਸੋ ਇਹ ਜਿਹੜਾ ਰਾਜਨੀਤਿਕ ਬੰਦੇ ਜਿਹੜੇ ਨੇ ਜਿੰਨੇ ਨੇ, ਉਹਨਾਂ ਨੇ ਦੇਸ਼ ਚਲਾਉਣਾ, ਪਰ ਉਹਨਾਂ ਨੂੰ ਹੱਕ ਸੱਚ ਲਈ ਖੜਨਾ ਪੈਂਦਾ। ਸੈਗਰੀਗੇਸ਼ਨ ਬਹੁਤ ਹੋਈ, ਅਮਰੀਕਾ 'ਚ ਨਹੀਂ ਹੋਈ। ਅਮਰੀਕਾ ਦੇ ਵਿੱਚ ਕਾਲਿਆਂ ਨੂੰ ਬੱਸ ਦੇ ਪਿੱਛੇ ਬਿਠਾਇਆ ਜਾਂਦਾ ਸੀ। ਮਾਰਚ ਹੋਏ, ਲੂਥਰ ਕਿੰਗ ਵਰਗੇ ਆਏ ਅਤੇ ਹੁਣ ਬਹਿੰਦੇ ਆ, ਪਰ ਫੇਰ ਵੀ ਕਤਲੋਗਾਰਤ ਹੋਈ ਆ ਉਹ ਬੰਦਿਆਂ ਦੀ ਜਿਨ੍ਹਾਂ ਨੂੰ ਲੈ ਕੇ ਆਏ ਬੰਨ੍ਹ ਕੇ, ਨੂੜ ਕੇ, ਲੇਬਰ ਅਤੇ ਸਲੇਵਸ ਦੇ ਤੌਰ 'ਤੇ, ਗੁਲਾਮਾਂ ਦੇ ਤੌਰ 'ਤੇ ਵੇਚਣ ਲਈ। ਬੱਕਰਿਆਂ ਦੀ ਮੰਡੀ ਵਾਂਗੂ ਮੰਡੀ ਲੱਗਦੀ ਸੀ, ਬਿਠਾਏ ਹੁੰਦੇ ਸੀ, ਗੋਡੇ ਮੋਢੇ ਟੋਹ ਕੇ ਫਿਰ ਪੂਰੇ ਫਲੌਕ ਦੀ ਬੋਲੀ ਲੱਗਦੀ ਸੀ ਵੀ ਆਹ 6 ਬੈਠੇ ਨੇ, ਦੇਖ ਇਹਨਾਂ ਦਾ ਕੱਦ ਕਾਠ। ਅਤੇ ਪੈਰਾਂ 'ਚ ਜੰਜ਼ੀਰਾਂ ਪਾ ਕੇ ਰਾਤ ਨੂੰ ਬੰਨ੍ਹ ਦਿੰਦੇ ਸੀ ਸੌਣ ਵੇਲੇ। ਇਹ ਇਹਨਾਂ ਦੇਸ਼ਾਂ 'ਚ ਹੋਇਆ 100 ਵਰ੍ਹੇ ਪਹਿਲਾਂ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਇਹ ਰਾਹ ਦਸੇਰੇ ਬਣ ਕੇ ਇਹਦੇ 'ਤੇ ਪੈਰ ਗੱਡ ਕੇ ਖੜੀਏ। ਰਾਜਨੀਤੀ ਜਿੰਨੀ ਮਰਜ਼ੀ ਕਰੀਏ, ਪਰ ਆਪਣਾ ਜੇ ਕੌਮੀਅਤ ਦੀ ਗੱਲ ਕਰਦੇ ਹੋ, ਬਰਾਬਰਤਾ ਦੀ ਗੱਲ ਕਰਦੇ ਹੋ, ਜੋ 400 ਸਾਲਾ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ, ਤਾਂ ਉਹਦੇ 'ਤੇ ਪਹਿਰਾ ਦੇਣ ਦੀ ਖਾਸ ਤੌਰ 'ਤੇ ਸਿੱਖਾਂ ਨੂੰ ਬਹੁਤ ਜ਼ਰੂਰਤ ਆ ਵੀ ਅਸੀਂ ਨਾ ਵੱਧ ਕਰਾਉਣਾ, ਨਾ ਭੈ ਦੇਣਾ, ਨਾ ਭੈ ਲੈਣਾ ਕਿਸੇ ਤੋਂ। ਬਰਾਬਰ ਦਾ ਜ਼ੁਲਮ ਹੈ। ਸੋ ਇਹਦੇ 'ਤੇ ਬੜਾ ਔਖਾ ਹੈ ਇਹ ਗੱਲ ਵੀ ਕਰਨੀ, ਗੱਲ ਕਹਾਉਣੀ ਵੀ ਮੂਹਰੇ। ਸਰ ਬਲਵਿੰਦਰ ਸਿੰਘ ਜੀ, ਲਾਈਨ ਨੰਬਰ 1। ਗਿੱਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਗਿੱਲ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ ਜਿਹੜੀ ਤੁਸੀਂ ਗੱਲ ਕਰ ਰਹੇ ਆ ਕਿਊਬ ਬਾਰੇ ਜੀ। ਇਹ ਕੱਲ ਹੀ ਅਜੇ ਗੱਲ ਹੋਈ ਆ, ਅੱਜ ਦੀਆਂ ਰਿਪੋਰਟਾਂ ਹਮਸਫਰ ਤੇ 20 ਬੰਦੇ ਦੱਸ ਕੇ ਗਏ ਆ ਵੀ ਅਸੀਂ ਬ੍ਰੈਡ ਲੈਣ ਗਏ, ਉਹ ਕਹਿੰਦੇ ਫ੍ਰੈਂਚ ਚ ਬੋਲ ਤਾਂ ਦੇਣੀ ਆ। ਇੱਕ ਮੁੰਡਾ ਕਹਿੰਦਾ ਮੈਂ ਟਰੱਕ ਬਾਰੇ ਪੁੱਛਣ ਗਿਆ, ਮਿੱਟੀ ਪਾਉਣੀ ਸੀ ਘਰ, ਉਹ ਕਹਿੰਦੇ ਫ੍ਰੈਂਚ ਚ ਬੋਲਣੇ ਤਾਂ ਚਲਾ ਗਿਆ। ਕੁਬੈਕ ਚ ਕਿਹੜੇ ਸ਼ਹਿਰ ਚ? ਮੌਂਟਰੀਅਲ ਚ। ਵਾਹ। ਅੱਜ ਹੀ ਅਜੇ ਤਾਂ ਪਹਿਲਾ ਹੀ ਦਿਨ ਆ ਇਹਦਾ। ਬਹੁਤ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਬੋਲ ਰਹੇ ਆ, ਕੋਈ ਨਹੀਂ ਬੋਲ ਰਿਹਾ ਲੀਡਰ। ਇੰਡੀਆ ਦੀਆਂ ਗੱਲਾਂ ਤਾਂ ਕਰਦੇ ਕਿਉਂਕਿ ਇਹਨਾਂ ਨੇ ਕਿਹੜਾ ਜਾਣਾ। ਹਾਂ, ਡਰ ਨਹੀਂ ਨਾ ਜੀ ਹੈ ਉੱਥੇ ਜਾਣੇ, ਨਾਲੇ ਕਹੀ ਚਲੋ ਬੈਠੇ ਇੱਥੇ ਕੁਛ ਕਹੀ ਚਲੋ, ਜਿਹਨੂੰ ਮਰਜ਼ੀ ਕਹੀ ਚਲੋ, ਜਾਣਾ ਹੀ ਨਹੀਂ। ਹਾਂ, ਜਾਣਾ ਹੀ ਨਹੀਂ, ਉੱਥੇ ਮਰੀ ਜਾਣ ਬਸ ਆਪਣਾ ਕੜਾਹ ਦੀ ਪ੍ਰਸ਼ਾਦਾ ਪਾਣੀ ਛਕਿਆ, ਨਾਰੇ ਚਾਰ ਲਾਏ, ਚਲੋ ਘਰ ਨੂੰ। ਕੱਲ ਨੂੰ ਫਿਰ ਰੈਲੀ ਆ, ਸਾਰਿਆਂ ਲੀਡਰਾਂ ਨੂੰ ਕਾਲਾਂ ਕਰ ਕਰਕੇ ਕਹਿ ਰਹੇ ਆ ਬਾਈ ਜੀ ਉੱਥੇ ਪੱਗਾਂ ਵਾਲੇ ਪਹੁੰਚੋ ਡਾਊਨਟਾਊਨ। ਨਹੀਂ, ਕਿਸੇ ਨੇ ਨਹੀਂ ਜਾਣਾ। ਬਿਲਕੁਲ। ਫ੍ਰੈਂਚ ਭਾਸ਼ਾ ਦੇ ਬਾਰੇ ਬਿੱਲ ਪਾਸ ਹੋਇਆ 94 ਸ਼ਾਇਦ, ਜਿਹਦੇ ਵਿੱਚ ਵੱਧ ਗਿਣਤੀ ਫਰਾਂਸ। ਬਾਈ ਜੀ ਇਹ ਤਾਂ ਤੁਸੀਂ ਹੁਣ ਦੀ ਗੱਲ ਕਰਦਾ, ਮੈਂ 97 ਦੀ ਗੱਲ ਕਰਦਾ। 6 ਮਹੀਨੇ ਮੈਂ ਟਰੱਕ 'ਚ ਆਇਆ, ਕੁਬੈਕ ਸਿਟੀ 'ਚ ਅਸੀਂ ਖੋ ਗਏ, ਸਟਾਰਮ ਆ ਗਿਆ ਤੇ ਉੱਥੇ RCMP ਦੀ ਗੱਡੀ 'ਚ ਬੰਦਾ ਆਇਆ, ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਪਹਿਲਾਂ ਜੇ ਫਰਾਂਸੀਸੀ ਬੋਲ ਸਕਦੇ ਹੋ ਤਾਂ ਗੱਲ ਹੋਊ, ਨਹੀਂ ਗੱਲ ਹੁੰਦੀ ਹੈ। 97 ਦੀ ਗੱਲ ਕਰਦਾ ਮੈਂ। ਇਹੀ ਜਿਹੜਾ ਮੁੱਖ ਮੰਤਰੀ ਆ ਜਦੋਂ ਪਹਿਲਾਂ ਆਇਆ ਸੀ ਸ਼ੁਰੂ 'ਚ ਕਹਿੰਦਾ ਸੀ ਮੈਂ ਬੋਰਡ ਵੀ ਦੋ ਬਣਾਉਂਗਾ, ਮੈਂ ਟੂਰਿਸਟ ਨੂੰ ਕਰੂੰਗਾ, ਇਹ ਕਰੂੰਗਾ। ਜਿੱਤਣ ਤੋਂ ਬਾਅਦ ਚਿਹਰਾ ਹੀ ਬਦਲ ਗਿਆ। ਦੇਖ ਲਓ ਕਿੱਥੇ ਬੈਠਾ। ਬਿਲਕੁਲ ਠੀਕ ਹੈ। ਨਹੀਂ, ਬਿਲਕੁਲ ਬਦਲ ਗਿਆ। ਕਹਿੰਦਾ ਪੱਕੇ ਬੋਰਡ ਫ੍ਰੈਂਚ ਕਰ ਦਿਓ। ਆਹ ਗੱਲ ਹੈ, ਇਹ ਗੱਲ ਦਾ ਮੈਂ ਰੌਲਾ ਪਾਉਣਾ, ਜਿਹੜਾ ਮੈਂ ਦੁੱਧ ਦਾ ਸੜਿਆ ਪਾਣੀ ਨੂੰ ਫੂਕਾਂ, ਆਹ ਕਹਾਣੀਆਂ ਨੇ, ਇਹ ਵੀ ਕੈਨੇਡਾ 'ਚ ਹੋ ਰਿਹਾ। ਬਾਈ ਜੀ ਤਾਲਿਬਾਨਾਂ ਕੋਈ ਹਸਪਤਾਲ ਦੇ ਵਿੱਚ ਬੰਦਾ ਬੈਠਾ, ਉਹਨੂੰ ਕਹਿੰਦੇ ਫ੍ਰੈਂਚ ਬੋਲਣੀ ਤਾਂ ਮਰ ਜਾ। ਓਹੋ। ਅਮਰੀਕਾ ਦੇ ਵਿੱਚ 10-12 ਸਾਲ ਪਹਿਲਾਂ ਇੱਕ ਚੈਨੀ ਫੈਮਿਲੀ ਘੁੰਮਣ ਆਈ ਸੀ, ਤਾਂ ਡਾਕਟਰ ਰੋ ਪਿਆ ਸੀ, ਕਹਿੰਦਾ ਇਹਨਾਂ ਨੂੰ ਲੈਂਗੁਏਜ ਨਹੀਂ ਆਈ ਔਰ ਮੈਨੂੰ ਦੱਸ ਨਹੀਂ ਸਕੇ ਕਿੱਥੇ ਦਰਦ ਹੁੰਦੀ ਆ। ਬਿਲਕੁਲ ਠੀਕ ਹੈ। ਮੈਂ ਗਿਲਟੀ ਮੰਨਦਾ ਆਪਣੇ ਆਪ ਨੂੰ, ਮੈਨੂੰ ਚੈਨੀ ਭਾਸ਼ਾ ਨਹੀਂ ਆਉਂਦੀ। ਉਹਦੇ ਯਾਰ ਅੱਜ ਤਾਂ ਤੁਹਾਡੇ ਸਾਹਮਣੇ ਹੋਣ ਡਿਆ, ਉਹ ਕਹਿੰਦਾ ਬੋਲੀ ਜਾਓ। ਨਹੀਂ ਬੋਲਣੀ ਆਉਂਦੀ, ਅਸੀਂ ਨਹੀਂ ਦਵਾਈ ਦੇਣੀ, ਦੌੜ ਜਾ ਤੋਂ। ਗੱਲਾਂ ਤਾਲਿਬਾਨ ਦੀਆਂ ਕਰਦੇ ਆ ਜੀ, ਇੰਡੀਪੈਂਡੈਂਟ ਆ ਜੀ ਇੱਥੇ ਫਲਾਨਾ, ਕੋਈ ਇੰਡੀਪੈਂਡੈਂਟ ਨਹੀਂ ਇੱਥੇ। ਪਹਿਰਾ ਦੇਵਾਂਗੇ ਜੀ ਬਲਵਿੰਦਰ ਸਿੰਘ ਜੀ, ਠੋਕ ਕੇ ਪੂਰਾ ਪਹਿਰਾ ਪੂਰਾ। ਲੀਡਰਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਦੋਂ ਗਰਮੀ ਲੱਗੀ ਨਾ, ਜਿਹੜਾ ਉਹਨੇ ਦਿੱਲੀ ਦੇ ਵਿੱਚ ਦੇਖਿਆ ਨਹੀਂ ਨਾ ਕਿਹੜਾ ਫੌਜੀ ਦਾ ਕਿਹੜਾ ਬੱਸਾਂ ਦਾ ਡਰਾਈਵਰ। ਬਿਲਕੁਲ ਠੀਕ ਹੈ। 13 ਹੀ ਚੱਕੇ ਸੀ ਉਹਨੇ ਇੱਕ ਬੜਿਆ। ਤੁਹਾਡਾ ਬਹੁਤ ਮੈਂ ਕੱਲ ਦਾ ਦੇਖਦਾ, ਮੈਂ ਕਿਹਾ ਭਾਜੀ ਕਹਿੰਦੇ ਆ, ਬਾਕੀ ਤਾਂ ਕੋਈ ਕਹਿੰਦਾ ਹੀ ਨਹੀਂ। ਬਾਕੀ ਤਾਂ ਐਵੇਂ ਟਾਈਮ ਪਾਸ ਕਰਦੇ ਜੀ। ਉਹ ਸੁਖਬੀਰ ਬਾਦਲ ਉੱਧਰ ਚਲਾ ਗਿਆ ਜੀ, ਮਜੀਠਾ ਉੱਧਰ ਚੱਲੇ, ਦੱਸੋ ਹੈ ਤੇ ਤੁਸੀਂ ਜਾਣਾ ਉੱਥੇ। ਥੈਂਕ ਯੂ ਜੀ, ਬਹੁਤ ਧੰਨਵਾਦ ਜੀ ਬਲਵਿੰਦਰ ਸਿੰਘ ਜੀ। ਆ ਦੇਖੋ ਇਹੀ ਗੱਲ ਕਰਦਾ ਹਟਿਆ ਮੈਂ। ਬਿੱਲ 94 ਆ ਜਿਹੜਾ, ਬਿੱਲ 96 ਸੌਰੀ, ਫ੍ਰੈਂਚ ਭਾਸ਼ਾ ਕਹਿੰਦੇ ਵੱਧ ਤੋਂ ਵੱਧ ਵਰਤਣੀ ਹੈ ਫਰਾਂਸ ਆਪਣੇ ਕੁਬੈਕ ਦੇ ਵਿੱਚ। ਆ ਦੱਸ ਕੇ ਗਏ ਨੇ ਸਰਾਰ ਜੀ ਵੀ 20 ਬੰਦੇ ਮੁੜੇ ਨੇ, ਉਹ ਕਹਿੰਦੇ ਜੇ ਫਰਾਂਸੀਸੀ 'ਚ ਤੈਨੂੰ ਬ੍ਰੈਡ ਮੰਗਣੀ ਆਉਂਦੀ ਆ ਤਾਂ ਮਿਲ ਲੈ ਲਾ, ਨਹੀਂ ਡਨ ਹੈ। ਹੁਣ ਮੇਰੇ ਨਾਲ ਫਰੇਜ਼ਰ ਇੰਸਟੀਟਿਊਟ ਤੋਂ ਮਿਸਟਰ ਬੈਨ ਆਈਸਨ ਨੇ, ਜਿਨ੍ਹਾਂ ਨੇ ਇੱਕ ਸਰਵੇਖਣ ਕਰਾਇਆ ਕਿ ਜਿਹਦੇ ਵਿੱਚ ਸੀਨੀਅਰ ਸਿਟੀਜ਼ਨ ਸਾਡੇ 65 ਸਾਲ ਤੋਂ ਉਮਰ ਦੇ ਜਿਹੜੇ ਕੰਮ ਕਰ ਰਹੇ ਨੇ ਹਾਲੇ, ਉਹਨਾਂ ਦੀ ਗਿਣਤੀ ਹਰ ਸਾਲ ਵੱਧ ਰਹੀ ਹੈ। ਉਹਨਾਂ ਨਾਲ ਆਪਾਂ ਅੱਜ ਹੁਣ ਗੱਲਬਾਤ ਕਰਾਂਗੇ ਕਿ ਇਹ ਰੇਸ਼ੋ ਕੀ ਹੈ, ਇਹਦਾ ਰੀਜ਼ਨ ਕੀ ਹੈ, ਇਹ ਕਿਉਂ ਹੋਈ। ਇਹ ਹੈਰਾਨੀ ਦੀ ਗੱਲ ਹੈ। ਇਹਦਾ ਮਤਲਬ ਰਿਟਾਇਰਮੈਂਟ ਏਜ ਜਿਹੜੀ ਹੁਣ ਤੋਂ 10 ਸਾਲਾਂ ਨੂੰ ਆਉਣੀ ਹੈ, ਫਿਰ ਅਸੀਂ 65 ਸਾਲ ਦੀ ਉਮਰ 'ਚ ਰਿਟਾਇਰ ਨਹੀਂ ਹੋਵਾਂਗੇ, ਸੇਵਾ ਮੁਕਤੀ ਨਹੀਂ ਹੋਏਗੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਿਸਟਰ ਆਈਸਨ, ਗੁੱਡ ਮਾਰਨਿੰਗ। Hello, thank you for having me on the show. Thank you for sparing some time for us, and I would like to get more information about changing ratio of working age Canadians, and what you can tell us? Well, what I can say is that there's a lot of important changes happening to the age of Canada's population. And one of them, as most people know, the population is generally getting older. And so what we looked at in this study is what are the implications? What does this mean for the ratio, the number of people who are of working age compared to the number of seniors who are drawing public benefits and things of that nature? And we see that this ratio, the number is changing very quickly. Specifically, without getting too deep into the numbers, a couple decades ago, there was almost 8 people of working age for every senior in the population. As we've gotten older, that has gone down from 8 to about 3.5 today.
So it's less than half now, from 8 to about 3.5. And the data suggests this is just going to keep going to the point where we're down closer to 2, to about 2.3 by mid-century, so around 2050. So we've already seen this trend in past decades, and it's set to continue over time. There's going to be fewer and fewer working-age people for every senior citizen in the country, and this obviously has important implications for government policy and for Canada generally. So we will go to the reasons. So what are the basic reasons? We are declining in population, or we don't get more professional immigrants, or professional immigrants don't get a chance to work in their own profession? What are the reasons? The main reasons that we're seeing is much slower population growth than we used to have. So fewer people entering the workforce to replace people who are becoming older, reaching the age of retirement, and deciding to leave the workforce. That's combined with the fact, I say deciding to leave the workforce, but that is combined with the fact that we have policy incentives that make it very hard, that make it challenging financially for people who are a little bit older to remain and to keep working because of the rate of taxation they face, the loss of benefits, and so on. So there's a combination of challenges: a slower population, slower rate of people entering the workforce, and then the general trend of demographic aging, the average age getting older and more people retiring. So those are the dual factors. Lots of people becoming older and leaving the workforce, combined with fewer people coming in and entering the workforce, and obviously those two things add up and produce this changing dynamic, this changing ratio that I've described a moment ago. I was talking to Mr. Polyev in first hour, and his slogan is out that I will remove the gatekeepers. He was pointing out the associations where someone get in this country to get immigration, his qualification and her work experience to be assessed with concerned associations. Once he get here, he or she have to go for years and years to get certified. Is the reason also? Someone is not getting in their own profession? This is a challenge. Okay. This is a product. So what we looked at in our study is the changing nature of the number of people of working age compared to seniors. But you raise a very important related point, which is because there are fewer people in the working age population for each older person, we need to make sure that the individuals who are in the working age population are as productive as possible and are as able to and as free and able to use their full potential to earn for themselves and thereby to contribute economically to the growth and dynamism of the Canadian economy. So absolutely, because of the things that we see in this study, that makes it all the more important for us to make sure that people who do come to Canada are able, that we give them the best opportunity to succeed, to meet their full potential, and to make use of the skills and talents they have. Absolutely. Increasing the productivity of people who are working is one part of the solution to the challenges that are posed by an aging population. And Mr. Hyson, do you consider in this bulletin our family fabric also? The time in society we are living now, they don't get involved in to get a family, get married, to get kids, and everyone wants to run. They don't want to get obligated. They wanted to live their fullest. That's what they are saying. Reason behind may be inferiority of the finances, expensive livelihood. Is that reason also declining in population? I think that there are the issue that you speak about, the delays in family formation that we see there's a lot of evidence for that, people getting married later, having children later, having relatively fewer children. Those things all contribute to the changing ratio that we describe in this study. There's a lot of causes for these things, and so that's certainly very complex. And certainly, the cost of living is very likely an important contributing factor. So certainly, in terms of the number of people entering the workforce, I think that you're right to identify that may well be one of the reasons for some of the trends that we're seeing. And cost of living. Does there any point you are having in this bulletin? Due to cost of living, someone wants to work 65 plus also because he can't afford on his retirement savings. Is that point also there?
I think that this is very important. And one dimension, one important part of a high cost of living is a high tax burden. And almost nobody in, one of the groups that faces the highest rates of tax for doing more work is older Canadians. They lose old age security amounts for when they work. This can bump them into higher tax brackets. We have a lot of policies that create a higher tax burden for additional work done by older Canadians. And so certainly higher taxes are a major contributor to high cost of living. You're certainly right. And the ones that are faced by older Canadians create terrible incentives for them to remain in the workforce, even if they want to. And this isn't about wanting to make anybody work longer than they want or anything like that. It's about helping people who want to stay in the workforce, who want to keep working, face incentives that make it possible for them to do so without losing out on all of the financial benefits that they would normally accrue. So certainly keeping an eye on all the drivers of cost of living, including taxes, is an important part of the story that we're looking at today. You know, in our friend circle, there are some who are 65 plus. There are some politicians also 65 plus. They wanted to run again. If we ask them, some of them are saying, I would like to serve more. And the working class, he say, I'm very fit. What I'm going to do, sitting home, taking care for our grandkids, and rather than I will sit on driver's seat and driving up to California. Is something behind them also, or they are hiding something in that factor? Still, they want to work? Yes, no, absolutely. We need to, I think, look at economic opportunities for younger and older Canadians as part of this story. I just talked about wanting to make it possible for older Canadians who want to keep working to do so, but also we need to look, given what we've described of a smaller number of working age people for each senior, we need to think about what we can do to create the best incentives for those people to work, to be productive, and to contribute as fully and to enter the workforce with as much success as possible, both to help with government finances, as we're talking about today, but also for their own well-being and prosperity, and to have the most successful and to have the economic lives, so to speak, that we want. So that's both ends that we need to be paying attention to. Are we creating good incentives for older people who want to keep working to do so? And are we creating good opportunities for younger people to have as much success as possible in the workforce so that they can create the careers and prosperity that we want for them and for ourselves? You know, in this pace of life, so much is happening around the world, but we consider only those who impact us personally. So selfishness. So this bulletin, how this is going to impact us, long term or short term? Both, actually. We're already seeing some of the pressure. Certainly, government finances matter to all of us. If our governments aren't sustainable, if over time they continue to run deficits, all that debt needs to be financed, and that's financed by taxpayers. So the fact that we're already seeing significant budget deficits federally and in a lot of provinces, a contributing factor to that, one reason for those ongoing deficits, is that there hasn't been an adequate response to this issue that we're talking about today. Governments haven't been looking carefully enough at what they're spending money on, identifying the lower priority items, and trying to reduce spending or even remove themselves entirely from those areas so that they can remain committed to providing the key core public services that only governments can provide. So the issue is that we're already having trouble balancing our budgets. Many governments across the country aren't. Certainly the federal government is not. So if we're already struggling at this point in the demographic cycle to balance our budgets, how much harder is that going to become in the years and decades ahead, and especially as healthcare expenditures rise at the provincial level? So these are the challenges that we face, and certainly one of the problems, one of the long-term issues is how much of a burden that's going to place on future taxpayers, on young people today who are going to have to help finance not only these programs, but also the interest on debt that the governments accumulate if they're not careful with Canadians' money, and managing government finances becomes even more important to do so prudently when you have an older population and fewer people working to support it. So what are your recommendations to conquer this scenario? Well, a few of them. Firstly, you mentioned things on the front end
for working age people doing everything we can to maximize their productivity. So recognizing that there are fewer people, there are going to be, barring some major change, fewer people working for each senior. What can we do to boost productivity? So as you mentioned, removing barriers to that labor market participation, removing barriers to people working in fields they're qualified to work in. These are all important things to boost productivity of the people who are working and who are of working age already. A second major area is what are we going to do to help healthy older Canadians, but who still want to work? What can we do to take away the barriers that are stopping them from doing that? And there's a lot of government policies that are making it so that if you are 65 and you want to keep working, you get to keep very little of any additional money that you earn. So we need to address those to help offset this changing ratio by allowing healthy and Canadians who are older who want to work stay in the workforce if that's what they want to do. And then thirdly, recognizing that these are going to be a source of pressure on government finances. There's going to be an upward pressure from aging on healthcare costs for us to look at every area of government expenditure and say, how can we do this either more efficiently, or ask ourselves, is this a core issue that government needs to be involved in? And if the answer is no, then pushing those aside, letting the private market deal with those, and focusing government on its key core priorities, such as the provision or ensuring the provision of high quality health care for Canadians, while also providing while also creating the conditions for prosperity. So those, I'd say, are some of the key things governments across the country could do to try and address these challenges. Mr. Eisen, thank you. It is so interesting, and I will elaborate it more in my language. And thank you for your time. Say my hello to Mr. Barua as well. Thank you. I certainly will. Thank you. Thank you. ਮਿਸਟਰ ਬੈਨ ਆਈਸਨ ਫਰੇਜ਼ਰ ਇੰਸਟੀਚਿਊਟ ਤੋਂ, ਤੁਹਾਨੂੰ ਪਤਾ ਬਾਕਸ ਬਰੂਆ ਉਹਨਾਂ ਨੂੰ ਲੈ ਕੇ ਆਇਆ ਸੀ ਮੈਂ ਇੱਕ ਵਾਰ, ਡਾਕਟਰਾਂ ਦੀ ਸ਼ਾਰਟੇਜ 'ਤੇ ਉਹਨਾਂ ਨੇ ਬੜਾ ਕੰਮ ਕੀਤਾ। ਫਰੇਜ਼ਰ ਇੰਸਟੀਚਿਊਟ ਇਹੋ ਜਿਹੇ ਜਿਹੜੇ ਨੇ ਬੁਲੇਟਿਨ ਕੱਢਦਾ ਰਹਿੰਦਾ ਹੈ। ਬਹੁਤ ਵੱਡੀ ਗਿਣਤੀ ਹੈ, 65 ਸਾਲ ਦੀ ਉਮਰ ਤੋਂ ਉੱਪਰ ਲੋਕ ਬਹੁਤ ਕੰਮ ਕਰਨ ਲੱਗ ਗਏ, ਅਤੇ 14% ਜਿਹੜੇ 14 ਬੰਦਿਆਂ ਪਿੱਛੇ ਜਿਹੜਾ ਸ਼ੇਅਰ ਜਿਹੜਾ ਕੈਨੇਡਾ ਦੀ ਪਾਪੂਲੇਸ਼ਨ ਦਾ ਸੀ 15 ਤੋਂ ਓਲਡਰ ਜਿਹੜੇ ਸੀ 65 ਤੋਂ ਸਿਰੇ ਓਲਡ ਸੀ, ਅਤੇ 14 ਤੋਂ 19% ਹੋ ਗਿਆ 2022 'ਚ। ਜੇ 100 ਦੇ ਪਿੱਛੇ 14 ਕੰਮ ਕਰਦੇ ਸੀ, ਹੁਣ 19 ਕੰਮ ਕਰਨ ਲੱਗ ਗਏ 22 'ਚ, ਜਿਹੜਾ ਕਿ 25 ਹੋ ਜਾਣੇ ਨੇ 2050 ਤੱਕ। ਇਹਦਾ ਮਤਲਬ ਖਰਚੇ ਨਹੀਂ ਪੂਰੇ ਹੋ ਰਹੇ, ਮਹਿੰਗਾਈ ਬਹੁਤ ਹੈ। ਕੰਮ ਦੀ ਗੱਲ ਕੀਤੀ, ਜਿਹੜੀ ਉਹਨਾਂ ਦੀ ਪੈਨਸ਼ਨ ਹੈ ਉਹਨਾਂ ਦੀ ਗੱਲ ਕੀਤੀ, ਉਹਨਾਂ ਨੂੰ ਇਹ ਵੀ ਪੁੱਛਿਆ ਵੀ ਬਹੁਤ ਨੇ ਜਿਹੜੇ 65 ਤੋਂ ਬਾਹਰ ਵੀ ਕੰਮ ਕਰਦੇ ਨੇ, ਸਾਡੇ ਭਾਈਬੰਦ ਦੋਸਤ ਮਿੱਤਰ ਪੋਲੀਟੀਸ਼ੀਅਨ ਜਿਹੜੇ ਕਹਿੰਦੇ ਨੇ ਅਸੀਂ ਰਿਫੋਰਮ ਕਰਨਾ, ਅਸੀਂ ਕੰਟਰੀ ਨੂੰ, ਸੂਬੇ ਨੂੰ, ਦੇਸ਼ ਨੂੰ ਵਧੀਆ ਬਣਾਉਣਾ। ਕੋਈ ਫਿਜ਼ੀਕਲ ਕਹਿੰਦਾ ਮੈਂ ਤਕੜਾ ਬਹੁਤ ਹਾਂ, ਘਰੇ ਕੀ ਬਣਾ, ਨਹੀਂ, ਉਹਦੇ ਪਿੱਛੇ ਪੈਸੇ ਲੁਕੇ ਹੋਏ ਨੇ, ਖਰਚੇ ਨਹੀਂ ਪੂਰੇ ਹੁੰਦੇ ਲੋਕਾਂ ਦੇ। ਪਰ ਉਹ ਬਹਾਨਾ ਹੁਣ ਕਿਵੇਂ ਮਨ ਨੂੰ ਠੁੰਮਣਾ ਦਈਏ ਵੀ ਨਹੀਂ ਯਾਰ ਘਰੇ ਵੀ ਕੀ ਕਰਨਾ। ਇਸ ਤਰ੍ਹਾਂ ਨਹੀਂ ਹੈ, ਘਰੇ ਨਹੀਂ ਕੀ ਕਰਨਾ, ਅੱਜ ਵਿਹਲਾ ਕਰੋ, ਅੱਜ ਇਹ ਕਰਨ ਨੂੰ ਬਹੁਤ ਕੁਛ ਹੈ। ਕਿਤੇ ਦੁਨੀਆ ਮੁੱਕ ਗਿਆ ਕੰਮ, ਨਾਵੋ ਧੋਵੋ, ਜਿੰਮ ਜਾਓ, ਦੁਨੀਆ ਘੁੰਮੋ, ਚੰਗਾ ਖਾਓ, ਸੌਵੋ, ਆਨੰਦ ਕਰੋ, ਪਰ ਨਹੀਂ ਹੋਣਾ। ਜਾਨੂੰ ਆਪਾਂ ਪੈਂਟਾਂ ਦੇ ਹੋਣਾ ਅੱਜ ਤੋਂ 11-12 ਸਾਲਾਂ ਨੂੰ ਇਹ ਗਿਣਤੀ ਹੋਰ ਵੱਧ ਜਾਣੀ ਹੈ। ਅਤੇ ਉਹਦੇ ਬਾਅਦ ਤੁਹਾਡੀ ਓਲਡ ਏਜ ਪੈਨਸ਼ਨ, ਜਿਹਦੇ ਵਿੱਚ $150 ਹੈ ਓਲਡ ਏਜ ਪੈਨਸ਼ਨ ਦਾ, ਉਹ ਸਪਲੀਮੈਂਟ ਆ ਜਿਹੜਾ ਨਾਲ 11-1200 ਆਉਂਦਾ, ਸਪਲੀਮੈਂਟ ਕਦੇ ਵੀ ਬੰਦ ਸਰਕਾਰਾਂ ਕਰ ਸਕਦੀਆਂ। ਪੈਸੇ ਮੁੱਕ ਗਏ, ਘਾਟੇ 'ਚ ਗਏ ਤਾਂ ਖਤਮ। ਕੰਮ ਵਾਲੀ ਪੈਨਸ਼ਨ ਆ ਜਿਹੜੀ ਯੂਨੀਅਨ ਦੀ ਪੈਨਸ਼ਨ ਆ ਜਿਨ੍ਹਾਂ ਦੀ, ਉਹ ਜ਼ਰੂਰ ਬਚਤ 'ਚ ਰਹਿਣਗੇ। ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਓਲਡ ਏਜ ਪੈਨਸ਼ਨ ਆ ਜਿਹੜੀ, ਉਹ ਕਦੇ ਵੀ ਘਟ ਸਕਦੀ ਹੈ। ਸਪਲੀਮੈਂਟ ਇੱਕ ਅਲੱਗ ਚੀਜ਼ ਆ, ਓਲਡ ਏਜ ਪੈਨਸ਼ਨ ਅਲੱਗ ਚੀਜ਼ ਹੈ। ਸੋ ਗੱਲਬਾਤ ਚੱਲ ਰਹੀ ਸੀ ਜੀ ਸੀਨੀਅਰ ਫੈਲੋ ਬੈਨ ਆਈਸਨ ਦੇ, ਉਹਨਾਂ ਦੇ ਨਾਲ। ਇਹ ਕਾਲਰ ਨੇ ਕੋਈ ਗੱਲਬਾਤ ਕਹਿਣੀ ਚਾਹੁੰਦੇ ਨੇ। ਲਾਈਨ ਨੰਬਰ 1, ਹੈਲੋ। ਸੋ ਇਹ ਅਗਲੇ ਹਿੱਸੇ ਦੇ ਵਿੱਚ ਇਸ 'ਤੇ ਮੈਂ ਕੁਝ ਸਮਾਂ ਖਬਰਾਂ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਵਾਕਿਆ ਹੀ ਤੁਸੀਂ ਆਲੇ ਦੁਆਲੇ ਆਪਣੇ ਵੇਖਦੇ ਹੋ ਵੀ 65 ਸਾਲ ਤੋਂ ਵੱਧ ਉਮਰ ਦੇ ਜਿਹੜੇ ਨੇ ਤੁਹਾਡੇ ਰਿਸ਼ਤੇਦਾਰ, ਭੈਣ ਭਾਈ, ਦੋਸਤ ਆਲੇ ਦੁਆਲੇ ਕੰਮ ਕਰਦੇ ਨੇ, ਅਤੇ ਉਹਨਾਂ ਦਾ ਕਾਰਨ ਕੀ ਹੈ? ਰਿਟਾਇਰ ਕਿਉਂ ਨਹੀਂ ਹੋ ਰਹੇ? ਲੋਭ ਆ ਕਿਤੇ ਜਾਂ ਫਿਰ ਜ਼ਰੂਰਤ ਆ ਕਿਤੇ? ਕਾਰਨ ਕੀ ਹੈ? ਖਬਰਾਂ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਦਾ।
604 204 0600। 65 ਸਾਲ ਤੋਂ ਵੱਧ ਉਮਰ ਦੇ ਵਿੱਚ ਸੇਵਾ ਮੁਕਤੀ ਦੀ ਉਮਰ 65 ਸਾਲ ਹੈ। ਉਹ ਹਾਲੇ ਵੀ ਕਿਉਂ ਲੋਕ ਕੰਮ ਕਰ ਰਹੇ ਨੇ? ਮੈਂ ਨਾ ਹੁਣ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਕਿ ਯਾਰ 65 ਸਾਲ ਦੀ ਉਮਰ ਤੋਂ ਬਾਅਦ ਕੰਮ ਕਰਨ ਵਾਲਿਆਂ ਦੀ ਤੁਸੀਂ ਵੀ ਲਾਈਨ 'ਚੋਂ, ਜੇ ਕਰਨਾ ਹੈ ਤਾਂ ਕਿਉਂ ਕਰਨਾ ਹੈ ਤੇ ਕੌਣ ਕਰ ਰਹੇ ਨੇ? ਲਾਈਨ ਨੰਬਰ 1 ਤੁਸੀਂ 에ਅਰ ਤੇ ਹੋ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪੈਰੀ ਬਹਿਣਾ। ਓ ਬਾਈ ਜੀ ਗੋਗੀ ਜੀ। ਹਾਂਜੀ ਭਾਜੀ ਮੈਂ ਕਿਹਾ ਤੁਸੀਂ ਤਾਂ ਵੱਡੇ ਹੋ ਜੀ, ਪਰ ਤੁਹਾਨੂੰ ਅੱਜ ਤਾਂ ਕਹਿੰਦੇ ਵੀ ਤੁਹਾਡਾ ਰੈਗੂਲਰ ਪ੍ਰੋਗਰਾਮ ਜਿਹੜਾ ਚੱਲਦਾ ਉਹ ਤਾਂ ਹੈਗਾ ਹੀ ਆ। ਹਾਂਜੀ, ਪਰ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਹਾਨੂੰ ਜੀ ਆਇਆਂ, ਕਿਉਂਕਿ ਉਨਾ ਹੀ ਪਿਆਰ ਤੁਹਾਨੂੰ ਅਸੀਂ ਦੇਵਾਂਗੇ ਜੀ, ਟੈਨਸ਼ਨ ਨਹੀਂ ਲੈਣੀ। ਪਰ ਨਿੰਮੀ ਭੈਣ ਜੀ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਨਹੀਂ ਲੈ ਸਕਦਾ ਜੀ, ਬਿਲਕੁਲ ਨਹੀਂ ਬਾਈ ਜੀ ਸੌਰੀ, ਮੈਨੂੰ ਨਾ ਇਹ ਪਤਾ ਨਹੀਂ ਮੂੰਹੋਂ ਨਿਕਲ ਗਈ ਗੱਲ। ਸੱਚ ਆ ਗੱਲ ਇਹ ਸੱਚ ਆ। ਅਸੀਂ ਕਹਿੰਦੇ ਆ ਉਹਨਾਂ ਨੂੰ ਬਈ ਤੁਹਾਡੀ ਜਗ੍ਹਾ ਨਹੀਂ ਲੈ ਸਕਦਾ ਕੋਈ। ਬਾਈ ਪਰ ਜਿਹੜਾ ਜੇ ਅਸੀਂ ਐਂ ਕਹੀਏ ਵੀ ਤੁਹਾਡੀ ਜਗ੍ਹਾ ਕੋਈ ਲੈ ਲੂਗਾ, ਉਹਦੇ ਚ ਵੀ ਨਹੀਂ ਗੋਗੀ ਜੀ, ਉਹਨਾਂ ਨੇ ਕੁਛ ਸਮਾਂ, ਕਿਉਂਕਿ ਉਹ ਵੋਟਾਂ ਕਰਕੇ ਉਹਨਾਂ ਨੂੰ 10 ਤੋਂ 1 ਮੈਂ ਸ਼ੋਅ ਕਰਿਆ ਕਰਨਾ ਉਹਨਾਂ ਦਾ, ਤੇ ਜਾਂ ਫਿਰ ਉਹ ਵੋਟਾਂ ਤੋਂ ਬਾਅਦ ਫਿਰ ਵਾਪਸ ਆ ਜਾਣਗੇ। ਬਾਈ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਦੇਖ ਲਓ ਜਦੋਂ ਤੇ ਤੁਸੀਂ ਜੁੜੇ ਹੋ ਵੀ ਸ਼ੇਰੇ ਪੰਜਾਬ ਜ਼ਿੰਦਾਬਾਦ। ਹਾਂ ਥੈਂਕ ਯੂ। ਇਹ ਆਪਾਂ ਨੇ ਹੁਣ ਇਹ ਨਵਾਂ ਤੱਕਿਆ ਕਲਾਮ ਸ਼ੁਰੂ ਕਰ ਦੇਣਾ ਜੀ। ਓਕੇ ਗੋਗੀ ਜੀ। ਨਿੰਮੀ ਭੈਣ ਜੀ ਨੂੰ ਯਾਦ ਕਰਕੇ ਇਹਨਾਂ ਦੀ ਜਿੱਤ ਦਾ ਸਿਹਰਾ ਇਹਨਾਂ ਨੂੰ ਆਪਾਂ ਪਹਿਲਾਂ ਹੀ ਮੰਨ ਦੇਣਾ ਜੀ ਇਹਨਾਂ ਦਾ। ਧੰਨਵਾਦ ਗੋਗੀ ਜੀ, ਧੰਨਵਾਦ। ਥੈਂਕ ਯੂ ਬਾਈ ਜੀ, ਥੈਂਕ ਯੂ। ਅੱਛਾ, ਉਮਰ ਜਿਹੜੀ ਮੈਂ ਕਹਿ ਰਿਹਾ, ਜਿਹੜਾ ਆਹ ਬੁਲੇਟਿਨ ਆਇਆ ਫਰੇਜ਼ਰ ਇੰਸਟੀਚਿਊਟ ਤੋਂ ਬਈ 65 ਸਾਲ ਦੀ ਉਮਰ ਤੋਂ ਵੱਧ ਦੇ ਬੰਦੇ ਬਹੁਤ ਕੰਮ ਕਰਨ ਲੱਗ ਗਏ। ਇਹ ਕੀ ਗੱਲ, ਕਹਾਣੀ ਕੀ ਬਣੂਗੀ ਫਿਰ? ਇਹ ਕਾਰਨ ਕੀ ਹੋ ਗਿਆ? ਕੀ ਸ਼ੌਕ ਦੇ ਨਾਲ ਕਰਦੇ ਨੇ? ਮੈਂ ਨਾ ਆਲੇ ਦੁਆਲੇ, ਮੈਨੂੰ ਪਤਾ ਉਹ ਮਜਬੂਰੀ ਹੁੰਦੀ ਆ ਕਿਤੇ। ਜੇ ਤੁਹਾਡੇ ਦੋਸਤਾਂ 'ਚ ਰਿਸ਼ਤੇਦਾਰਾਂ 'ਚ ਕਿਸੇ ਨੂੰ ਕਹੋ ਵੀ ਯਾਰ ਤੂੰ ਹੁਣ ਸੇਵਾ ਮੁਕਤੀ, ਉਹ ਕਹਿੰਦਾ ਨਾ ਘਰੇ ਕੀ ਕਰਨਾ, ਕਮਲਾ ਹੋ ਗਿਆ ਤੂੰ ਯਾਰ, ਘਰੇ ਕੀ ਕਰਨਾ, ਬਾਹਰ ਜਾਂਦੇ ਆ, ਗੇੜਾ ਕੱਢਦੇ ਆ, ਘਰੇ ਤਾਂ ਬੁੜਾ ਹੋ ਜੂ ਮੈਂ, ਬਿਮਾਰ ਹੋ ਜੂ ਮੈਂ। ਕਈ ਬਿਮਾਰ ਹੋਣਾ ਕਹਿੰਦੇ ਨੇ। ਹਰ ਇੱਕ ਦਾ ਆਪਣਾ ਆਪਣਾ ਜਿਹੜਾ ਕੰਮ ਹੈ ਬਈ ਉਹ ਕੀ ਕਰਨਾ ਚਾਹੁੰਦਾ। ਪੁਰੇਵਾਲ ਜੀ ਤੁਸੀਂ 에ਅਰ ਤੇ ਹੋ। ਪੁਰੇਵਾਲ ਜੀ ਲਾਈਨ ਕੱਢ ਗਏ। ਅੱਜ ਮੈਨੂੰ ਲੱਗਦਾ ਭੁਲੇਖਾ ਵੀ ਤੁਹਾਨੂੰ ਪੈਣਾ ਹਲੇ ਵੀ ਨਿੰਮੀ ਜੀ ਨਾਲ ਗੱਲ ਕਰਨੀ ਹੈ, ਤੇ ਪਰ ਮੇਰੇ ਖਿਆਲ ਉਹ ਦੱਸ ਕੇ ਗਏ ਨੇ ਆ ਕੇ ਆਪਣੇ ਸਮੇਂ 'ਚ ਕੁਛ ਦਿਨ ਲੱਗਣਗੇ ਸਹੀ ਹੋਣ ਨੂੰ। ਤੇ ਫਰੀਵੇ ਮਾਜਦਾ 104 ਤੇ 154 ਤੇ 0.5% ਤੇ ਤੁਹਾਨੂੰ ਗੱਡੀਆਂ ਜਿਹੜੀਆਂ ਮਿਲਣੀਆਂ, ਤੇ ਉਹ ਫਰੀਵੇ ਮਾਜਦਾ ਤੋਂ ਮਿਲ ਸਕਦੀਆਂ। ਐਜੈਕਸ ਕਾਰ ਆਫ ਦਾ ਈਅਰ ਉਹਨਾਂ ਨੂੰ ਅਵਾਰਡ ਮਿਲਿਆ ਹੋਇਆ ਜੀ। freewayMazda.ca ਮਾਜਦਾ ਦੀਆਂ ਗੱਡੀਆਂ ਖਰੀਦੋ। ਜੈਰੀ ਬਰਾੜ 604 762 8899, ਬੈਸਟ ਡੀਲ ਔਨ ਬੈਸਟ ਰੇਟ 604 7628 8889। ਜੈਰੀ ਬਰਾੜ। ਹਰਦਿਆਲ ਨਾਗਰਾ ਜੀ ਤੁਸੀਂ 에ਅਰ ਤੇ ਹੋ। ਗਿੱਲ ਸਾਹਿਬ ਸਾਨੂੰ ਪਿਆਰ ਵੀ ਸਤਿ ਸ੍ਰੀ ਅਕਾਲ ਜੀ। ਉਹ ਯਾਰ ਕਿਉਂ ਬੁੱਢੇ ਨੂੰ ਮਾਰ ਲਗੇ ਹੋ? ਇਹ ਕੰਮ ਕਰਦੇ ਥੋੜੇ ਚੰਗੇ ਨਹੀਂ ਲੱਗਦੇ। ਕਰੋ ਜੀ ਕੰਮ ਕਰੋ। ਫਿਰ ਦੇਖੋ 8 ਘੰਟੇ 24 ਘੰਟੇ ਹੁੰਦੇ ਨਾ। 24 ਘੰਟੇ 8 ਘੰਟੇ ਹੁੰਦੇ ਸੌਣ ਦੇ। ਅੱਛਾ 8 ਘੰਟੇ ਹੁੰਦੇ ਕੰਮ ਕਰਨ ਦੇ। ਅੱਛਾ ਜੀ 8 ਘੰਟੇ ਹੁੰਦੇ ਫੰਕਸ਼ਨ ਕਰਦੇ ਵੀ ਤਾਂ। ਤੇ ਬੁੱਢੇ ਨੂੰ ਕਰਦੇ ਹੋ ਕੰਮ ਯਾਰ, ਤੁਹਾਡਾ ਕੋਈ ਥੋੜ ਲੈਂਦੇ ਕੁਛ? ਤੁਸੀਂ ਕੰਮ ਕਰਦੇ ਹੋ? ਮੈਂ ਕਰਦਾ, ਮੈਂ ਰੋਜ਼ ਜਾਂਦਾ 8 ਘੰਟੇ ਰੋਡ ਤੇ ਹੁੰਦਾ। ਨੌਕਰੀ ਕਰਨ ਦੀ ਮੈਂ ਗੱਲ ਕਰਦਾ। ਨੌਕਰੀ ਕਰਦੇ ਹੋ? ਨੌਕਰੀ ਮੈਂ ਤਾਂ ਨੌਕਰ ਰੱਖਿਆ ਹੋਇਆ, ਮੇਰੇ ਕਈ ਆ। ਹਾਂ ਬਸ ਫਿਰ ਆਪਣੀ ਗੱਲ ਆਪ ਨਾ ਕਹੋ ਕੰਮ ਕਰਦੇ ਹੋ। ਫਿਰ ਉਹ ਵੀ ਕੰਮ ਹੀ ਆ। ਹਾਂ ਵੈਸੇ ਠੀਕ ਆ, ਰੇਡੀਓ ਸੁਣਨਾ, ਕਾਲ ਕਰਨੀ, ਉਹ ਵੀ ਇੱਕ ਕੰਮ ਹੈ। ਸ਼ਾਹ ਮਨਪ੍ਰੀਤ ਸਿੰਘ ਮਾਨ ਕੈਲੀਫੋਰਨੀਆ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਪ੍ਰੋਗਰਾਮ ਜਾਂਦਾ। ਪਹਿਲਾਂ ਤਾਂ ਨਿੰਮੀ ਜੀ ਬਾਰੇ ਮੈਂ ਉਦੋਂ ਹੀ ਕਾਲ ਕੀਤੀ ਸੀ, ਪਰ ਉਹ ਕਹਿੰਦੇ ਲਾਈਨਾਂ ਨਹੀਂ ਹਜੇ ਅਸੀਂ ਖੋਲੀਆਂ। ਪਰ ਭਾਜੀ ਆਪਾਂ ਕਹਿ ਦਿੰਦੇ ਆ ਜੀ ਫਲਾਣਾ ਮਰਦ ਜੀ, ਫਲਾਣਾ ਸ਼ੇਰ। ਪਰ ਨਿੰਮੀ ਜੀ ਦੀ ਮੈਂ ਇੱਕ ਸਿਫਤ ਕਰਨੀ ਚਾਹੂੰਗਾ, ਗਿੱਲ ਸਾਹਿਬ ਜਿੱਥੇ ਖੜ ਜਾਂਦੇ ਨੇ ਨਾ ਉਹ ਲਾਸਟ ਤੱਕ ਨਿਭਾਉਂਦੇ ਨੇ। ਅਸੀਂ ਸਾਡਾ ਫਰਜ਼ ਆ ਅੱਜ ਕਿ ਅਸੀਂ ਉਹਨਾਂ ਨੂੰ ਸ਼ੇਰ ਦਾ ਸਵਾ ਸ਼ੇਰ ਮੋੜੀਏ। ਜੇ ਅੱਜ ਉਹ ਇਲੈਕਸ਼ਨ 'ਚ ਖੜ ਰਹੇ ਨੇ, ਸਾਡਾ ਫਰਜ਼ ਆ ਅਸੀਂ ਉਹ ਅਦਾ ਕਰੀਏ, ਚਾਹੇ ਕੈਂਟ ਵਾਲੇ ਨੇ, ਸਰੀ ਵਾਲੇ ਨੇ, ਕਿਤੇ ਵਾਲੇ ਵੀ ਨੇ। ਕਿਉਂਕਿ ਜਦੋਂ ਤੁਸੀਂ ਇਲੈਕਸ਼ਨ 'ਚ ਖੜੇ ਸੀ ਗਿੱਲ ਸਾਹਿਬ, ਅਸੀਂ ਦੇਖਦੇ ਹਾਂ, ਸਾਨੂੰ ਸਾਰੇ ਬੰਦਿਆਂ ਦੇ ਚਿਹਰੇ ਵੀ ਪਤਾ, ਸਾਨੂੰ ਕੱਪੜੇ ਵੀ ਪਤਾ ਕਿਹੜੇ ਬੰਦੇ ਦੇ ਕਿਹੜੇ ਪਾਏ ਸੀ, ਤੇ ਪੁੱਛੀ ਵਾਲਿਆਂ ਦਾ ਵੀ ਪਤਾ,
ਜਿਹੜੇ ਨਾਲ ਖੜੇ ਸੀ ਭੱਜੇ, ਨਾਲੇ ਦੇਖੋ 900 ਮੀਲ ਤੇ ਬੈਠਿਆ ਸੀ, ਸਾਨੂੰ ਉਹ ਵੀ ਪਤਾ, ਪਰ ਲਾਸਟ ਮੇਰਾ ਪਿਓ ਵਾਲਾ ਕਰ ਗਏ ਸੀ। ਮੈਂ ਕਹਿੰਦਾ ਨਵਾਈ ਆ ਭਾਈ, ਇਹੀ ਫਿਰ ਹੁੰਦਾ ਜਿੱਥੇ ਖੜ ਗਏ। ਗਿੱਲ ਸਾਹਿਬ ਅੱਜ ਬੇਨਤੀਆਂ ਦੋ ਨੇ, ਜਿਹੜੀ ਤੁਸੀਂ 60-65 ਸਾਲ ਵਾਲੀ ਗੱਲ ਕਰਦੇ ਹੋ ਨਾ, ਜਿਹੜੇ ਹੁਣ ਮੁੰਡੇ 40-40 ਲੱਖ ਲਾ ਕੇ ਆ ਰਹੇ ਨੇ ਗਿੱਲ ਸਾਹਿਬ, ਉਹ ਤਾਂ ਕੰਮੇ ਨਹੀਂ ਕਰਦੇ। ਪਹਿਲਾਂ ਤਾਂ ਉਹਨਾਂ ਨੂੰ ਪੁੱਛੋ ਕਾਹਦੇ ਚ ਮਹਾਰਤ ਹਾਸਲ ਹੈ, ਉਹ ਕਹੂਗਾ ਹਾਸਲ ਤਾਂ ਖੇਤੀ ਉਹ 25 ਏਕੜ ਤੋਂ ਘੱਟ ਕੋਈ ਵੀ ਨਹੀਂ ਕਹਿੰਦਾ ਗਿੱਲ ਸਾਹਿਬ। ਅੱਛਾ ਬਾਈ ਜੀ, ਤੁਹਾਡੇ ਆਲੇ ਦੁਆਲੇ ਇੱਕ ਮੈਂ ਮਾਨ ਸਾਹਿਬ ਸੁਣਦਾ, ਜਿਹੜੇ ਮੁੰਡੇ ਤੁਹਾਡੇ ਆਉਂਦੇ ਆ, ਵਰਕ ਪਰਮਿਟ ਵਗੈਰਾ ਮਿਲ ਜਾਂਦਾ, ਟਰੱਕਿੰਗ ਕਰਨ ਲੱਗ ਜਾਂਦੇ ਆ ਯਾਰ, ਉਹ ਘਰ-ਬਾਰ ਲੈ ਲੈਂਦੇ ਆ, ਕਿਉਂਕਿ ਜੇ ਹੁਣ ਇੱਕ 22 ਲੱਖ ਦੀ ਚੀਜ਼ ਆ, ਇੱਕ 4 ਲੱਖ ਦੀ ਚੀਜ਼ ਹੈ, ਡਿਪੈਂਡ ਕਰਦਾ ਤੁਸੀਂ ਕਿੱਥੇ ਰਹਿੰਦੇ ਹੋ। ਫਿਰ ਵੀ ਅਮਰੀਕਾ ਸਾਡੇ ਨਾਲੋਂ ਬਹੁਤ ਸਸਤਾ, ਕਮਾਈ ਵੱਧ ਹੈ। ਤੁਹਾਡੇ ਜਿਹੜੀ ਤੁਸੀਂ ਆਲੇ ਦੁਆਲੇ ਵੇਖਦੇ ਹੋ ਮਾਨ ਸਾਹਿਬ ਆਪਣੇ, ਵੀ 65 ਸਾਲ ਤੋਂ ਉੱਪਰ ਦੇ ਬੰਦੇ ਕੰਮ ਕਰਦੇ ਆ ਹਾਲੇ? ਜੀ ਉਹੀ ਕਰਦੇ ਨੇ, ਜਿਹੜੇ ਯੰਗ ਨੇ ਤਾਂ ਕਰਦੇ ਹੀ ਨਹੀਂ ਜੀ, ਇਹ ਤਾਂ ਸਿੱਧੇ ਟਰੱਕ ਤੇ ਕਾਲੀਆਂ ਐਨਕਾਂ ਕੈਪ, 3 ਰਿਸ਼ਤੇ ਨੇ, ਚੌਥੀ ਇਹਨਾਂ ਨੇ ਕਾਰ ਲੈਣੀ ਹੈ ਜਿਹੜੀ ਡਬਲ ਪਾਰਕਿੰਗ 'ਚ ਲੱਗੇ। ਇਹਨਾਂ ਨੇ ਇਹ ਨਹੀਂ ਦੇਖਣਾ ਕਿ ਜਿੰਨੀ ਵਰਕ ਪਰਮਿਟ ਨਹੀਂ ਆਉਂਦਾ ਉਨੀ ਦੇਰ ਅਸੀਂ ਲਾਇਸੈਂਸ ਨਹੀਂ ਲੈ ਸਕਦੇ, ਅਸੀਂ ਜਾ ਨਹੀਂ ਸਕਦੇ, ਅਸੀਂ ਜਿਹੜਾ ਕੰਮ ਮਿਲਦਾ ਕਰ ਲਈਏ। ਭਾਈ ਜੇ ਉਹ ਹੁਣ ਸਾਲ ਕੁ ਦੇ ਵਿੱਚ ਆਉਂਦਾ, ਇਹ ਫੋਨ ਹੀ ਨਹੀਂ ਛੱਡਦੇ। ਸਿਫਾਰਿਸ਼ ਹਰ ਮਹੀਨੇ ਸਿਫਾਰਿਸ਼ ਆਉਂਦੀ ਆ, 2 ਬੰਦੇ ਰੱਖ ਲਓ ਜੀ, 1 ਰੱਖ ਲਓ, ਭੇਜ ਦਿਓ। ਹੁਣ ਜਵਾਬ ਦੇਣੋਂ ਹਟ ਗਏ, ਫਿਰ ਅਗਲੇ ਨੂੰ ਕਹਿੰਦਾ ਵੀ ਲੈ ਆਈ ਜਾ ਕੇ ਕੰਮ। ਸਾਡੇ ਜਾਂ ਤਾਂ 50-55 ਤੋਂ ਉੱਪਰ ਵਾਲਾ ਰਿਸਪੌਂਸਿਬਿਲਿਟੀ ਨਾ ਕਰਦਾ। ਯੰਗ ਮੁੰਡੇ ਜਿਹੜੇ ਸਾਡੇ ਆਉਂਦੇ ਨੇ, ਉਹ ਤਾਂ ਕਹਿੰਦੇ ਨੇ ਬਾਈ ਜੀ ਮੈਂ ਹੈਰਾਨ ਹੋ ਗਿਆ, ਕਹਿੰਦਾ ਯਾਰ ਕੈਂਪ 'ਚ ਬਾਈ ਬੜਾ ਵਧੀਆ ਆਰਾਮ ਸੀ। ਮੈਂ ਕਿਹਾ ਯਾਰ ਤੁਹਾਡੇ ਘਰਦਿਆਂ ਨੇ ਜ਼ਮੀਨਾਂ ਵੇਚ ਕੇ ਤੁਹਾਨੂੰ ਚਾੜਿਆ, ਕੋਈ ਇੰਨਾ 50 ਲੱਖ ਹੋ ਗਿਆ ਬਾਈ ਜੀ ਰੇਟ ਹੁਣ, ਪਰ ਇਹ ਕੰਮ ਕਰਕੇ ਨਹੀਂ ਰਾਜੀ। ਇਹ ਤਾਂ ਸਿੱਧਾ ਟਰੱਕ ਤੇ ਜਾਣਾ ਚਾਹੁੰਦੇ ਨੇ, ਟਰੱਕ 'ਚ ਜਾ ਕੇ ਕਾਮਯਾਬ ਹੋ ਜਾਂਦੇ ਨੇ। ਉਹਦਾ ਵੀ ਤੁਹਾਨੂੰ ਪਤਾ ਹੀ ਆ ਹੁਣ ਕੀ ਹਾਲ ਕੀਤਾ। ਆਹ ਹੁਣ ਦੁਨੀਆ ਦੇ ਵਿੱਚ ਸਾਡੀ ਮੂਵੀ ਰਿਲੀਜ਼ ਹੋਈ ਹੋਈ ਆ ਕੱਲ, ਯੂਰਨ ਕੀ ਕਰਦਾ, ਉਧਰ ਵੀ ਇਹੀ ਕੁਛ ਹੈ। ਹਾਂਜੀ ਗਿੱਲ ਸਾਹਿਬ, ਇਹ ਤਾਂ ਚਲੋ ਆਪਾਂ ਸਾਰਿਆਂ ਦੀ ਹੋ ਗਈ। ਅੱਜ ਸਾਡੀ ਇੱਕ ਦੋਸਤ ਨੇ ਮੇਰੇ, ਬਲਜਿੰਦਰ ਸਿੰਘ ਔਲਖ, ਉਹਨਾਂ ਦੀ ਧੀ ਰਾਣੀ ਦੀ ਅੱਜ ਗ੍ਰੈਜੂਏਸ਼ਨ ਹੈ। ਅਰਸ਼ਪ੍ਰੀਤ ਕੌਰ ਔਲਖ ਬਾਈ ਜੀ, ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ। ਉਹ ਵੀ ਤਾਂ ਕਰਕੇ ਤੁਹਾਡੇ ਪ੍ਰੋਗਰਾਮ 'ਚ, ਤੁਸੀਂ ਵੀ ਤੁਹਾਨੂੰ ਦੇਖ ਕੇ ਸਿੱਖਿਆ ਸੀ, ਧੀਆਂ ਨੂੰ ਸਪੋਰਟ ਕਰੋ। ਜੋ ਧੀਆਂ ਨੂੰ, ਚਾਹੇ ਨੂੰਹਾਂ ਨੇ ਧੀਆਂ ਨੇ, ਜੋ ਸਪੋਰਟ ਕਰਦੇ ਨੇ ਪਰਿਵਾਰ, ਉਹਨਾਂ ਦਾ ਸਦਾ ਹੀ ਔਰ ਐਰੋ ਉੱਪਰ ਹੀ ਜਾਂਦਾ ਬਾਈ ਜੀ। ਜਿਹੜੇ ਨਹੀਂ ਕਰਦੇ ਫਿਰ ਉਹਨਾਂ ਦਾ ਸਭ ਕੁਛ। ਬਾਈ ਜੀ ਥੈਂਕ ਯੂ ਸੋ ਮਚ ਗਿੱਲ ਸਾਹਿਬ। ਅੱਜ ਪ੍ਰੋਗਰਾਮ ਤੁਸੀਂ, ਮੈਂ ਕਹਿਣਾ ਵੀ ਆਪਣੇ ਭੈਣ ਜੀ ਹੋਣੀ ਜਿੱਤਣ, ਪਰ ਸਾਨੂੰ ਜਿੰਨਾ ਚਿਰ ਮਿਲਿਆ ਇਹ ਸਾਡੇ ਲਈ ਬਹੁਤ, ਅਸੀਂ ਤੁਹਾਡਾ ਲਾਹਾ ਲਾਵਾਂਗੇ। ਹੁਣ ਸਾਡੇ ਬਾਹਰਲੇ ਵੀਰਾਂ ਨੂੰ 15 ਮਿੰਟ 'ਚ ਆਪਾਂ ਆਪਣਾ ਟਾਈਮ ਲਿਆ ਕਰੀਏ। ਗਿੱਲ ਸਾਹਿਬ ਤੁਸੀਂ ਕਹਿੰਦੇ ਹੋ ਐਡ ਦੀ ਬਹੁਤ ਦੂਰ ਸੁਣਦੇ ਨੇ। ਜੇ ਕਿਸੇ ਨੂੰ ਸ਼ੱਕ ਹੋਵੇ ਮੈਂ ਤੁਹਾਡੇ ਪੇਜ ਤੇ ਪਾ ਦਿੰਦਾ ਬਾਈ ਜੀ, ਇਹ ਕੁੜਤੇ ਪਜਾਮੇ ਵਾਲੇ ਦਿਨ 2-3 ਮੈਸੇਜ ਆਏ ਵੀ ਸਾਨੂੰ ਦੱਸੋ, ਕਿਉਂਕਿ ਲੋਕੀ ਬਾਈ ਜੀ ਤੁਹਾਡਾ ਸਟਾਈਲ ਅਪਣਾਉਣਾ ਚਾਹੁੰਦੇ ਨੇ, ਤੁਹਾਡੀ ਗੱਲਬਾਤ ਸਿੱਖਦੇ ਹਾਂ ਅਸੀਂ ਤੁਹਾਡੇ ਗਿੱਲ ਸਾਹਿਬ। ਇਹ ਕੋਈ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ। ਆਈ ਸਲੂਟ ਯੂ ਭਾਈ, ਸਤਿ ਸ਼੍ਰੀ ਅਕਾਲ ਜੀ। ਮਾਨ ਸਾਹਿਬ ਥੈਂਕ ਯੂ। ਜੈਰੀ ਬਰਾੜ 604-762-8899, ਬੈਸਟ ਡੀਲਰ ਔਨ ਬੈਸਟ ਰੇਟਸ 6047628889। ਜੈਰੀ ਬਰਾੜ, ਰੈਜ਼ੀਡੈਂਸ਼ੀਅਲ ਕਮਰਸ਼ੀਅਲ ਕੰਸਟਰਕਸ਼ਨ ਮੌਰਗੇਜ। ਜੈਰੀ ਬਰਾੜ। ਕੁਲਵੰਤ ਕੌਰ ਜੀ ਲਾਈਨ ਨੰਬਰ 3। ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਤੁਹਾਡਾ ਸ਼ੋ ਉੱਥੇ ਹੀ ਬਹੁਤ ਜੱਚਦਾ, ਨੀਮੀ ਢੋਲਾ ਦਾ ਇੱਥੇ ਜੱਚਦਾ, ਪਰ ਅਸੀਂ ਤੁਹਾਡਾ ਪ੍ਰੋਗਰਾਮ ਵੀ ਸੁਣਦੇ ਆ, ਵਧੀਆ ਲੱਗਦਾ। ਧੰਨਵਾਦ ਜੀ, ਧੰਨਵਾਦ। ਹਾਂਜੀ ਬਾਕੀ ਇਹ ਵੀ ਜਿਹੜੇ ਘਰੇ ਰਹਿ ਜਾਂਦੇ, ਹੁਣ ਕੰਮ ਕਰਨ ਗਿੱਝ ਜਾਂਦੇ, ਉਹਨਾਂ ਦਾ ਮੈਨੂੰ ਲੱਗਦਾ ਘਰੇ ਵੀ ਨਹੀਂ ਬੈਠਾ ਜਾਂਦਾ। ਜਿੰਨਾ ਚਿਰ ਸਰੀਰ ਠੀਕ ਆ ਅਗਲਾ ਸੋਚਦਾ ਵੀ ਕਰ ਲਈਏ। ਕੰਮ ਕਰਨ ਗਿੱਝ ਜਾਂਦੇ, ਉਹਨਾਂ ਦਾ ਮੈਨੂੰ ਲੱਗਦਾ ਘਰੇ ਵੀ ਨਹੀਂ ਬੈਠਾ ਜਾਂਦਾ। ਹਾਂਜੀ ਜੀ ਧੰਨਵਾਦ। ਗੁਰਮੀਤ ਕੌਰ ਪੁਰੇਵਾਲ ਜੀ ਲਾਈਨ ਨੰਬਰ 5। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁਰੇਵਾਲ ਜੀ। ਬੁਝਾਰਤ ਜਿਹੜੀ ਹੈ ਆਪਾਂ ਪਾ ਦਿਆ ਕਰਾਂਗੇ ਜੀ ਹਫ਼ਤੇ 'ਚ 2 ਦਿਨ। ਮੈਂ ਇਹ ਕਹਿਣਾ ਸੀ ਉਹਦੀ ਬੁੱਕ ਤੁਸੀਂ ਲੈ ਲਓ, ਬੁਝਾਰਤ ਆਪਾਂ ਪਾ ਦਿਆ ਕਰਾਂਗੇ ਜੀ, ਪਾ ਦਿਆ ਕਰਾਂਗੇ। ਬੜੇ ਬੱਚੇ ਵਾਂਗੂ ਲਾ ਪੈਂਦੇ ਸੀ ਸਾਰੇ, ਹਨਾ, ਚਾਈਲਡਹੁੱਡ ਚਲੇ ਜਾਂਦੇ ਸੀ ਮੁੜ ਕੇ ਫੇਰ। ਠੀਕ ਹੈ। ਹਾਂਜੀ ਬਾਕੀ ਗੱਲ ਇਹ ਆ ਵੀ ਉਹ ਹੁਣ ਕਿਹੜੀ ਇਲੈਕਸ਼ਨ 'ਚ ਤੁਸੀਂ ਕਹਿੰਦੇ ਉਹਨਾਂ ਨੇ, ਹਾਂਜੀ ਉਹਨਾਂ ਨੇ ਡੈਲਟਾ ਦੇ ਵਿੱਚ ਜਿਹੜੇ ਮੇਅਰ ਹਾਰਵੀ ਆ, ਉਹਨਾਂ ਦੀ ਟੀਮ ਦੇ ਵਿੱਚੋਂ ਉਹਨਾਂ ਨੇ ਸਕੂਲ ਟਰਸਟੀ ਦੇ ਤੌਰ ਤੇ ਇਲੈਕਸ਼ਨ ਲੜੀ। ਓਕੇ ਦੈਟਸ ਗੁੱਡ ਲੱਕ ਟੂ ਹਰ। ਜੀ।
ਬਾਕੀ ਰਹੀ ਕੰਮਾਂ ਦੀ ਗੱਲ, ਕੰਮ ਜਿਹੜੇ ਆ ਨਾ ਲੋਕ ਹਟਦੇ ਹੀ ਨਹੀਂ, ਹਟਦੇ ਆਪਣੇ ਲਾਡਲਿਆਂ ਲਈ ਬਣਾਉਂਦੇ ਆ, ਅਗਲੀ ਪੀੜ੍ਹੀ ਲਈ ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਜਿਹੜਾ ਨਾ ਤੁਸੀਂ ਕਿਸੇ ਦੀ ਕਮਾਈ ਤੇ ਰਹਿ ਰਹੇ ਆ, ਜਿੱਦਾਂ ਕੋਈ ਤੁਹਾਨੂੰ ਖਰਚਾ ਬਰਚਾ ਦੇਈ ਜਾਂਦਾ ਹੈ ਨਾ, ਪੈਸੇ ਦੇਈ ਜਾਂਦਾ ਨਾ, ਉਹਨਾਂ ਨੂੰ ਸੋਚਦੀ ਹੁੰਦੀ ਵੀ ਕੁਛ ਬਚਾ ਲਈਏ ਔਖੇ ਵੇਲੇ ਲਈ, ਕੁਛ ਖਾ ਲਈਏ। ਉਹਨਾਂ ਨੂੰ ਫਿਰ ਇਹ ਆਦਤ ਪੈ ਜਾਂਦੀ ਆ ਕਿ ਕੰਮ ਕੀ ਕਰਨਾ ਹੈ ਨਾ, ਸਾਡੇ ਬਜ਼ੁਰਗ ਕਰੀ ਜਾਂਦੇ ਆ ਨਾ, ਇਸ ਕਰਕੇ ਤੁਸੀਂ ਬੱਚਿਆਂ ਨੂੰ ਲੇਜ਼ੀ ਬਣਾ ਦਿੰਦੇ ਆ ਹਨਾ। ਇਹ ਤੁਸੀਂ ਜਦੋਂ 20 ਸਾਲ 25 ਸਾਲ ਕੰਮ ਮੈਂ ਵੀ ਕੀਤਾ, 25 ਸਾਲ ਕੰਮ ਮੈਂ ਯੰਗ ਜੀ ਉਮਰ ਚ ਲੱਗ ਗਈ ਸੀਗੀ ਤੇ ਰਿਕਾਰਡਿੰਗ ਕੰਪਨੀ ਚ ਰਹੀ, ਫਿਰ ਉਹ ਬੰਦ ਹੋ ਗਈ। ਫਿਰ ਉਸ ਤੋਂ ਬਾਅਦ ਮੈਂ 2 ਸਾਲ ਇੱਧਰ ਉੱਧਰ ਕਰਦੀ, ਫਿਰ ਮੈਂ ਕੁਇਟ ਕਰ ਗਈ। ਮੈਂ ਕਿਹਾ ਦੈਟਸ ਇਨਫ, ਮੈਂ ਕਿਹਾ ਗਿਵ ਸਮਬਡੀ ਐਲਸ ਚਾਂਸ ਹੈ ਨਾ। ਤੇ ਜਿੱਦਾਂ ਮਤਲਬ ਪੈਸੇ ਦੀ ਜਿਹੜੀ ਗੱਲ ਹੁੰਦੀ ਹੈ, ਤਾਂ ਕਦੀ ਕਿਸੇ ਨੂੰ ਰੱਜ ਆਇਆ ਇਹਨੇ, ਗਰੀਡ ਨੂੰ ਜਿੰਨੇ ਮਰਜ਼ੀ ਵਧਾ ਲਓ ਹਾਂਜੀ। ਤੋ ਇਸ ਕਰਕੇ ਨਾ ਤੁਹਾਨੂੰ ਆਪਣੀ ਸਿਹਤ ਦਾ ਵੀ ਬੁਢੇਪੇ ਬਾਰੇ ਤਾਂ ਕੁਛ ਆਰਾਮ ਕਰ ਲਓ। ਤੁਸੀਂ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਆ, ਬਾਅਦ ਮੂਵੀ ਦੇਖ ਸਕਦੇ ਆ, ਆਪਣੇ ਫਰੈਂਡਾਂ ਨੂੰ ਵਿਜ਼ਿਟ ਕਰ ਸਕਦੇ ਆ, ਉਹਨਾਂ ਨੂੰ ਇਨਵਾਈਟ ਕਰ ਸਕਦੇ ਆ, ਤੁਸੀਂ ਪਾਰਕਾਂ ਵਿੱਚ ਵਾਕ ਕਰ ਸਕਦੇ ਆ। ਜਦੋਂ ਤੁਹਾਡੀ ਲਾਈਫ ਸਟਾਈਲ ਹੁੰਦੀ ਹੈ, ਥੋੜਾ ਚਿਰ ਲੱਗਦਾ ਪਰ ਇਹ ਚੇਂਜ ਕਰ ਸਕਦੇ ਆ ਨਾ। ਇਹ ਨਹੀਂ ਕਿ ਸਾਰੀ ਉਮਰ ਉੱਥੇ ਹੀ ਤੁਸੀਂ ਜਦੋਂ ਉਹੋ ਹੀ ਕੰਮ ਕਰੀ ਜਾਓ। ਇਹ ਸਾਡਾ ਬਹੁਤ ਵੱਡਾ ਘਰ, ਛੋਟਾ ਘਰ ਵਾ, ਹੁਣ ਬਹੁਤ ਵੱਡਾ ਲੈ ਲਈਏ, ਉਹ ਚ ਭਾਵੇਂ ਸੌਣ ਦਾ ਟਾਈਮ ਹੀ ਨਾ ਮਿਲੇ, ਕੰਮਾਂ ਤੇ ਲੱਗੇ ਰਹੋ ਹਾਂਜੀ। ਸੋ ਇਸ ਕਰਕੇ ਆਪਣੀ ਲਾਈਫ ਦਾ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ। ਬਾਕੀ ਗੱਲ ਕਰੀਏ ਬਈ ਜਿੱਦਾਂ ਨਿੰਮੀ ਡੋਲਾ ਦੀ, ਉਹਨੂੰ ਤਾਂ ਮਿਸ ਕਰਨਗੇ, ਬਾਜ਼ਾਰ ਤੇ ਪਾ ਦਿਆ ਕਰੋ, ਦੇਖਿਓ ਕਿੱਦਾਂ ਪਾ ਦਿਆ ਕਰੂੰਗਾ ਜੀ, ਪਾ ਦਿਆ ਕਰੂੰ। ਪਰਵਾਲ ਜੀ ਧੰਨਵਾਦ ਥੈਂਕ ਯੂ ਜੀ, ਫੋਨ ਕਰਦੇ ਰਿਹਾ ਕਰੋ। ਥੈਂਕ ਯੂ। ਸਰ ਸਵਰਨਜੀਤ ਸਿੰਘ ਕਾਲਾ ਜੀ, ਲਾਈਨ ਨੰਬਰ 6। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਗੱਲ ਇਹ ਕਦੇ ਨਾ ਆਪਣੇ ਲੋਕ ਤਾਂ ਮਤਲਬ ਬਾਹਲਾ ਅੱਗੇ ਤੱਕ ਸੋਚਣ ਲੱਗ ਜਾਂਦੇ ਆ। ਹੁਣ ਤਾਂ ਉਹ ਪੁੱਤਾਂ ਤੋਂ ਲੰਘ ਕੇ ਪੋਤਿਆਂ ਤੱਕ ਵੀ ਲੱਗ ਪੈਂਦੇ ਆ ਵੀ ਆਹ ਤਾਂ ਹੀ ਅਸੀਂ ਬਣਾ ਕੇ ਜਾਣਾ, ਮਤਲਬ ਵੀ ਜਿਹੜੇ ਅਸੀਂ ਪੈਦਾ ਕੀਤੇ ਖੜੀਏ ਹੈਂਡੀਕੈਪ ਪੈਦਾ ਕੀਤੇ ਵੀ ਇਹਨਾਂ ਤੋਂ ਬਣਨਾ ਕੁਛ ਨਹੀਂ। ਬਿਲਕੁਲ ਠੀਕ ਹੈ। ਜਦੋਂ ਤੁਸੀਂ ਆ ਕੇ 20 ਡਾਲੇ ਜੇਬ ਚ ਪਾ ਕੇ ਇੱਥੇ ਆ ਕੇ ਤੁਸੀਂ ਘਰ ਬਾਹਰ ਇੱਕ ਤਾਂ ਲੈ ਕੇ ਤੇ ਆਪਦਾ ਵਧੀਆ ਚਲਾ ਸਕਦੇ ਆ, ਤੇ ਉਹ ਬੱਚੇ ਦਾ ਇੱਧਰਲੇ ਬੋਰਨ ਆ, ਇੱਧਰਲੀ ਪੜ੍ਹਾਈ ਆ, ਤੇ ਉਹ ਤਾਂ ਕਰ ਹੀ ਲੈਣਗੇ ਜਿੱਦਾਂ। ਬਾਕੀ ਜਿੰਨਾ ਆਪਣੇ ਲੋਕ ਜ਼ਿਆਦਾ ਕੰਮ ਕਰਦੇ, ਬੱਚੇ ਓਨੇ ਹੀ ਲੇਜੀ ਹੋਈ ਜਾਂਦੇ। ਹਜੇ ਮੁੰਡੇ ਕੁੜੀਆਂ ਸਟੂਡੈਂਟ ਜਿਹੜੇ ਆ, ਇਹ ਵੇਖੇ ਅਸੀਂ, ਇਹ ਸਮਾਂ ਦੀ ਖਿੱਚ ਕਰਦੇ ਆ, ਕੰਮ ਦੀ 2-2 ਜੌਬਾਂ ਵੀ ਕਰਦੇ ਆ। ਤੇ ਜਿਹੜੇ ਸਾਡੇ ਵਾਲੇ ਆ, ਇਹ ਤਾਂ ਕਹਿੰਦੇ ਪਾਣੀ ਮੂਹਰੇ ਰੱਖ ਜਾਓ ਤੇ ਫਿਰ ਆਪੇ ਤੁਸੀਂ ਗਲਾਸ ਚੱਕਣਾ, ਤੇ ਆਪੇ ਤੁਸੀਂ ਸਾਨੂੰ ਖਾਣ ਨੂੰ ਦਿਓ, ਤੇ ਆਪੇ ਤੁਸੀਂ ਭਾਂਡਾ ਚੱਕੋ ਸਾਡਾ ਜੂਠਾ, ਤੇ ਅਸੀਂ ਬੈਠੇ ਆ। ਤੇ ਇੱਥੋਂ ਵਾਲੀ ਜਿੱਦਾਂ ਜਵਾਕਾਂ ਦੀ ਇਹ ਸਟੋਰੀ ਆ, ਇਹਨਾਂ ਜਵਾਕਾਂ ਨੂੰ ਬੱਚੇ ਤਾਂ ਉਹ ਵੀ ਆਪਣੇ ਇੰਡੀਆ ਵਾਲੇ, ਪਰ ਉਹਨਾਂ ਨੂੰ ਸਾਨੂੰ ਖੁਸ਼ੀ ਹੁੰਦੀ ਮਤਲਬ ਜਿਵੇਂ ਅੱਗੇ ਵੱਧ ਰਹੇ ਆ, ਪਰ ਉਹਨਾਂ ਨੇ ਇਹਨਾਂ ਨੂੰ ਸੱਕ ਨਹੀਂ ਰਲ ਦੇਣਾ। ਇੱਥੋਂ ਵਾਲੀ ਜਿਹੜੀ ਬੋਰਨ ਪੀੜ੍ਹੀ ਆ, ਇਹ ਤਾਂ ਯਾਦ ਵਾਲੀ ਰਹਿ ਜਾਣੇ ਆ ਮਤਲਬ। ਤੇ ਬਾਕੀ ਜਿਹੜੀ ਇਹ ਪੈਨਸ਼ਨ ਦਾ ਕੰਮ ਹੈ, ਇਹ ਜਿਹੜਾ 65 ਸਾਲ ਤੱਕ ਲਾਉਂਦੇ ਆ, ਇਹ ਥੋੜਾ ਜਿਹਾ ਪਹਿਲਾਂ ਹੋਣਾ ਚਾਹੀਦਾ, ਕਿਉਂਕਿ ਉਮਰ ਦੇ ਹਿਸਾਬ ਦੇ ਨਾਲ ਹੁਣ ਜਦੋਂ ਕੋਈ ਬੰਦਾ 65 ਦਾ ਹੁੰਦਾ, ਉਦੋਂ ਪਹਿਲਾਂ ਉਦੋਂ ਬਾਅਦ ਤਾਂ ਜ਼ਿੰਦਗੀ ਬੋਨ ਸਾਹਿਬ ਮੇਰੇ ਆ ਗਏ, ਉਦੋਂ ਹਿੱਕ ਚ ਦਰਦ ਹੁੰਦਾ, ਤੇ ਘਰ ਦੇ ਜਿਹੜੇ ਕਿੱਧਰ ਚੱਲੇ ਪੈਨਸ਼ਨ ਵਾਲੇ ਕਾਜ ਆਏ ਉਧਰ ਵੇਖਣ ਚੱਲਿਆ, ਮਤਲਬ ਉਹ ਜਾਂਦੇ ਦਾ ਪਤਾ ਨਹੀਂ ਮੁੜਨਾ ਕਿ ਨਹੀਂ। ਉਹ ਪੈਨਸ਼ਨ ਹੀ ਇੰਨੀ ਲੇਟ ਹੈ, ਜਿੱਦਾਂ ਉਹ ਥੋੜਾ ਜਿਹਾ ਪਹਿਲਾਂ ਕਰਨਾ ਚਾਹੀਦਾ ਹੈ, ਤੇ ਆਪੇ ਫਿਰ ਲੋਕ ਉਸ ਹਿਸਾਬ ਨਾਲ ਕੰਮ ਕਰਨ ਛੱਡਣ ਜਿੱਦਾਂ ਜੀ। ਧੰਨਵਾਦ ਜੀ ਕਾਲਾ ਸਾਹਿਬ। ਹਰਪਾਲ ਸਿੰਘ ਕੰਗ ਜੀ, ਲਾਈਨ ਨੰਬਰ 1। ਹਾਂਜੀ ਗਿੱਲ ਸਾਹਿਬ, ਸਾਰੇ ਕਲਰ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਹਾਸਾ ਨਹੀਂ ਮੁੜਦਾ। ਅੱਛਾ ਟਰੱਕਰ ਕਈ ਨਾ 70 ਸਾਲਾਂ ਦੇ, ਉਹਨੂੰ ਕਹੇ ਬਾਈ ਤੂੰ ਛੱਡ ਦੇ, ਉਹ ਕਹੇ ਜੀ ਨਹੀਂ ਲੱਗਦਾ ਮੇਰਾ, ਕੈਲੀਫੋਰਨੀਆ ਜਾ ਕੇ ਜੀ ਲੱਗਦਾ। ਇਹ ਕੀ ਗੱਲ ਹੈ? ਮੈਂ ਕਹਿੰਦਾ ਬਿਲਕੁਲ ਸੱਚੀ ਗੱਲ ਆ, ਫਿਰ ਕੰਮ ਤੋਂ ਬਿਨਾਂ ਜੀ ਵੀ ਨਹੀਂ। ਇੱਥੇ ਦੇਖੋ ਜੀ, ਉੱਥੇ ਦਾ ਸੱਥ ਜੀ ਕਿਤੇ ਚਲੋ ਤੁਹਾਡੀ ਸੱਥ ਇੱਥੇ ਬਣਾਈ, ਤੁਹਾਡਾ ਬਹੁਤ ਧੰਨਵਾਦ ਆ, ਵਧੀਆ ਚੱਲਦਾ ਪ੍ਰੋਗਰਾਮ, ਇੱਥੇ ਬਹੁਤ ਦਿਲ ਲੱਗਦੇ ਆ। ਤੇ ਮੈਂ ਤਾਂ ਕਹਿੰਦਾ ਨਵੇਂ ਤੋਂ ਨਵੇਂ ਕਲਰ ਵੀ ਜਾਉਣ, ਅਸੀਂ ਤਾਂ ਧੂੜ ਚ ਟੱਟੂ ਭਜਾਈਦਾ ਥੋੜੀ ਕਈ ਵਾਰੀ, ਕਲਰ ਇੰਨੇ ਸੋਹਣੀਆਂ ਗੱਲਾਂ। ਸਾਰੇ ਤੁਸੀਂ ਪੁਰਾਣੇ ਬੰਦੇ ਹੋ, ਮੇਰੇ ਨਾਲ 13 ਸਾਲ ਹੋ ਗਏ ਤੁਹਾਨੂੰ ਨਾਲ ਲੱਗਿਆ ਨੂੰ। ਬਿਲਕੁਲ ਪਰ ਕਈ ਕਲਰ ਨਹੀਂ, ਵੈਸੇ ਅਸੀਂ ਤਾਂ ਖਾਲੀ ਤਾਂ ਜਗ੍ਹਾ ਭਰਨ ਵਾਲੇ ਆ, ਕਲਰ ਇੰਨੀਆਂ ਸੋਹਣੀਆਂ ਗੱਲਾਂ ਕਰਦੇ ਵੀ ਉਹ ਕਈ ਵਾਰੀ ਫਿਰ ਕਹਿਣਾ ਚੱਲ ਮਤਾੜ ਹੌਲਾ ਜਿਹਾ ਕਰ ਲਈਦਾ। ਉਹ ਮੈਨੂੰ ਭਾ ਦੀ ਗੱਲ ਚੇਤੇ ਆਉਂਦੀ ਵੀ ਕਹਿੰਦਾ ਇਹ ਪਾਰਕ ਵੀ ਆਪਣੇ ਦੋ ਪਾਰਕਾਂ ਚ ਲਾਉਂਦੇ ਆ, ਤੇ ਉਹ ਬੜਾ ਹਾਸਾ ਆ। ਤੇ ਉਹ ਗੱਲ ਮੈਂ ਇਹ ਕਰਨੀ ਸੀ ਗਿੱਲ ਸਾਹਿਬ, ਦੇਖੋ ਤੁਸੀਂ ਕਹਿੰਦੇ ਵੀ ਕਿਉਂ ਕੰਮ, ਮੈਂ ਕਹਿੰਦਾ ਆਪਣੇ ਜਿਹੜੇ ਗਵਰਨਮੈਂਟ ਚ ਮਿਲਣਾ, ਆਪਣੇ ਪੰਜਾਬੀਆਂ ਦਾ ਖਾਸ ਕਰਕੇ, ਉਹ ਮਿਲਾਂ ਦੇ ਵਿੱਚ ਬੰਦੇ 60-70 ਸਾਲ ਤੋਂ ਉੱਤੇ ਦੇ ਕੰਮ ਕਰ ਰਹੇ ਆ, ਆਪਣੀਆਂ ਮਿਲਾਂ ਖਾਸ ਕਰਕੇ। ਹਾਂ, ਮੇਰਾ ਤਾਂ ਇਹਨਾਂ ਨੂੰ ਬਾਹਰ ਪੈਂਦਾ, ਉੱਥੇ ਆਪਣੇ ਜਵਾਕ ਕੰਮ ਕਰਕੇ ਮਿਲ ਚ ਖੁਸ਼ ਹੀ ਨਹੀਂ। ਇਹਨਾਂ ਦੇ ਹੱਥ 'ਚ ਤਾਂ ਫੋਨ ਚਾਹੀਦਾ, ਤੇ ਫੋਨ ਤੇ ਸਾਰਾ ਵਰਲਡ ਰਨ ਕਰਨਾ ਚਾਹੁੰਦੇ ਆ। ਤੇ
ਪਤਾ ਨਹੀਂ ਕੀ ਇੱਥੇ ਵਾਲੇ ਨਹੀਂ, ਮੈਂ ਤਾਂ ਉੱਥੇ ਵਾਲਿਆਂ ਨੂੰ ਵੀ ਗੱਲ ਕਰ ਜਿਹੜੇ ਕਹਿੰਦੇ 30 ਸਾਲ ਤੋਂ 33 ਸਾਲ ਤੋਂ ਥੱਲੇ ਆ। ਤੁਸੀਂ ਮੈਂ ਤਾਂ ਕਹਿੰਦਾ ਉਹਨਾਂ ਦੇ ਤਾਂ ਰੱਬ ਦੀ ਜਨੇਤੇ ਹੀ ਆਏ ਆ ਤੇ 50 ਸਾਲਾਂ ਵਾਲਿਆਂ ਨੇ ਭੱਠ ਝੋਕਿਆ ਜਾਂ ਉਦੋਂ ਬਾਹਰਲੇ ਉੱਪਰਲਿਆਂ ਨੇ ਝੋਕਿਆ। ਇਹਨਾਂ ਨੇ ਪਤਾ ਨਹੀਂ ਕੁਦਰਤ ਦੀ ਦੇਣ ਆ ਜਿਹੜੇ ਇੰਡੀਆ ਤੋਂ ਵੀ ਆਉਂਦੇ ਇਹਨਾਂ ਨੂੰ ਵਿਚਾਰਿਆਂ ਨੂੰ ਕਰਨਾ ਪੈਂਦਾ। ਜੇ ਕਿਤੇ ਇਹਨਾਂ ਦੇ ਇੱਥੇ ਹੋਵੇ ਹਨਾ ਸੂਤ ਉਧਰੋਂ ਇੰਡੀਆ ਤੋਂ ਆਉਂਦੇ ਹੋਣ ਤੇ ਇਹ ਵੀ ਨਾ ਕਰਨ ਤੇ ਪਰ ਆਹ ਜਿਹੜੇ ਮਿੱਲਾਂ ਦੇ ਕੰਮ ਆ ਇਹ ਤਾਂ ਮੈਨੂੰ ਲੱਗਦਾ ਹੁਣ ਹੋ ਜਾਣੇ ਬੰਦ। ਉੱਥੇ ਤੁਸੀਂ ਕਿਤੇ ਗੇੜਾ ਕੱਢ ਕੇ ਦੇਖੋ 60-70 ਸਾਲ ਤੋਂ ਥੱਲੇ ਬੰਦਾ ਕੋਈ ਆ ਸੌ ਨਹੀਂ ਖਾਧੀ ਜਾਂਦੀ। ਹਾਂ ਏਦਾਂ ਕੰਮ ਕਰਦੇ ਆ ਮਿੱਲਾਂ 'ਚ ਤਾਂ ਕੰਮ ਹੀ ਨਹੀਂ। ਹੋਰ ਹੈਵੀ ਡਿਊਟੀ ਕੰਮ ਆ। ਤੁਸੀਂ ਮੈਂ ਇੱਥੇ ਸੀਐਨ ਰੇਲ ਆ ਉੱਥੇ ਮੈਂ ਦੇਖਿਆ ਸਿਕਿਉਰਿਟੀ ਤੇ 70-75 ਸਾਲ ਦੇ ਬੰਦੇ ਕੰਮ ਕਰਦੇ। ਚਲੋ ਕਈਆਂ ਦੀ ਲੋੜ ਵੀ ਹੋਊ, ਬਹੁਤੇ ਲੋੜਮੰਦੀ ਆ ਪਰ ਜੇ ਕੰਮ ਤੋਂ ਬਿਨਾਂ ਜੀਅ ਵੀ ਨਹੀਂ ਲੱਗਦਾ। ਉਹ ਵੈਸੇ ਪੁਰੇਵਾਲ ਮੈਡਮ ਨੇ ਬਹੁਤ ਸੋਹਣੀ ਗੱਲ ਕੀਤੀ ਵੀ ਢਿੱਡ ਤਾਂ ਭਰਨਾ ਹੀ ਨਹੀਂ। ਗੱਲ ਇਹ ਆ ਵੀ ਆਪਣੇ ਆਪ ਨੂੰ ਚੇਂਜ ਕਰਨਾ ਪੈਂਦਾ। ਉਹਨਾਂ ਦਾ ਘਰ ਜੀ। ਹਾਂਜੀ ਧੰਨਵਾਦ ਜੀ, ਪ੍ਰੋਗਰਾਮ ਤੁਹਾਡਾ ਬਹੁਤ ਸੋਹਣਾ ਬੱਲੇ ਬੱਲੇ ਹੋਈ ਪਈ ਹੈ। ਥੈਂਕ ਯੂ ਕੰਗ ਸਾਹਿਬ। 10 ਤੋਂ 1 ਵਜੇ ਤੱਕ ਮੈਂ ਤੁਹਾਡੀ ਸੇਵਾ 'ਚ ਹੁਣ ਹਾਜ਼ਰ ਰਿਹਾ ਕਰਾਂਗਾ ਜੀ। ਲੋਕ ਸੱਥ ਦਾ ਟਾਈਮ ਆਪਣਾ 11 ਤੋਂ 2 ਹੁੰਦਾ ਸੀ। ਚਲੋ ਆਪਾਂ ਨੇੜੇ ਲੱਗ ਗਏ ਹੁਣ। ਸਰ ਕਰਮਜੀਤ ਸਿੰਘ ਲਾਈਨ ਨੰਬਰ 3। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਤਾਂ ਜੀ ਜਿਹੜੀ ਹੈਗੀ ਆ ਹੁਣ ਭਾਈ ਸਾਹਿਬ ਕਰਕੇ ਗਏ ਗੱਲ, ਚਾਹੇ ਇੱਥੋਂ ਦੇ ਬੱਚੇ ਆ ਤੇ ਚਾਹੇ ਇੰਡੀਆ ਦੇ ਬੱਚੇ ਹੈਗੇ ਆ ਜਿਹੜੇ ਕੰਮ ਕਰਨ ਵਾਲੇ ਉਹ ਤਾਂ ਓਵਰ 45 ਵੀ ਅੰਡਰ 45 ਕੋਈ ਫਿਜ਼ੀਕਲੀ ਕੰਮ ਕਰਕੇ ਰਾਜੀ ਨਹੀਂ ਕਿਸੇ ਫੀਲਡ ਦੇ ਵਿੱਚ ਜਾ ਵੜੋ। ਇਹ ਸਿਰਫ ਅੰਦਰ ਏਸੀ 'ਚ ਬਹਿ ਕੇ ਕਰਨ ਵਾਲੇ ਹੀ ਹੈ। ਬਾਹਰ ਤਾਂ ਕੰਮ ਕਰ ਨਹੀਂ ਸਕਦੇ। 10% ਹੋਣਗੇ ਜਿਹੜੇ ਕਹਿਣਗੇ ਵੀ ਅਸੀਂ ਫਿਜ਼ੀਕਲੀ ਕੰਮ ਕਰਕੇ ਰਾਜੀ ਹਾਂ, ਸਾਨੂੰ ਮਿਹਨਤਾਨਾ ਪੂਰਾ ਮਿਲਦਾ, ਪਰ ਜ਼ਿਆਦਾ ਤਾਂ ਗੈਜਟ ਵਾਲੇ ਹੀ ਆ। ਤੇ ਦੂਸਰੀ ਗੱਲ ਜੀ ਇੱਕ ਜਿਹੜਾ ਆਪਣਾ ਪਹਿਲਾ ਪ੍ਰੋਗਰਾਮ ਚੱਲਦਾ ਲੈਂਗੁਏਜ ਦਾ ਜੀ, ਉਹਦੇ ਬਾਰੇ 1 ਮਿੰਟ ਲੈ ਸਕਦੇ? ਜੀ ਗੱਲ ਕਰੋ। 2019 ਦੇ ਵਿੱਚ ਜੀ ਕੁਬੈਕ ਸਿਟੀ ਦੇ ਵਿੱਚ ਗਏ। ਉੱਥੇ ਹੋਟਲ ਦੇ ਵਿੱਚੋਂ ਟੈਕਸੀ ਕਾਲ ਕੀਤੀ ਆਈਸ ਹੋਟਲ ਜਾਣ ਲਈ। ਉਦੋਂ ਬੰਦੇ ਨੂੰ ਇੰਗਲਿਸ਼ ਆਵੇ ਤੇ ਜਦੋਂ ਟੈਕਸੀ ਦੇ ਵਿੱਚ ਬੈਠ ਗਏ ਉਹ ਇੰਗਲਿਸ਼ ਭੁੱਲ ਗਿਆ। ਕਹਿੰਦਾ ਮੈਨੂੰ ਤਾਂ ਇੰਗਲਿਸ਼ ਆਉਂਦੀ ਨਹੀਂ, ਫਰੈਂਚ ਹੀ ਆਉਂਦੀ ਆ। ਟੈਕਸੀ ਡਰਾਈਵਰ। ਬਿਲਕੁਲ ਬਾਈ ਜੀ, ਮੈਂ RCMP ਅਫੀਸਰ ਦੀ ਗੱਲ ਕਰਦਾ, ਨੈਸ਼ਨਲ ਪੁਲਿਸ ਦਾ ਬੰਦਾ 97 'ਚ। ਉਹ ਕਹਿੰਦਾ ਜੇ ਫਰੈਂਚ ਆਉਂਦੀ ਆ ਤਾਂ ਰਾਹ ਦੱਸ ਦੇਣਾ, ਨਹੀਂ ਖੜੇ ਰਹੋ ਇੱਥੇ। ਅੱਛਾ 70 ਏਕੜ ਦਾ ਫਾਰਮ 10 ਮਿੰਟ ਸਾਊਥ ਬਿਲਕੁਲ ਸਮਸ ਬਾਰਡਰ ਤੋਂ ਵਿਕਾਊ ਹੈ। 2000 ਸਕੁਅਰ ਫੁੱਟ ਦਾ ਘਰ ਆ ਵਿੱਚ ਅਤੇ 3 ਬਾਰਨ ਨੇ। 10,000 ਸਕੁਅਰ ਫੁੱਟ ਦੀ ਜਗ੍ਹਾ, ਉਹਦੇ 'ਚ 50,000 ਤੇ ਜਿਹੜਾ ਰੈਂਟਲ ਹੋਇਆ ਹੈ ਟੋਟਲ। ਅਤੇ 70 ਕਿੱਲਿਆਂ ਦੇ ਵਿੱਚ ਤੁਸੀਂ ਕੁਝ ਵੀ ਬੀਜ ਸਕਦੇ ਹੋ। ਸਹਿਜ ਵਿਰਕ 604 825 78 79 ਇਹਦੇ 'ਤੇ ਗੱਲਬਾਤ ਕਰ ਲਓ। ਸੁਖਦੀਪ ਸਿੰਘ ਉਹਨਾਂ ਨੂੰ ਗਗਨ ਸਿੰਘ ਉਹਨਾਂ ਨੂੰ ਲੈਣ ਤੋਂ ਪਹਿਲਾਂ ਇੱਕ ਵਾਰ ਹੋਰ ਦੱਸਾਂ ਕਿ ਗਰਚਾ ਮੀਟ ਸ਼ਾਪ 'ਤੇ ਡੇ ਟੂ ਡੇ ਗਰੋਸਰੀ ਵਾਲਿਆਂ ਨੇ ਹਾਈਬ੍ਰਿਡ ਸਟੋਰ ਖੋਲ੍ਹ ਦਿੱਤਾ 119 62 ਐਵਨਿਊ 'ਤੇ, ਜਿੱਥੋਂ ਤੁਸੀਂ ਸਾਰੀ ਭਾਰਤੀ ਗਰੋਸਰੀ ਅਤੇ ਨਾਲ ਤੁਸੀਂ ਉੱਥੋਂ ਮੀਟ ਸਾਰਾ ਲੈ ਸਕਦੇ ਹੋ ਡੇ ਟੂ ਡੇ ਗਰੋਸਰੀ ਤੋਂ। ਅਤੇ ਗਰਚਾ ਮੀਟ ਦਾ ਜਿਹੜਾ ਫਿਸ਼, ਲੈਮ, ਗੋਟ, ਚਿਕਨ ਸਾਰਾ ਕੁਛ। ਸਰ ਗਗਨ ਸਿੰਘ ਲਾਈਨ ਨੰਬਰ 4। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਸਮਾਂ ਦੇਣ ਲਈ ਸ਼ੁਕਰੀਆ ਜੀ। ਗਿੱਲ ਸਾਹਿਬ ਪਹਿਲਾਂ ਮੈਂ ਨਿੰਮੀ ਭੈਣ ਜੀ ਉਹਨਾਂ ਦੀ ਗੱਲ ਕਰੂੰਗਾ ਜਿਹੜੇ ਉਹਨਾਂ ਦੇ ਮੈਨੇਜਮੈਂਟ ਸਕਿੱਲ ਆ ਜੀ। ਪਿਛਲੇ ਕਾਫੀ ਸਾਲਾਂ ਤੋਂ ਅਸੀਂ ਡੀਲ ਕਰਦੇ ਹਾਂ। ਮੈਂ ਕਿਸੇ ਰੇਡੀਓ ਸਟੇਸ਼ਨ ਤੇ ਹੋਰ ਰੇਡੀਓ ਸਟੇਸ਼ਨ ਤੇ ਗਿਆ, ਮੈਂ ਉਹਨਾਂ ਦੇ ਸਾਹਮਣੇ ਕਹਿ ਕੇ ਆਇਆ ਬਈ ਜੇਕਰ ਤੁਹਾਡੇ ਕੋਲ ਨਿੰਮੀ ਡੋਲਾ ਹੋਵੇ ਨਾ ਤੇ ਉਹ ਹਨੇਰੀਆਂ ਲਿਆ ਦੇਣਗੇ। ਸੋ ਜਿਹੜੀ ਇਹ ਇੱਕ ਬਹੁਤ ਵੱਡਾ ਐਸੈਟ ਆ ਸ਼ੇਰੇ ਪੰਜਾਬ ਦੇ ਲਈ, ਜਿਹੜਾ ਸਾਰਿਆਂ ਨੂੰ ਬੰਨ ਕੇ ਰੱਖਣਾ, ਸਪੈਸ਼ਲੀ ਬਿਲਿੰਗ ਦੇ ਪੱਖੋਂ। ਈਵਨ ਤੁਸੀਂ ਇਹ ਦੇਖੋ ਵੀ ਕਈ ਵਾਰੀ ਜਦੋਂ ਟਰੱਕਿੰਗ ਨਾਲ ਰਿਲੇਟਡ ਕੋਈ ਜ਼ਰੂਰੀ ਫੋਨ ਕਾਲ ਹੁੰਦੀ ਆ ਜਾਂ ਕੋਈ ਟਾਈਮ ਬੁੱਕ ਕਰਨਾ ਹੁੰਦਾ, 7:30 ਵਜੇ ਸ਼ਾਮ ਨੂੰ 8 ਵਜੇ ਵੀ ਉਹ ਫੋਨ ਆਨਸਰ ਕਰਦੇ ਆ। ਇਹ ਹਰ ਕਿਸੇ ਦੇ ਵਿੱਚ ਇਹ ਚੀਜ਼ ਨਹੀਂ ਹੈਗੀ। ਐਂਡ ਇਹ ਵੀ ਇੱਕ ਚੀਜ਼ ਹੈ, ਜੇ ਸ਼ੇਰੇ ਪੰਜਾਬ ਦੇ ਇੰਨੇ ਸਾਲ ਪੈਰ ਲੱਗੇ ਰਹੇ ਤੇ ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ ਇਹਦੇ ਵਿੱਚ। ਨਹੀਂ ਤਾਂ ਘਰੋਂ ਸਟੇਸ਼ਨ ਦੇ ਆਫਿਸ ਤੋਂ ਬਗੈਰ ਸਟੇਸ਼ਨ ਚਲਾਉਣਾ ਬਹੁਤ ਔਖਾ ਹੈ ਜੀ। ਇਟਸ ਵੈਰੀ ਹਾਰਡ। ਐਂਡ ਜਿਹੜੀ ਆਪਾਂ ਯੰਗ ਜਨਰੇਸ਼ਨ ਦੀ ਗੱਲ ਕਰਦੇ ਸੀਗੇ ਜੀ, ਮੈਂ ਉਹਨਾਂ ਨੂੰ ਅਕਸਰ ਮੈਨੂੰ ਡੀਲ ਕਰਨ ਦਾ ਮੌਕਾ ਮਿਲਦਾ ਆਪਣੇ ਬਿਜ਼ਨਸ ਤੇ ਕਰਕੇ, ਹਨਾ। ਸਾਰੇ ਇੱਦਾਂ ਨੇਗੇ ਜੀ। ਕਈਆਂ ਦੇ ਕੋਲ ਵਧੀਆ ਕਾਰਾਂ ਵੀ ਹੈਗੀਆਂ ਨੇ, ਜਦੋਂ ਕੰਮ ਵੀ ਕਰਦੇ ਆ। ਮੇਰੇ ਕੋਲ ਤਾਂ ਲਿਸਟ ਪਈ ਆ ਜਿੱਦਾਂ ਉਹ ਆਪਣੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਸਪੋਰਟ ਵੀ ਕਰਦੇ ਆ। ਪਰ ਉਹ ਸਿਰਫ ਇੱਕ ਬਹੁਤ ਥੋੜੇ ਆ ਜਿਹੜੇ 2 ਪਾਰਕਿੰਗ ਦੇ ਵਿੱਚ ਕਾਰ ਲਾਉਣ ਵਾਲੇ ਜਾਂ ਖਰੀਦ ਕਰਨ ਵਾਲੇ। ਪਰ ਜੇ ਓਵਰਆਲ ਦੇਖੀਏ ਆਪਾਂ ਵੀ ਜਿਹੜਾ ਕੰਮ ਕਰਨ ਵਾਲੀ ਗੱਲ ਆ, ਜੇ ਪੁਰਾਣੇ ਬੰਦਿਆਂ ਦੀ ਗੱਲ ਕਰੀਏ,
ਸਾਰੇ ਪਰਿਵਾਰ ਦੇ ਵਿੱਚ ਸਾਰੇ ਜਣੇ ਹਾਰਡ ਵਰਕ ਪਹਿਲੋਂ ਵੀ ਨਹੀਂ ਸੀ ਕਰਦੇ, ਤੇ ਹਾਂ ਇਹ ਗੱਲ ਜ਼ਰੂਰ ਮੰਨਣੀ ਪਊਗੀ ਵੀ ਜਿਹੜਾ ਟ੍ਰੈਂਡ ਆ ਉਹ ਬਦਲੀ ਹੋ ਗਿਆ। ਜਦੋਂ ਤੁਸੀਂ ਪੜ੍ਹਦੇ ਆ, ਤੁਸੀਂ ਹੱਥੀਂ ਲਿਖਦੇ ਨਹੀਂ, ਤੁਹਾਡੀ ਕਿਰਤ ਪਹਿਲੋਂ ਤੁਹਾਡੇ ਕੰਮ ਕਰਨ ਦਾ ਸਟਾਈਲ ਲਿਖਣ ਦੇ ਨਾਲ ਸ਼ੁਰੂ ਹੋ ਜਾਂਦਾ। ਸੋ ਜਦੋਂ ਤੁਸੀਂ ਟਾਈਪ ਕਰਦੇ ਆ, ਤੁਹਾਡਾ ਸਿਸਟਮ ਹੀ ਇਹੋ ਜਿਹਾ, ਤੁਸੀਂ ਕੁਛ ਕਰਨਾ ਹੀ ਨੀਗਾ। ਫਿਰ ਜਦੋਂ ਤੁਹਾਡੇ ਕੋਲ ਫੋਨ ਆ, ਉਹ ਸਾਰਾ ਕੁਛ ਤੁਸੀਂ ਉਹਦੇ ਅਕੋਰਡਿੰਗਲੀ ਕਰਦੇ ਆ। ਪਰ ਇਹ ਕੋਈ ਟੂ ਬੀ ਓਨੈਸਟ ਕਹਾਂ, ਮੈਂ ਇਹ ਚੀਜ਼ ਨਾਲ ਸਹਿਮਤ ਨੀਗਾ। ਹਾਂ, ਇਹ ਚੀਜ਼ ਜ਼ਰੂਰ ਹੋਈ ਆ ਵੀ ਜਿਹੜਾ ਬਦਲਾਅ ਬਹੁਤ ਜਲਦੀ ਹੋ ਗਿਆ ਪਿਛਲੇ ਥੋੜੇ ਸਾਲਾਂ ਦੇ ਵਿੱਚ, ਉਹਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਸਿਖਾੜ ਨਹੀਂ ਸਕੇ। ਜਿਹੜੇ ਜੇ ਓਵਰਆਲ ਦੇਖੀਏ ਵੀ ਜੇ YouTube ਤੇ ਤੁਸੀਂ ਕੋਈ ਵੀਡੀਓ ਦੇਖਦੇ ਆ, ਤੇ ਜਿਹੜਾ ਉਹ ਐਂਗਜ਼ਾਇਟੀ ਲੈਵਲ ਆ ਉਹ ਦਿਨੋਂ ਦਿਨ ਵਧੀ ਜਾ ਰਿਹਾ ਆ। ਸੋ ਆਈ ਥਿੰਕ ਇਹ ਵੀ ਇੱਕ ਸੋਚਣ ਦੀ ਗੱਲ ਆ। ਪਰ ਤੁਹਾਡਾ ਆਹ ਸਮਾਂ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮੇਰੇ ਲਈ ਸੌਖਾ ਹੋ ਗਿਆ, ਹੁਣ 10 ਤੋਂ 1 ਮੈਂ ਕੰਮ ਤੇ ਬੈਠਾ ਕਰੂੰਗੀ। ਧੰਨਵਾਦ ਜੀ। ਤੇ CPX ਟਰਾਂਸਪੋਰਟ ਵਾਲਿਆਂ ਨੂੰ ਓਨਰ ਆਪਰੇਟਰ ਚਾਹੀਦੇ ਨੇ ਮਾਈਲ ਦੇ $2.25, ਸਿੰਗਲ ਜਿਹੜੇ ਨੇ ਉਹਨਾਂ ਨੂੰ $1.5, ਟੀਮ ਨੂੰ $2.25, 33,000 ਦੀ ਗਰੋਸ, 20,000 ਦੀ ਗਰੋਸ ਜਿਹੜੀ, ਤੇ 12,000 ਸਾਈਨਿੰਗ ਬੋਨਸ। 604-803 4349 ਤੇ ਰਣਜੀਤਾ ਦੱਤਾ ਤੇ ਜਸਿੰਟਾ ਦਿਓਲ 604 358 84 55 ਤੇ ਤੁਸੀਂ CPX ਤੇ ਗੱਲਬਾਤ ਕਰ ਸਕਦੇ ਹੋ। ਸਰ ਸੁਖਦੀਪ ਸਿੰਘ, ਲਾਈਨ ਨੰਬਰ 1। ਹਾਂਜੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ। ਪਹਿਲਾਂ ਉਹਨਾਂ ਨੇ ਗੱਲ ਕੀਤੀ ਸੀ ਵੀ ਬੱਚੇ ਹੁਣ ਜਿਹੜੇ ਇੱਥੋਂ ਦੇ ਹੈਗੇ ਆ ਜੰਮੇ ਪਲੇ, ਉਹ ਵੀ ਉਹਨਾਂ ਸਾਹਮਣੇ ਗਲਾਸ ਰੱਖ ਦੋ, ਤੁਸੀਂ ਚੱਕੋ, ਜੂਠੇ ਭਾਂਡੇ ਉਹੀ ਚੱਕ ਲਓ ਨਾ। ਮੇਰੇ ਹਿਸਾਬ ਨਾਲ ਆਹ ਸੋਚਣੀ ਬਹੁਤ ਅਨਫੇਅਰ ਹੈ ਉਸ ਹਿਸਾਬ ਨਾਲ, ਕਿਉਂਕਿ ਮੈਂ ਵੀ ਇੱਥੋਂ ਦਾ ਜੰਮਿਆ ਪਲਿਆ, ਠੀਕ ਹੈ। ਤੇ ਜਿਹੜੇ ਹਿਸਾਬ ਨਾਲ ਮਾਂ ਪਿਓ ਆਪਦੇ ਬੱਚਿਆਂ ਨੂੰ ਰੱਖਦੇ ਆ ਨਾ, ਉਹ ਫਿਰ ਉਸ ਤਰ੍ਹਾਂ ਹੀ ਗਿੱਝ ਜਾਣਗੇ। ਜੇ ਮਾਂ ਪਿਓ ਉਸ ਹਿਸਾਬ ਨਾਲ ਪੁਸ਼ ਕਰਨਗੇ, ਅਸੀਂ ਐਂ ਨਹੀਂ ਕਹਿੰਦੇ ਵੀ ਜਮਾਂ ਪੂਰੀ ਸਟ੍ਰਿਕਟ ਤਰ੍ਹਾਂ ਤੁਸੀਂ ਰੱਖਣਾ ਹੈ ਨਾ, ਉਸ ਹਿਸਾਬ ਨਾਲ ਹੀ ਉਹ ਫਿਰ ਪਾਲਣਗੇ। ਜੇ ਤੁਸੀਂ ਸਾਰੀ ਉਮਰ ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾਈ ਜਾਓਗੇ, ਉਹਨਾਂ ਨੂੰ ਕੁਛ ਆਖੋਗੇ ਨਹੀਂ, ਤਾਂ ਫਿਰ ਉਹਨਾਂ ਨੇ ਫਿਰ ਆਪੇ ਇਹੋ ਜਿਹਾ ਹੋ ਜਾਣਾ, ਤੇ ਉਹ ਉਹਨਾਂ ਦੀ ਗਲਤੀ ਤਾਂ ਹੈ ਨਹੀਂ। ਤੇ ਨਾ ਦੂਜੀ ਗੱਲ ਹੈਗੀ, ਪਹਿਲਾਂ ਵੀਰ ਜੀ ਗੱਲ ਕਰਦੇ ਸੀ ਕਬੈਕ ਸਿਟੀ 'ਚ, ਉੱਥੇ ਫਰੈਂਚ ਦੀ। ਮੈਂ ਮੌਂਟਰੀਅਲ ਹੀ ਪੜ੍ਹਦਾ ਆ, ਤੇ ਉੱਥੇ ਇਹ ਤਾਂ ਜ਼ਰੂਰ ਗੱਲ ਹੈਗੀ, ਉੱਥੇ ਬਹੁਤ ਕੱਟੜਤਾ ਆ ਆਪਦੀ ਫਰੈਂਚ ਦੇ ਵਿੱਚ। ਉਹ ਆਪਦੇ ਬੱਚਿਆਂ ਨੂੰ ਵੀ ਫਰੈਂਚ ਸਕੂਲਾਂ 'ਚ ਹੀ ਲਾਉਂਦੇ ਆ। ਤੇ ਫਿਰ ਆਪਾਂ ਗੱਲ ਕਰਦੇ ਹਾਂ ਆਪਣੇ ਬੱਚਿਆਂ ਨੂੰ ਪੰਜਾਬੀ ਆਉਂਦੀ ਨਹੀਂ ਗੀ, ਵੀ ਅਸੀਂ ਅੰਗਰੇਜ਼ੀ ਸਿਖਾਈਏ, ਠੀਕ ਹੈ। ਇਹ ਬਾਹਰਲਾ ਮੁਲਕ ਹੈ, ਇੱਥੇ ਅੰਗਰੇਜ਼ੀ ਬੋਲਦੇ ਆ। ਅੰਗਰੇਜ਼ੀ ਤਾਂ ਬੱਚਿਆਂ ਨੇ ਸਿੱਖ ਹੀ ਜਾਣੀ ਆ। ਤੇ ਦੂਜੀ ਗੱਲ ਹੈਗੀ ਹੈ ਨਾ, ਅੰਗਰੇਜ਼ੀ ਤਾਂ ਸਿੱਖ ਹੀ ਜਾਣੀ। ਜਿਵੇਂ ਮੇਰੇ ਮਾਪੇ ਨੂੰ ਇੱਥੇ ਪੰਜਾਬੀ ਉਹਨਾਂ ਨੇ ਲਾਈ ਮੈਂ ਪੜ੍ਹ, ਠੀਕ ਹੈ, ਤੇ ਤਾਂ ਹੀ ਫਿਰ ਪੰਜਾਬੀ ਆਉਂਦੀ ਆ। ਉਹ ਬੱਚੇ ਤੇ ਤੁਸੀਂ ਕੁਛ ਨਹੀਂ ਛੱਡ ਸਕਦੇ ਵੀ ਇਹਨਾਂ ਨੂੰ ਹੈਗੀ ਆ। ਜ਼ਰੂਰ ਤੁਸੀਂ ਗਾਈਡੈਂਸ ਦੇ ਸਕਦੇ ਹੋ ਆਪਦੇ ਬੱਚਿਆਂ ਨੂੰ ਵੀ ਤੁਸੀਂ ਪੰਜਾਬ ਇਸ ਤਰ੍ਹਾਂ ਪੜ੍ਹੋ, ਆਹ ਸਾਰੀਆਂ ਚੀਜ਼ਾਂ ਕਰੋ, ਪਰ ਤੁਸੀਂ ਜਮਾਂ ਬੱਚਿਆਂ ਤੇ ਨਹੀਂ ਛੱਡ ਸਕਦੇ। ਮਾਂ ਪਿਓ ਦੇ ਵਿੱਚ ਵੀ ਉਹਦਾ ਹੱਥ ਹੁੰਦਾ ਹੈ। ਸੁਖਦੀਪ ਸਿੰਘ, ਧੰਨਵਾਦ ਬਹੁਤ ਬਹੁਤ, ਥੈਂਕ ਯੂ। ਤੁਸੀਂ ਫੋਨ ਕੀਤਾ, ਥੈਂਕ ਯੂ। ਪਰਮਿੰਦਰ ਸਿੰਘ ਥਿੰਦ, ਥਿੰਕ ਇੰਸ਼ੋਰੈਂਸ 604-828-7213, ਅਲਬਰਟਾ ਤੇ BC ਸੇਵਾਵਾਂ, ਲਾਈਫ ਇੰਸ਼ੋਰੈਂਸ, ਕ੍ਰਿਟੀਕਲ ਇਲਨੈਸ, ਮਾਰਗੇਜ, ਸੁਪਰਵੀਜ਼ਾ, ਡਿਸੇਬਿਲਿਟੀ ਇੰਸ਼ੋਰੈਂਸ। $1 ਮਿਲੀਅਨ ਰਾਉਂਡ ਟੇਬਲ, ਟੌਪ ਆਫ ਦਾ ਟੇਬਲ ਉਹਨਾਂ ਨੂੰ ਅਵਾਰਡ ਮਿਲਿਆ। ਇੰਸ਼ੋਰੈਂਸ ਕਰਾਉਣਾ ਤਾਂ ਪਰਮਿੰਦਰ ਸਿੰਘ ਥਿੰਦ 604-828-7213। ਡਾਕਟਰ ਜੰਡੀ ਜੀ, ਤੁਸੀਂ ਏਅਰ ਤੇ ਹੋ। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੁਣ ਤੁਹਾਡਾ ਪ੍ਰੋਗਰਾਮ ਮੇਰੇ ਵੀ ਆ ਗਿਆ, ਮੇਰੇ ਹੁਣ ਰੋਜ਼ ਗੱਲਬਾਤ ਹੋਇਆ ਕਰੂ ਆਲਮੋਸਟ ਜੀ। ਧੰਨਵਾਦ। ਪਹਿਲਾਂ ਨੇ ਤਾਂ ਸਵੇਰੇ ਤੁਸੀਂ ਕੰਮ ਮੁਕਾ ਜਾਂਦੇ ਸੀ। ਗਿੱਲ ਸਾਹਿਬ ਜਿੱਥੋਂ ਦਾ ਹੀ ਹੈਗੀ ਆ ਤੁਹਾਡੀ ਹੈਗੀ ਰਿਟਾਇਰਮੈਂਟ ਵਾਲੀ, ਉਹਦੇ ਵਿੱਚ ਮੈਨੂੰ ਵੀ ਮੈਂ 59.5 ਤੇ ਰਿਟਾਇਰ ਹੋ ਸਕਦਾ, ਕਿਉਂਕਿ ਮੇਰੇ ਕੋਲੇ ਰੌਥ ਦੇ ਅੰਡਰ IRA ਦੇ ਵਿੱਚ ਸੀ, USA ਦੇ ਵਿੱਚ ਮੈਂ 59.5 ਤੇ ਕਿਸੇ ਪੈਨਲਟੀ ਤੋਂ ਬਿਨਾਂ ਆਪਣੀ ਪੈਨਸ਼ਨ ਲੈ ਸਕਦਾ। ਪਰ ਪੈਨਸ਼ਨ ਲੈ ਕੇ ਕਰਾਂਗੇ ਕੀ ਹਾਲੇ? ਮਤਲਬ ਉਹਨੂੰ ਤੁਸੀਂ ਮੇਰੇ ਖਿਆਲ 'ਚ, ਮੈਂ ਨਹੀਂ ਕਹਿੰਦਾ ਜਿਹੜਾ ਮਤਲਬ ਟੂ ਐਨ ਐਕਸਟੈਂਟ, ਜੇ ਤੁਸੀਂ ਇੰਨੇ ਕੁ ਪੈਨਸ਼ਨ ਲੈ ਕੇ ਆਪਣੇ ਆਪ ਨੂੰ ਕੀ ਕਰ ਸਕਦੇ ਤੁਸੀਂ ਸਾਰਾ ਦਿਨ? ਇੱਥੇ ਤਾਂ ਇੰਡੀਆ ਹੈ ਹੀ ਨਹੀਂ, ਇੱਥੇ ਤੁਹਾਨੂੰ ਵੀਕ ਡੇ 'ਚ ਬੰਦਾ ਉੱਦਾਂ ਹੀ ਨਹੀਂ ਮਿਲਦਾ, ਕਿਤੇ ਵੀਕਐਂਡ ਦੇ ਕੋਈ ਮਿਲ ਜਾ ਤਾਂ ਮਿਲ ਜਾ। ਇਸ ਕਰਕੇ ਮੈਨੂੰ ਲੱਗਦਾ ਕੰਮ, ਜਿਹੜੇ ਬੰਦੇ ਕੋਲ ਫਿਜ਼ੀਕਲ ਲੇਬਰ ਨਹੀਂ ਹੈਗੀ, ਜਿਹੜਾ ਬੰਦਾ ਉੱਦਾਂ ਕੰਮ ਕਰਦਾ, ਉਹਨੂੰ ਕੰਮ ਕਰਦੇ ਰਹਿਣਾ ਚਾਹੀਦਾ। ਬਾਕੀ ਜਿੱਥੋਂ ਤਾਂ ਪਹਿਲੀ ਤੁਹਾਡੀ ਗੱਲ ਸੀਗੀ ਫਰੈਂਚ ਲੈਂਗੁਏਜ ਵਾਲੀ, ਮੈਂ ਉਹਨਾਂ ਦੀ ਮਤਲਬ ਜਿਹੜਾ ਲੈਂਗੁਏਜ ਵਾਲਾ ਸਟਾਂਸ ਹੈ ਉਹਦੇ ਨਾਲ ਮੈਂ 100% ਐਗਰੀ ਕਰਦਾ। ਜੇ ਉਹ ਉਹਨਾਂ ਦਾ ਆਪਣੀ ਉਹ ਲੈਂਗੁਏਜ ਨੂੰ ਆਪਣੇ ਉਹਨੂੰ ਮੇਨਟੇਨ ਕਰਨਾ ਚਾਹੁੰਦੇ ਆ, ਦੇ ਸ਼ੁਡ ਡੂ ਇਟ ਐਂਡ ਡੂ ਇਟ ਐਜ਼ ਦੇ ਆਰ ਟਰਾਈਂਗ ਟੂ ਡੂ ਇਟ। ਉਹੀ ਇੱਕੋ ਹੀ ਵੇ ਹੁੰਦਾ ਜਿਹੜਾ
ਅੱਧ ਵਿਚਾਲੇ ਲਿਆ ਕੇ ਨਹੀਂ ਕਦੀ ਵੀ ਨੇਸ਼ਨ ਜਿਹੜੇ ਆਪਣੇ ਮੇਨ ਮਤਲਬ ਸਰਵਾਈਵ ਕਰਦੇ। ਫਿਰ ਉਹਦੇ ਵਿੱਚ ਜਿਹੜੇ ਜਿੱਦਾਂ ਹੁਣ ਆਪਣੇ ਜੇ RSS ਵਾਲੇ ਲੱਗੇ ਉਹ ਸਾਰੇ ਵਿੱਚੋਂ ਲਾਪੇ ਦੇ ਬਾਈਟ ਲੈਣ। ਡੈਫੀਨੇਟਲੀ ਜਿਹੜਾ ਉਹਨਾਂ ਦਾ ਰਿਲੀਜੀਅਸ ਲਈ ਉਹ ਗਲਤ ਚੀਜ਼ ਆ। ਉਹ ਬਿਲ 21 ਜਿਹੜਾ ਦੂਜਾ ਦੈਟਸ ਫਾਈਨ। ਜੇ ਹੁਣ ਆਪਾਂ ਪੰਜਾਬ 'ਚ ਕਹਿੰਦੇ ਆ ਪੰਜਾਬੀ ਹੋਣੀ ਚਾਹੀਦੀ ਇਸੇ ਹਿਸਾਬ ਨਾਲ। ਜੇ ਉਹ ਫਰੈਂਚ ਦੇ ਵਿੱਚ ਜੇ ਤੁਸੀਂ ਨਹੀਂ ਉੱਥੇ ਰਹਿਣਾ ਤੁਹਾਨੂੰ ਕਿਹੜਾ ਧੱਕੇ ਨਾਲ ਰੱਖਦੇ ਆ ਉੱਥੇ ਛੱਡਿਓ, ਕੋਈ ਚੱਕਰ ਨਹੀਂ। ਜੇ ਤੁਸੀਂ ਉਹਨਾਂ ਦੀ ਲੈਂਗੁਏਜ ਨਹੀਂ ਸਿੱਖ ਸਕਦੇ ਕਿ ਜਿਹੜੀ ਉਹਨਾਂ ਦੀ ਕਮਿਊਨੀਕੇਸ਼ਨ ਦੀ ਲੈਂਗੁਏਜ ਆ ਫਿਰ ਤੁਹਾਨੂੰ ਉੱਥੇ ਰਹਿਣ ਦਾ ਹੱਕ ਹੀ ਕੋਈ ਨਹੀਂ। ਉੱਥੋਂ ਯੂ ਸ਼ੁਡਨਟ ਫਿਰ ਤੁਸੀਂ ਪੈਕ ਕਰੋ ਆਪਣਾ ਉੱਥੋਂ ਛੱਡ ਕੇ ਆ ਜਾਓ, ਉਹਦੇ ਵਿੱਚ ਕੋਈ ਚੱਕਰ ਨਹੀਂ ਹੋਣਾ ਚਾਹੀਦਾ। ਬਾਕੀ ਜਦੋਂ ਉਹਨੂੰ ਪਤਾ ਵੀ ਕੋਈ ਬਾਹਰੋਂ ਟੂਰਿਸਟ ਗਿਆ ਉਹਦੇ ਨਾਲ ਉਹਨਾਂ ਕਮਿਊਨੀਕੇਟ ਕਰਨ ਜੋਗੀ ਉਹਨਾਂ ਨੂੰ ਇੰਗਲਿਸ਼ ਆਉਂਦੀ ਹੁੰਦੀ। ਉਹਨਾਂ ਨੇ ਜਦੋਂ ਹੋ ਗਿਆ ਸਿੱਖ ਵੀ ਜਾਂਦਾ ਨਹੀਂ ਹੋਵੇ ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜਾ ਟੂਰਿਜ਼ਮ ਦੀ ਇੰਡਸਟਰੀ ਆ ਉਹ ਇਹਦੇ ਸਿਰ ਤੇ ਹੀ ਚੱਲਦੀ ਹੈ। ਥੈਂਕ ਯੂ ਜੀ। ਥੈਂਕ ਯੂ ਡਾਕਟਰ ਸਾਹਿਬ। ਆਖਰੀ ਕਾਲਰ ਰਾਜ, ਲਾਈਨ ਨੰਬਰ 3। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਗੱਲ ਕਰਨੀ ਸੀਗੀ ਜਿੱਦਾਂ ਕਿਸੇ ਨੇ ਕਿਹਾ ਸੀਗਾ ਆਪਣਾ ਵੀ ਯੰਗ ਬੰਦੇ ਮਿਲਾਂ 'ਚ ਕੰਮ ਨਹੀਂ ਕਰਦੇ। ਲਾਈਕ ਮੈਂ 2013 'ਚ ਕੈਨੇਡਾ ਆਇਆ ਸੀ। ਮੇਰੀ ਪਹਿਲੀ ਜੌਬ ਮਿਲ 'ਚ ਸੀ। ਉਦੋਂ ਮੇਰੀ ਏਜ 20 ਈਅਰ ਸੀਗੀ, 20 ਸਾਲ ਦਾ ਸੀ ਮੈਂ ਉਦੋਂ। ਲਾਈਕ 1 ਸਾਲ ਮੈਂ ਪੂਰਾ ਮਿਲ 'ਚ ਕੰਮ ਕੀਤਾ। ਉੱਥੇ ਮੈਨੂੰ ਪੇ ਮਿਲਦੀ ਸੀ $12। ਫਿਰ 1 ਸਾਲ ਬਾਅਦ ਲਾਈਕ ਮੇਰੀ ਨੈਕਸਟ ਜੌਬ ਸੀਗੀ ਸੋਬੇਜ਼, ਉੱਥੇ ਮੈਨੂੰ $16 ਸਟਾਰਟਿੰਗ ਸੀ। ਉਹ ਸਾਰੀ ਗੱਲ ਪੇ ਤੇ ਹੀ ਆ ਕੇ ਖੜਦੀ ਹੈ ਜੀ। ਇਹੀ ਕਹਿਣਾ ਜੀ। ਥੈਂਕ ਯੂ। ਵਪਾਰਕ ਸੰਦੇਸ਼ ਵਾਪਸ ਆ ਕੇ ਜੀ ਗੱਲਬਾਤ ਕਰਾਂਗੇ ਕਿ ਇਸ ਧਰਤ ਨੂੰ, ਇਸ ਵਾਤਾਵਰਨ ਨੂੰ, ਇਸ ਖਾਕ ਨੂੰ, ਇਸ ਮਿੱਟੀ ਨੂੰ ਕਿਵੇਂ ਬਚਾਇਆ ਜਾ ਸਕਦਾ। ਪਹਿਲੇ ਵਿਸ਼ੇ 'ਤੇ ਗੱਲ ਕਰਨ ਲਈ ਮੈਂ ਹੁਣ ਗੱਲ ਨਹੀਂ ਕਰ ਸਕਦਾ ਕਿਉਂਕਿ ਹੁਣ ਮੇਰੇ ਨਾਲ ਗੁਰਮੀਤ ਭੱਠਲੋਣੀ ਨੇ ਜਿਹੜੇ ਵਲੰਟੀਅਰ ਨੇ ਸੇਵ ਸੋਇਲ, ਮਿੱਟੀ ਨੂੰ ਕਿਵੇਂ ਬਚਾਉਣਾ। ਅਸਲ ਤੁਸੀਂ ਸਾਰਿਆਂ ਨੇ YouTube 'ਤੇ ਸਾਧ ਗੁਰੂ ਹੋਰਾਂ ਨੂੰ ਵੇਖਿਆ ਹੋਊਗਾ। ਸਾਧ ਗੁਰੂ ਹੋਣੀ ਇੱਕ ਉਹਨਾਂ ਨੂੰ ਹਰ ਇੱਕ ਬੰਦਾ ਆਪਣੇ ਫਰੇਮ 'ਚ ਸੈੱਟ ਕਰ ਸਕਦਾ ਜਿਹੋ ਜਿਹਾ ਬੰਦਾ ਉਹਨਾਂ ਨੂੰ ਪਸੰਦ ਕਰਦਾ ਹੈ। ਉਹ ਭਗਤੀ ਵਾਲੇ ਵੀ ਨੇ, ਉਹ ਰੈਵੋਲੂਸ਼ਨਰੀ ਵੀ ਨੇ। ਲੋਕ ਉਹਨੂੰ ਜੇ ਉਹਨਾਂ ਨੂੰ ਉਸ ਤਰ੍ਹਾਂ ਦੇਖਣ, ਮੈਡੀਟੇਸ਼ਨ ਵਾਲੇ ਨੇ ਜਿਹੜੇ ਉਹਨਾਂ ਨੂੰ ਪਸੰਦ ਕਰਦੇ ਆ। ਦੁਨੀਆ ਬਹੁਤ ਡਿਸਟਰਬ ਹੈ। ਜਦ ਕੋਈ ਉਹਨਾਂ ਨੂੰ ਸੁਰੰਗ ਦੇ ਦੂਜੇ ਪਾਸੇ ਕੋਈ ਮਾੜੀ ਜਿਹੀ ਲਾਈਟ ਦਿਖਾਉਂਦਾ ਫਿਰ ਉਹ ਜਿਹੜਾ ਭੱਜ ਤਾਂ ਜਾਂਦੇ ਆ, ਪਰ ਉਹਨਾਂ ਨੂੰ ਖੜਾਉਣਾ ਉੱਥੇ ਹਰ ਇੱਕ ਦੇ ਵੱਸ ਦਾ ਗੱਲ ਨਹੀਂ। ਬਹੁਤ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਡੇਰੇ ਇਸ ਤਰ੍ਹਾਂ ਚਲਾਉਂਦੇ ਨੇ ਜਿਨ੍ਹਾਂ ਦਾ ਪੈਸੇ ਫੇਮ ਇਹੋ ਜਿਹਾ ਕੁਛ ਉਹਨਾਂ ਦਾ ਸਾਧਨ ਹੈ। ਪਰ ਕੁਝ ਨੇ ਜਿਹੜੇ ਇਸ ਧਰਤ 'ਤੇ ਕੁਛ ਚੰਗਾ ਕਰਨ ਆਉਂਦੇ ਨੇ, ਜਿਹੜੇ ਆਪਣੇ ਉਹਨਾਂ ਪ੍ਰੋਗਰਾਮਸ ਦੇ ਵਿੱਚ ਵੱਡਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਮੋਟਰਸਾਈਕਲ ਉਹ ਚਲਾਉਂਦੇ ਨੇ ਬਹੁਤ। ਤੁਸੀਂ ਉਹਨਾਂ ਦਾ YouTube 'ਤੇ ਵੇਖਿਆ ਹੋਊ, ਬਹੁਤ ਨੇ ਜਿਹੜੇ ਸੁਣਦੇ ਨੇ ਉਹਨਾਂ ਨੂੰ। ਬੜੀ ਕਲੀਅਰਟੀ ਹੈ ਅਤੇ ਕਲੀਅਰਿਟੀ ਹੈ ਅਤੇ ਅੰਗਰੇਜ਼ੀ ਬਹੁਤ ਬੋਲਦੇ ਨੇ ਵਧੀਆ ਉਹ, ਅਤੇ ਲੋਕ ਸੁਣਦੇ ਨੇ। ਹਿੰਦੀ ਵੀ ਬੋਲਦੇ ਨੇ, ਹੱਸਦੇ ਖੇਡਦੇ ਰਹਿੰਦੇ ਨੇ। ਉਹ ਓਸ਼ੋ ਨਾਲ ਬੜੀ ਸਿਮਿਲੈਰਿਟੀ ਆ ਉਹਨਾਂ ਦੀ। ਓਸ਼ੋ ਨੂੰ ਜਿਨ੍ਹਾਂ ਨੇ ਸੁਣਿਆ, ਕਈਆਂ ਦੇ ਵੱਸ ਦੀਆਂ ਗੱਲਾਂ ਨਹੀਂ ਹੈ, ਕਈਆਂ ਦੇ ਵੱਸ ਦੀਆਂ ਗੱਲਾਂ ਹੈ ਨੇ। ਹਰ ਇੱਕ ਬੰਦੇ ਨੂੰ ਉਸ ਤਰ੍ਹਾਂ ਹੀ ਲੱਗਦਾ ਜਿਵੇਂ ਉਹ ਸੋਚਦਾ ਹੁੰਦਾ। ਉਹਨਾਂ ਨੇ ਇੱਕ ਸੇਵ ਸੋਇਲ, ਮਿੱਟੀ ਨੂੰ ਬਚਾਉਣ ਦਾ ਪ੍ਰੋਜੈਕਟ ਵਿੱਢਿਆ ਅਤੇ ਇੰਗਲੈਂਡ ਤੋਂ, ਬਲੈਤ ਤੋਂ ਉਹ ਮੋਟਰਸਾਈਕਲ ਚਲਾ ਕੇ ਭਾਰਤ ਨੂੰ ਜਾ ਰਹੇ ਨੇ। 4-5 ਦਿਨਾਂ 'ਚ ਉਹਨਾਂ ਨੇ ਉੱਥੇ ਪਹੁੰਚਣਾ। ਇੱਥੇ ਵੀ ਉਹਨਾਂ ਨੂੰ ਪਸੰਦ ਕਰਨ ਵਾਲੇ, ਫੋਲੋ ਕਰਨ ਵਾਲੇ ਨੇ। ਗੁਰਮੀਤ ਭੱਠਲ ਮੇਰੇ ਨਾਲ ਨੇ, ਉਹ ਦੱਸਣਗੇ ਕਿ ਸੇਵ ਸੋਇਲ ਇਹ ਕੀ ਮੂਵਮੈਂਟ ਹੈ, ਇਹਦੇ ਵਿੱਚੋਂ ਕੀ ਕਰਨਾ ਚਾਹੁੰਦੇ ਨੇ। ਭੱਠਲ ਜੀ ਸਵਾਗਤ ਤੁਹਾਡਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ, ਹਾਂ ਸੌਰੀ। ਹਾਂਜੀ, ਇਹ ਸੇਵ ਸੋਇਲ ਮੂਵਮੈਂਟ ਹੈਗੀ ਆ। ਇਹ ਸਾਰੀ ਵੀ ਆਪਾਂ ਮਿੱਟੀ ਨੂੰ ਬਚਾਉਣ ਲਈ ਆ। ਸੋ ਮਿੱਟੀ ਰਾਈਟ ਨਾਓ ਮਰ ਰਹੀ ਆ। ਸੋ ਲੋਕੀ ਸੋਚਦੇ ਵੀ ਓਕੇ ਵੀ ਮਿੱਟੀ ਕਿੱਥੇ ਜਾ ਰਹੀ ਹੈ, ਕਿਵੇਂ ਮਰ ਰਹੀ ਹੈ। ਸੋ ਇਸ ਲਈ ਮੈਂ ਇੱਥੇ ਆਇਆ। ਅੱਛਾ, ਮੂਵਮੈਂਟ ਕੀ ਹੈ ਇਹ 'ਚ, ਕੀ ਕਰਨਾ ਚਾਹੁੰਦੇ ਆ ਸਾਧ ਗੁਰੂ ਅਤੇ ਤੁਸੀਂ ਜਿੰਨੇ ਹੋ ਇਸ ਆਰਗੇਨਾਈਜੇਸ਼ਨ ਦੇ ਵਿੱਚ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਮਿੱਟੀ ਮਰ ਰਹੀ ਹੈ? ਇਹ ਆਪਣੇ ਮਨ ਦੇ ਵਿੱਚ ਨਹੀਂ ਹੈਗਾ ਵੀ ਮਿੱਟੀ ਮਰ ਰਹੀ ਹੈ, ਇਹ ਤਾਂ ਸਾਇੰਟਿਸਟ ਕਹਿੰਦੇ ਨੇ। ਕਿਵੇਂ ਮਰ ਰਹੀ ਹੈ? ਸੋ ਮਿੱਟੀ ਦੇ ਵਿੱਚ ਹੁੰਦੇ ਆ ਆਰਗੇਨਿਜ਼ਮਸ ਹੁੰਦੇ ਨੇ, ਛੋਟੇ ਛੋਟੇ ਜਿਹੇ ਕੀਟਾਣੂ ਕਹਿ ਲੈਂਦੇ, ਮੈਨੂੰ ਪਤਾ ਨਹੀਂ ਪੰਜਾਬੀ 'ਚ ਵਰਡ ਕੀ ਹੁੰਦਾ ਆ। ਪਰ ਜਿੰਨੀ ਕੁ ਆਪਾਂ ਮਿੱਟੀ ਇੱਕ ਹੱਥ 'ਚ ਫੜ ਸਕਦੇ ਹਾਂ, ਉਹਦੇ ਵਿੱਚ ਕਈ ਬਿਲੀਅਨ ਹੁੰਦੇ ਨੇ। ਅੱਛਾ, ਕਈ ਬਿਲੀਅਨ ਉਹ ਆਰਗੇਨਿਜ਼ਮਸ ਹੁੰਦੇ ਨੇ
ਅਤੇ ਉਹ ਖਾਣਾ ਜਿਹੜਾ ਨਿਊਟਰੀਐਂਟਸ ਹੁੰਦਾ, ਜਿਹੜਾ ਪਲਾਂਟ 'ਚ ਕਹਿ ਲਓ ਆਪਾਂ ਟਰੀ ਬੀਜਿਆ ਜਾਂ ਪਲਾਂਟ ਬੀਜਿਆ ਆ, ਉਹ ਕੀ ਹੁੰਦਾ ਆ ਜਦੋਂ ਉਹਦੇ ਪੱਤੇ ਨਿਕਲਦੇ ਆ, ਉਹ ਸੂਰਜ ਦੀ ਲਾਈਟ ਉਹ ਪੱਤਿਆਂ ਦੇ ਵਿੱਚ ਜਾ ਕੇ ਜਿਹੜੀ એનર્ਜੀ ਹੁੰਦੀ ਆ ਉਹਦੇ ਨਾਲ ਉਹ ਪਲਾਂਟ ਸ਼ੂਗਰਸ ਬਣਾਉਂਦਾ। ਸ਼ੂਗਰਸ ਬਣਾ ਕੇ ਉਹ ਜਿਹੜੀ ਉਹਨਾਂ ਦੀਆਂ ਜੜ੍ਹਾਂ ਹੁੰਦੀਆਂ ਨੇ ਉਹਦੇ ਵਿੱਚ ਦੀ ਭੇਜ ਦਿੰਦਾ, ਅਤੇ ਫਿਰ ਉਹ ਜਿਹੜੇ ਕੀਟਾਣੂ ਹੁੰਦੇ ਨੇ ਉਹ ਸ਼ੂਗਰਸ ਲੈਂਦੇ ਆ ਅਤੇ ਉਹ ਐਕਸਚੇਂਜ ਦੇ ਵਿੱਚ ਉਹ ਜਿਹੜੇ ਨਿਊਟਰੀਐਂਟਸ ਹੁੰਦੇ ਆ ਉਹ ਨਿਊਟਰੀਐਂਟਸ ਦਿੰਦੇ ਆ ਟਰੀ ਨੂੰ ਜਾਂ ਪਲਾਂਟ ਨੂੰ, ਫਿਰ ਉਹ ਜਾ ਕੇ ਆਪਣੇ ਖਾਣੇ ਦੇ ਵਿੱਚ ਜਾਂਦੇ ਆ। ਪ੍ਰੋਬਲਮ ਹੁਣ ਕੀ ਆ ਵੀ ਉਹ ਆਪਾਂ ਜਿਹੜੇ ਉਹ ਕੀਟਾਣੂ ਆਪਾਂ ਬਹੁਤ ਮਾਰ ਦਿੱਤੇ ਅਤੇ ਆਪਾਂ ਮਾਰੀ ਜਾ ਰਹੇ ਹਾਂ ਜਿਸ ਹਿਸਾਬ ਦੇ ਨਾਲ ਆਪਾਂ ਹੁਣ ਫਾਰਮਿੰਗ ਕਰਦੇ ਹਾਂ। ਸੋ ਇਹਦੇ ਬਾਰੇ ਆਪਾਂ ਐਜੂਕੇਸ਼ਨ ਦੇਣੀ ਆ ਵੀ ਪ੍ਰੋਬਲਮ ਹੈ ਕੀ ਆ ਅਤੇ ਆਪਾਂ ਇਹਦੇ ਬਾਰੇ ਕੀ ਕਰ ਸਕਦੇ ਹਾਂ। ਸੋ ਇਹ ਅੱਗੇ ਵੀ ਸਾਧ ਗੁਰੂ ਹੋਰੀ ਚਲਾਉਂਦੇ ਰਹਿੰਦੇ ਆ ਜਾਂ ਇਹ ਹੁਣ ਸ਼ੁਰੂ ਕੀਤੀ ਆ ਉਹਨਾਂ ਨੇ, ਜਿਹੜੀ ਉਹਨਾਂ ਦੀ ਅਵੇਅਰਨੈਸ ਕੈਂਪੇਨ ਆ? ਮੋਟਰਸਾਈਕਲ 'ਤੇ ਜਾ ਰਹੇ ਨੇ ਉਹ ਕੰਟਰੀਆਂ ਯੂਰਪ ਦੇ ਵਿੱਚੋਂ ਲੰਘ ਕੇ, ਮੈਨੂੰ ਲੱਗਦਾ ਹੁਣ ਤਾਂ ਕਿੱਥੇ ਨੇ ਇਸ ਸਮੇਂ? ਉਹ ਹੁਣ ਇਸ ਸਮੇਂ ਹੁਣੇ ਉਹਨਾਂ ਨੇ ਫਿਨਿਸ਼ ਕੀਤਾ ਆ ਦੁਬਈ 'ਚ, ਫਿਨਿਸ਼ ਕੀਤਾ। ਅੱਛਾ। ਹੁਣ ਆਲਰੇਡੀ 66 ਡੇਜ਼ ਹੋ ਗਏ ਯਾ। ਸੋ ਉਹਨਾਂ ਦੇ ਤਕਰੀਬਨ 34 ਦਿਨ ਹੋ ਰਹਿੰਦੇ ਨੇ। ਅੱਛਾ। ਹੁਣ ਉਹਨਾਂ ਨੇ ਇੰਡੀਆ ਪਹੁੰਚ ਜਾਣਾ, ਫਿਰ ਇੰਡੀਆ ਪਹੁੰਚ ਕੇ ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਜਾ ਕੇ ਫਿਰ ਫਿਨਿਸ਼ ਕਰਨਾ ਹੈ ਸਾਊਥ ਇੰਡੀਆ ਦੇ ਵਿੱਚ। ਅੱਛਾ। ਉਹਦਾ ਦੇ ਵਿੱਚ ਜਿੱਥੇ ਹੁਣ ਰੁਕਦੇ ਨੇ ਉਹ, ਜਾਂ ਤੁਸੀਂ ਕੋਈ ਜਿਹੜੀ ਮੂਵਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਹੋ, ਉਹਦੇ 'ਚ ਫਿਰ ਕੀ ਕਰਦੇ ਹੋ ਤੁਸੀਂ? ਉੱਥੇ ਐਕਚੁਅਲੀ ਇਹ ਸਾਰੀ ਅਵੇਅਰਨੈਸ ਆ। ਸੋ ਤੁਹਾਡਾ ਪਹਿਲਾ ਕੁਐਸਚਨ ਸੀਗਾ ਵੀ ਕਦੋਂ ਸ਼ੁਰੂ ਹੋਇਆ? ਇਹ ਐਕਚੁਅਲੀ ਸ਼ੁਰੂ ਤੋਂ 25-30 ਸਾਲ ਹੋ ਗਏ ਇਹ ਮੂਵਮੈਂਟ ਸ਼ੁਰੂ ਕੀਤੀ ਨੂੰ। ਨਾਮ ਅਲੱਗ-ਅਲੱਗ ਸੀਗੇ, ਪਰ ਕਈ ਵਾਰ ਲੋਕ ਤਿਆਰ ਨਹੀਂ ਹੁੰਦੇ ਹੈਗੇ ਸੁਣਨ ਨੂੰ, ਉਹਨਾਂ ਨੂੰ ਐਗਜ਼ਾਮਪਲ ਬਣਾਉਣਾ ਪੈਂਦਾ ਆ। ਸੋ ਸਾਊਥ ਇੰਡੀਆ ਦੇ ਵਿੱਚ ਉਹਨਾਂ ਨੇ ਕਈ ਫਾਰਮਾਂ 'ਚ ਐਗਜ਼ਾਮਪਲ ਬਣਾਏ ਆ ਵੀ ਜਿੱਥੇ ਮਿੱਟੀ ਬਿਲਕੁਲ ਕਹਿ ਲਓ ਰੇਤਾ ਹੀ ਸੀਗਾ, ਉੱਥੇ ਕੋਈ ਫਸਲ ਪੈਦਾ ਨਹੀਂ ਹੁੰਦੀ, ਉੱਥੇ ਉਹਨਾਂ ਨੇ ਸਾਰਾ ਕੁਛ ਚੇਂਜ ਕੀਤਾ, ਐਗਜ਼ਾਮਪਲ ਬਣਾਇਆ। ਉੱਥੇ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਜਿਵੇਂ ਇਨਕਮ ਕਿੰਨੀ ਵਧੀ, ਉਹ ਸਾਰਾ ਕੁਛ ਬਣਾਇਆ। ਉਹਨੂੰ ਕਾਫੀ ਟਾਈਮ ਲੱਗ ਗਿਆ, ਪਰ ਹੁਣ ਉਹ ਕਾਫੀ ਛੇਤੀ ਹੋ ਜਾਂਦਾ। ਸੋ ਹੁਣ ਮੈਸ ਮੂਵਮੈਂਟ ਅਵੇਅਰਨੈਸ ਲਿਆਉਣ ਦੇ ਲਈ ਇਹ ਇਵੈਂਟ ਸ਼ੁਰੂ ਕੀਤੀ ਸੀਗੀ, ਅਤੇ ਇਹਦਾ ਮਕਸਦ ਇਹ ਆ ਵੀ ਸਾਰੇ ਵੀ ਐਟਲੀਸਟ 60% ਜਿਹੜੇ ਮੈਜੋਰਿਟੀ ਲੋਕਾਂ ਨੂੰ ਪਤਾ ਹੋਵੇ ਵੀ ਇਹ ਪ੍ਰੋਬਲਮ ਹੈਗੀ ਆ। ਅਤੇ ਇਹ ਮੂਵਮੈਂਟ ਦੇ ਵਿੱਚ ਜ਼ਿਆਦਾ ਇਹ ਨਹੀਂ ਹੈਗਾ ਦੱਸਦੇ ਹੈਗੇ ਵੀ ਓਕੇ ਵੀ ਇਹਨੂੰ ਸੋਲਵ ਕਿਵੇਂ ਕਰਨਾ, ਕਿਉਂਕਿ ਇਹਦਾ ਮੇਨ ਪੁਆਇੰਟ ਇਹ ਨਹੀਂ ਹੈਗਾ ਕਿਵੇਂ ਸੋਲਵ ਕਰਨਾ। ਸੋਲਿਊਸ਼ਨਸ ਹੈਗੇ ਨੇ, ਪਾਲਿਸੀਆਂ ਦਿੱਤੀਆਂ ਹੋਈਆਂ ਨੇ, ਰੈਕਮੈਂਡੇਸ਼ਨਸ ਦਿੱਤੇ ਹੋਏ ਨੇ, ਪਰ ਬਿਗੇਸਟ ਥਿੰਗ ਇਜ਼ ਵੀ ਜਿਹੜੇ ਲੋਕਾਂ ਨੂੰ ਜੇ ਅਵੇਅਰਨੈਸ ਹੈਗੀ ਆ, ਜੇ 60% ਪਲੱਸ ਪਾਪੂਲੇਸ਼ਨ ਕਹਿੰਦੀ ਹੈ ਹਾਂ ਇਹ ਪ੍ਰੋਬਲਮ ਹੈਗੀ ਆ, ਫਿਰ ਗੌਰਮੈਂਟ ਸੁਣਨ ਨੂੰ ਤਿਆਰ ਆ। ਬਿਕਾਜ਼ ਨਹੀਂ ਤਾਂ ਗੌਰਮੈਂਟਸ ਕੀ ਹੁੰਦੇ ਆ 4-5 ਸਾਲ ਲਈ ਪਾਵਰ 'ਚ ਹੁੰਦੇ ਆ, ਉਹਨਾਂ ਨੇ ਉਹਨੇ ਇੱਕ ਟਾਈਮ ਦਾ ਕੰਮ ਕਰਨਾ ਹੁੰਦਾ, ਅਤੇ ਫਿਰ ਉਹਨਾਂ ਨੇ ਵੋਟਾਂ ਦੇ ਲਈ ਜੋ ਵੀ ਪ੍ਰੋਮਿਸਿਸ ਕਰਨੇ ਆ। ਪਰ ਲੌਂਗ ਟਰਮ ਪੋਲਿਸੀ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ ਹੈਗਾ, ਕਿਉਂਕਿ ਉਹ ਫਿਰ ਕਈ ਵਾਰ ਉਹਨਾਂ ਨੂੰ ਵੋਟਾਂ ਨਹੀਂ ਮਿਲਦੀਆਂ ਹੈਗੀਆਂ। ਪਰ ਜੇ ਲੋਕ ਡਿਮਾਂਡ ਕਰਨਗੇ ਓਕੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਸਾਨੂੰ ਲੌਂਗ ਟਰਮ ਸੋਲਿਊਸ਼ਨ ਚਾਹੀਦਾ, ਫਿਰ ਕੋਈ ਨਾ ਕੋਈ ਚੇਂਜ ਹੋ ਸਕਦਾ। ਅੱਛਾ, ਹੁਣ ਇੱਥੇ ਆਪਾਂ ਬੜੀ ਸਮਝਦਾ ਵੀ ਸਿਵਲਾਈਜ਼ ਸੁਸਾਇਟੀ ਆ, ਅਸੀਂ ਅਪਗ੍ਰੇਡਡ ਆ, ਅਤੇ ਮੈਂ ਜਦ ਆਪਣੀ ਜ਼ਿੰਦਗੀ 'ਚ ਤੁਹਾਨੂੰ ਦੱਸਾਂ, ਜਾਂ ਮੈਂ ਇੱਥੇ ਆਇਆ, ਮੈਨੂੰ ਇੱਥੇ ਦੇ ਜ਼ਿਆਦਾ ਔਰਚਰਡ ਦੇ ਵਿੱਚੋਂ ਫਲ ਆਉਂਦੇ ਸੀ, ਮੈਨੂੰ ਆਇਆ ਸੀ ਵੀ ਇੱਥੇ ਕੋਈ ਸਪਰੇਅ ਨਹੀਂ ਕਰਦਾ। ਮੇਰੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਆ ਗਿਆ ਹੈ ਵੀ ਇਹ ਜਗ੍ਹਾ ਬਹੁਤ ਸਾਫ਼ ਆ, ਵੀ ਇੱਥੇ ਨਹੀਂ ਸਪਰੇਅ। ਪਰ ਹੁਣ ਕਮਰਸ਼ੀਅਲ ਫਾਰਮਿੰਗ ਦੇ ਵਿੱਚ ਤਾਂ ਸਪਰੇਅ ਐਵਰੀ ਵੀਕ ਸਪਰੇਅ ਹੁੰਦੀ ਹੈ। ਉਹਦੇ ਬਾਅਦ ਔਰਗੈਨਿਕ ਫਾਰਮਿੰਗ 'ਚ ਆ ਗਏ, ਹੁਣ ਬਹੁਤ ਆਪਾਂ ਸ਼ਿਫਟ ਹੋ ਰਹੇ ਹਾਂ ਔਰਗੈਨਿਕ ਫਾਰਮਰ ਨੂੰ। ਪਰ ਔਰਗੈਨਿਕ ਫਾਰਮਿੰਗ ਮਹਿੰਗਾ ਹੈ, ਉਹ ਖਾਣਾ ਬਣਾਉਣ, ਔਰਗੈਨਿਕ ਫਾਰਮਿੰਗ ਵੀ ਔਖੀ ਹੈ, ਸਾਡੇ ਲਈ ਖਰੀਦਣਾ ਵੀ ਔਖਾ ਹੈ। ਸੋ ਤੁਹਾਡੀ ਕੈਂਪੇਨ ਦੇ ਵਿੱਚ ਕਿਹੋ ਜੀ ਇਹ 18 ਜੂਨ ਨੂੰ ਜਿਹੜਾ ਹੋ ਰਿਹਾ, ਇਹਦੇ ਵਿੱਚ ਕੀ ਕਰਨ ਜਾ ਰਹੇ ਹੋ ਤੁਸੀਂ? ਸੋ ਜਿਹੜੀ 18 ਜੂਨ ਨੂੰ ਆ ਉਹ ਆਪਣਾ ਹੈਗਾ ਵਾਕਾਥਨ, ਉਹ ਹੋਰ ਅਵੇਅਰਨੈਸ ਲਿਆਉਣ ਨੂੰ ਆ। ਇਹ ਹੋਊਗੀ ਆਪਣੇ ਡਾਊਨਟਾਊਨ ਦੇ ਵਿੱਚ ਹੋਊਗੀ। ਅੱਛਾ। ਅਤੇ ਆਪਾਂ ਚਾਹੁੰਦੇ ਵੀ ਜਿੰਨੇ ਵੀ ਲੋਕ ਹੈਗੇ ਆ ਵੀ ਵਿੱਚ ਸ਼ਾਮਲ ਹੋਣ ਅਤੇ ਉਹਦੇ ਬਾਰੇ ਸਿੱਖਣ ਥੋੜ੍ਹਾ ਜਿਹਾ, ਅਤੇ ਜਿਹਨੂੰ ਵੀ ਜਾਣਦੇ ਆ ਪੋਲੀਟਿਕਸ ਦੇ ਵਿੱਚ ਜਿੱਥੇ ਵੀ ਮਰਜ਼ੀ ਵੀ ਉਹਨਾਂ ਨੂੰ ਦੱਸੋ, ਕੋਈ ਵੀ ਇਨਫਲੂਐਂਸਰ ਜਿਹੜਾ ਹੈਗਾ ਆ ਉਹਨਾਂ ਨੂੰ ਦੱਸੋ। ਪਰ ਇਹ ਔਰਗੈਨਿਕ ਜਿਹੜੀ ਫਾਰਮਿੰਗ ਹੈਗੀ ਆ, ਇਹਦੇ ਵਿੱਚ ਵੀ ਹੁਣ ਇੰਨੀ ਕਲੀਅਰਟੀ ਨਹੀਂ ਹੈਗੀ। ਉਹਦੇ ਵਿੱਚ ਵੀ ਕਈ ਵਾਰ ਸਪਰੇਆਂ ਯੂਜ਼ ਕਰਦੇ ਨੇ, ਪਰ ਉਹ ਮੇ ਬੀ ਘੱਟ ਸਪਰੇਆਂ ਯੂਜ਼ ਕਰਦੇ ਆ, ਜਾਂ ਮੈਥਡ ਡਿਫਰੈਂਟ ਹੁੰਦੇ ਆ। ਸੋ ਇਹ ਜਿਹੜੀ ਆਪਾਂ ਮੂਵਮੈਂਟ ਕਰਦੇ ਆ, ਇਹ ਆਪਣੀ ਕਿਸੇ ਨਾਲ ਲੜਾਈ ਨਹੀਂ ਹੈਗੀ। ਸੋ ਕੋਈ ਵੀ ਸਪਰੇਅ ਵਾਲੀਆਂ ਕੰਪਨੀਆਂ ਨਾਲ ਲੜਾਈ ਨਹੀਂ ਹੈਗੀ, ਫਰਟੀਲਾਈਜ਼ਰ ਕੰਪਨੀਆਂ ਨਾਲ ਕਿਸੇ ਨਾਲ ਲੜਾਈ ਨਹੀਂ ਹੈਗੀ, ਕਿਉਂਕਿ ਸਾਰੇ ਕੋਈ ਨਾ ਕੋਈ ਕੁਛ ਨਾ ਕੁਛ ਆਫਰ ਕਰ ਸਕਦੇ ਆ ਜਿਹੜੀ ਪ੍ਰੋਬਲਮ ਹੈ ਇਹਨੂੰ ਠੀਕ ਕਰਨ ਨੂੰ। ਆਪਾਂ ਨੂੰ ਸਾਰੇ ਚਾਹੀਦੇ ਆ, ਫਰਟੀਲਾਈਜ਼ਰਸ ਵੀ ਚਾਹੀਦੇ ਆ, ਬਿਕਾਜ਼ ਜੇ ਆਪਾਂ ਕਹਿ ਦਈਏ ਵੀ ਓਕੇ ਵੀ ਹੁਣ ਆਪਾਂ ਫਰਟੀਲਾਈਜ਼ਰ ਮਾੜੇ ਆ, ਬੰਦ ਕਰ ਦਿਓ ਇਹਨਾਂ ਨੂੰ,
ਕੀ ਹੋਊਗਾ, ਜਿਹੜੀ ਆਪਣੀ ਫੂਡ ਪ੍ਰੋਡਕਸ਼ਨ ਆ ਉਹ ਆਲਮੋਸਟ 75% ਘਟ ਜਾਣੀ ਹੈ। ਬਿਲਕੁਲ ਜੀ, ਖਾਣ ਨੂੰ ਨਹੀਂ ਰਹਿਣਾ ਹੈਗਾ। ਸੋ ਇਹ ਟ੍ਰਾਂਜੀਸ਼ਨ ਆ। ਸੋ ਜਿਵੇਂ ਜਿਵੇਂ ਆਪਣੀ ਮਿੱਟੀ ਵਧੀਆ ਬਣੀ ਜਾਂਦੀ ਆ, ਉਸ ਹਿਸਾਬ ਦੇ ਨਾਲ ਆਪਾਂ ਬਾਕੀ ਸਾਰੇ ਜਿਹੜੇ ਕੈਮੀਕਲਸ ਆਪਾਂ ਨੂੰ ਰਿਡਿਊਸ ਕਰ ਸਕਦੇ ਹਾਂ, ਅਤੇ ਫਿਰ ਬੈਕ ਟੂ ਜਿਹੜਾ ਕਹਿ ਲਓ ਜਿਹੜਾ ਅਸਲੀ ਔਰਗੈਨਿਕ ਹੁੰਦਾ ਆ ਉਹਦੇ ਵਾਂਗੂ ਹੋ ਜਾਊਗਾ ਓਵਰ ਟਾਈਮ। ਅੱਛਾ ਗਗਨਦੀਪ, ਇਹ ਦੱਸਿਓ ਵੀ ਜਿਵੇਂ ਮੈਂ ਫਾਰਮਿੰਗ ਦੀ ਗੱਲ ਪੰਜਾਬ ਦੀ ਕਰਦਾ, ਗ੍ਰੀਨ ਰੈਵੋਲੂਸ਼ਨ ਤੋਂ ਪਹਿਲਾਂ ਫਾਰਮਿੰਗ ਜਿਹੜੀ ਖੇਤੀ ਸੀ, ਸਾਡਾ ਧੰਦਾ ਉਹ ਲਾਹੇ ਲਈ ਧੰਦਾ ਨਹੀਂ ਸੀ ਹੈ, ਸਾਡੇ ਢਿੱਡ ਲਈ ਸੀ। ਅਸੀਂ ਉਹ ਤੋਂ ਕਣਕ ਉਗਾਉਂਦੇ, ਅੱਧਾ ਖੇਤ ਆ ਜਿਹੜਾ ਉਹਨੂੰ ਕਦੇ ਬੀਜਦੇ ਨਹੀਂ ਸੀ। ਸੰਨਵੀਂ ਕਹਿੰਦੇ ਉਹਨੂੰ, ਮਾਲਵੇ ਵਿੱਚ ਸੰਨਵੀਂ ਰੱਖੀ ਹੋਈ ਹੈ। ਅੱਛਾ, ਫਿਰ ਅਸੀਂ ਆਪਣੇ ਕੱਪੜਿਆਂ ਲਈ ਕਪਾਹ ਬੀਜ ਲੈਂਦੇ ਸੀ, ਉਹਦੇ ਨਾਲ ਅਸੀਂ ਪਿੰਜ ਕੇ ਉਹਨੂੰ ਕੱਤ ਕੇ ਅਤੇ ਸੂਤ ਬਣਾ ਕੇ ਕੱਪੜੇ ਬਣਾ ਲੈਂਦੇ ਸੀ। ਸੋ ਖੈਰ ਟ੍ਰਾਂਜੀਸ਼ਨ ਤਾਂ ਹੋਣੀ ਓ ਸੀ, ਨੈਕਸਟ ਲੈਵਲ 'ਤੇ ਕਾਰਪੋਰੇਸ਼ਨਸ ਨੇ ਜਾਣਾ ਸੀ, ਅਤੇ ਉਹਦੇ ਪ੍ਰਵਾਸ ਦੇ ਵਿੱਚ ਅਸੀਂ ਬੈਠੇ ਹਾਂ ਕੱਚਾ ਮਾਲ ਅਤੇ ਵਰਕਰ ਲੈਣ ਲਈ। ਫਿਰ ਵਾਸਕੋ ਡੀ ਗਾਮਾ ਆਉਣੀ ਚੜ੍ਹ ਗਏ, ਜਦ ਨੇਵੀ ਆਈ ਅਤੇ ਦੇ ਸਟਾਰਟਡ ਟੂ ਵੋਏਜ। ਠੀਕ ਹੈ, ਇਸ ਹੁਣ ਪੇਸ ਦੇ ਵਿੱਚ ਜਿੱਥੇ ਅਸੀਂ ਡਿਸਮੈਂਟਲ ਕਰਨ ਲੱਗੇ ਹੋਏ ਹਾਂ ਸਾਰਾ ਕੁਝ, ਇਹ ਕਿਵੇਂ ਰਿਵਾਈਵ ਹੋਏਗਾ ਤੁਹਾਡੇ ਹਿਸਾਬ ਨਾਲ? ਆਪਾਂ ਨੂੰ ਬਾਹਲਾ ਕੁਛ ਡਿਸਮੈਂਟਲ ਕਰਨ ਦੀ ਲੋੜ ਨਹੀਂ ਹੈਗੀ। ਸੋ ਜਿਵੇਂ ਮੈਂ ਕਿਹਾ ਸੀਗਾ, ਆਪਣੀ ਲੜਾਈ ਕਿਸੇ ਨਾਲ ਨਹੀਂ ਹੈਗੀ। ਆਪਾਂ ਨੂੰ ਸਾਰੇ ਹੀ ਚਾਹੀਦੇ ਆ, ਇੰਡਸਟਰੀਅਲਸ ਵੀ ਚਾਹੀਦੇ ਆ, ਸਾਰੀ ਇਕੋਨਮੀ ਚਾਹੀਦੀ। ਇੰਡੀਵਿਜੂਅਲ ਕੀ ਕਰ ਸਕਦਾ? ਸੋ ਜੇ ਆਪਾਂ ਕਹੀਏ, ਆਪਾਂ ਇੱਦਾਂ ਦੀਆਂ ਗੱਲਾਂ ਜਦੋਂ ਵੀ ਕਰਦੇ ਹਾਂ, ਸੋ ਇੰਡੀਵਿਜੂਅਲਸ ਕਹਿੰਦੇ ਓਕੇ ਮੈਂ ਕੀ ਕਰ ਸਕਦਾ, ਮੇਰੇ ਬੈਕਯਾਰਡ ਹੈਗਾ ਆ, ਮੈਂ ਇਹ ਕਿਵੇਂ ਕਰ ਸਕਦਾ। ਸੋ ਉਹ ਠੀਕ ਆ, ਦੈਟਸ ਫਾਈਨ। ਪਰ ਜਿਹੜੀ ਆਪਣੀ ਪ੍ਰੋਬਲਮ ਹੈਗੀ ਆ, ਜਿਹੜੀ 74% ਜਿਹੜੀ ਲੈਂਡ ਆ ਉਹ ਐਗਰੀਕਲਚਰ ਦੇ ਲਈ ਯੂਜ਼ ਹੁੰਦੀ ਆ। ਸੋ ਉਹਨੂੰ ਆਪਾਂ ਨੂੰ ਠੀਕ ਕਰਨਾ ਪੈਣਾ, ਨਾ ਕਿ ਆਪਣੇ ਬੈਕਯਾਰਡ 'ਚ ਤਾਂ ਆਪਣਾ ਖੈਰ ਠੀਕ ਹੀ ਹੋਊਗਾ, ਰਾਈਟ। ਥੋੜ੍ਹਾ ਏਰੀਆ ਆਪਾਂ ਨੂੰ ਸਭ ਤੋਂ ਵੱਡੀ ਗੱਲ ਰਾਈਟ ਨਾਓ ਇਹ ਆ ਵੀ ਲੋਕਾਂ ਨੂੰ ਪਤਾ ਹੋਵੇ ਅਤੇ ਅਵੇਅਰਨੈਸ ਹੋਵੇ ਵੀ ਜਿਹੜੀਆਂ ਪੋਲਿਸੀਜ਼ ਆ ਉਹ ਬਣਨ। ਬਿਕਾਜ਼ ਜਿਹੜੇ ਆਪਣੇ ਫਾਰਮਰ ਇਕੱਲੇ ਤਾਂ ਨਹੀਂ ਕਰ ਸਕਦੇ ਹੈਗੇ। ਹੁਣ ਆਪਾਂ ਇਹ ਵੀ ਨਹੀਂ ਕਹਿ ਸਕਦੇ ਓਕੇ ਤੁਸੀਂ ਫਾਰਮਰ ਹੋ, ਤੁਸੀਂ ਇਹਨੂੰ ਠੀਕ ਕਰੋ, ਇਹ ਵੀ ਗਲਤ ਗੱਲ ਆ, ਕਿਉਂਕਿ ਆਪਣੀ ਸਾਰਿਆਂ ਦੀ ਪ੍ਰੋਬਲਮ ਹੈ, ਸਾਰਿਆਂ ਨੂੰ ਕੁਛ ਨਾ ਕੁਛ ਕੰਟਰੀਬਿਊਸ਼ਨ ਕਰਨਾ ਪੈਣਾ ਇਹਦੇ ਲਈ। ਸੋ ਉਹਨਾਂ ਨੇ ਜਿਹੜੀ ਇਹ ਸ਼ੁਰੂ ਕੀਤੀ ਆਪਣੀ ਕੈਂਪੇਨ, ਜਦੋਂ ਬਾਕੀ ਦੇਸ਼ਾਂ 'ਚ ਰੁਕਦੇ ਗਏ, ਹੁਣ ਤੱਕ ਕੀ ਕੀਤਾ ਸਾਧਗੁਰੂ ਹੋਰਾਂ ਨੇ? ਕਾਫੀ ਕੁਛ ਹੋ ਚੁੱਕਿਆ ਆ। ਸੋ ਜਿਹੜੀਆਂ 27 ਦੇਸ਼ ਉਹ ਵਿੱਚ ਗਏ ਨੇ, ਬਹੁਤ ਸਾਰੀਆਂ ਸਿਟੀਆਂ ਸੀਗੀਆਂ, ਪਰ ਇਹ 64 ਡੇਜ਼ ਦੇ ਵਿੱਚ ਉਹਨਾਂ ਨੇ ਤਕਰੀਬਨ 450 ਮੀਟਿੰਗਾਂ ਕਹਿ ਲਓ ਜਾਂ ਇਵੈਂਟਸ ਹੋਈਆਂ ਨੇ। ਜਿੱਥੇ ਰੁਕਦੇ ਸੀ ਉੱਥੇ ਫਿਰ ਜਿੱਥੇ ਰੁਕਦੇ ਸੀ ਜਾਂ 2-2 3-3 ਹੁੰਦੀਆਂ ਸੀਗੀਆਂ ਐਵਰੀ ਡੇ। ਪਲੱਸ ਜਿਵੇਂ ਹੁਣ ਕਈ ਵਾਰ ਉਹ ਮੋਟਰਸਾਈਕਲ 'ਤੇ ਜਾਂਦੇ ਆ, ਉਹ 18 ਘੰਟੇ ਲਗਾਤਾਰ ਚਲਾਈ ਜਾਂਦੇ ਨੇ। ਉਹ ਜਿਹੜੇ 18 ਘੰਟੇ ਮੋਟਰਸਾਈਕਲ 'ਤੇ ਬੈਠੇ ਆ, ਉਹਨਾਂ ਦੇ ਹੈਲਮਟ ਦੇ ਵਿੱਚ ਹੈਡਫੋਨਸ ਲੱਗਿਆ, ਮਾਈਕ ਲੱਗਿਆ, ਇੰਟਰਨੈਟ ਕਨੈਕਟੀਵਿਟੀ ਹੈਗੀ ਆ। ਉਹ ਫਿਰ ਮੀਡੀਆ ਵਾਲਿਆਂ ਨਾਲ ਜਾਂ ਹੋਰ ਕਿਸੇ ਦੇ ਨਾਲ ਉਹ ਇੰਟਰਵਿਊਜ਼ ਦਿੰਦੇ ਆ ਜਦੋਂ ਬਾਈਕ ਚਲਾਉਂਦੇ ਨੇ। ਇਟਸ ਨਾਨ ਸਟਾਪ। ਉਹ ਤਕਰੀਬਨ ਮੇ ਬੀ 2 ਜਾਂ 3 ਘੰਟੇ ਮੈਕਸੀਮਮ ਸੌਂਦੇ ਨੇ, ਬਾਕੀ ਸਾਰਾ ਟਾਈਮ ਇਟਸ ਔਨ ਵੀ ਅਵੇਅਰਨੈਸ ਕ੍ਰੀਏਟ ਕਰਨੀ ਆ। ਸੋ ਇਹੋ ਜਿਹਾ ਮੇਰੇ ਖਿਆਲ ਉਹਨਾਂ ਨੇ ਆਪਣੇ ਇਸ ਲਾਈਫ ਸਾਈਕਲ ਦੇ ਵਿੱਚ ਬਹੁਤ ਕੁਝ ਕੀਤਾ ਇੱਦੋਂ ਪਹਿਲਾਂ ਵੀ, ਹੈ ਨਾ। ਜਿਹੜੇ ਬਾਈਕ ਟੂਰ ਤਾਂ ਬੜੇ ਲਾਏ ਉਹਨਾਂ ਨੇ, ਇਹ ਬਾਈਕ ਨਾਲ ਉਹਨਾਂ ਦਾ ਬੜਾ ਪੈਸ਼ਨ ਹੈ। ਹਾਂਜੀ, ਬਾਈਕ ਤਾਂ ਉਹਨਾਂ ਦਾ ਬਹੁਤ ਬੜਾ ਪੈਸ਼ਨ ਹੈ। ਉਹ ਕੋਈ ਵੀ ਥ੍ਰਿਲ ਵਾਲੀ ਚੀਜ਼ ਉਹ ਬਹੁਤ ਲਾਈਕ ਕਰਦੇ ਆ, ਜਿਵੇਂ ਸਕਾਈ ਡਾਈਵਿੰਗ, ਇੱਦਾਂ ਦੀਆਂ ਬਹੁਤ ਚੀਜ਼ਾਂ ਕਰਦੇ ਨੇ। ਬਿਕਾਜ਼ ਆਪਾਂ ਨੂੰ ਫਨ ਵੀ ਕਰਨਾ ਚਾਹੀਦਾ, ਆਪਾਂ ਸੀਰੀਅਸ ਤਾਂ ਰਹਿ ਨਹੀਂ ਸਕਦੇ ਸਾਰੀ ਲਾਈਫ ਦੇ ਵਿੱਚ। ਸੋ ਜੋ ਚੀਜ਼ ਫਨ ਹੈਗੀ ਆ ਉਹਨੂੰ ਵਿੱਚ ਇਨਵੋਲਵ ਕਰੋ, ਉਹਦੇ ਨਾਲ ਚੇਂਜ ਲੈ ਕੇ ਆਓ। ਸੋ 18 ਜੂਨ ਨੂੰ ਇਹਦੇ ਬਾਰੇ ਹੋਰ ਸਮਝਾਇਓ ਵੀ ਤੁਹਾਡੇ ਨਾਲ ਕਿੱਥੇ ਕੰਟੈਕਟ ਕਰ ਸਕਦੇ ਨੇ, ਕੋਈ ਆਰਗੇਨਾਈਜੇਸ਼ਨ ਜਿਹਨੇ ਇਹਦੇ 'ਚ ਇਹਨੂੰ ਲੀਡ ਕਰਨਾ, ਕੋਈ ਕੰਟੈਕਟ ਨੰਬਰ ਤੁਹਾਡਾ ਆਪਣਾ, ਇਹਦੇ ਬਾਰੇ ਦੱਸ ਕੇ ਜਾਓ। ਅਤੇ ਫਿਰ ਆਪਾਂ ਕਿਸੇ ਦਿਨ ਉਹਨਾਂ ਦੇ ਸੱਦੂਗਾ ਤੁਹਾਨੂੰ ਮੈਂ ਖੁੱਲ੍ਹੇ ਟਾਈਮ ਨਾਲ, ਉਹਨਾਂ ਦੀ ਫਿਲਾਸਫੀ ਕੀ ਹੈ, ਤੁਸੀਂ ਉਹਨਾਂ ਨੂੰ ਫੋਲੋ ਕਰਦੇ ਹੋ, ਕੀ ਮਹਿਸੂਸ ਕਰਦੇ ਹੋ ਇਸ ਦੁਨੀਆ 'ਚ ਚੇਂਜ, ਕਿਉਂਕਿ ਸਾਰੇ ਹੀ ਚੇਂਜ ਕਰ ਸਕਦੇ ਆ। ਜਿਹੜਾ ਵੀ ਕਿਤੇ ਵੀ ਕੋਈ ਫੋਲੋ ਕਿਸੇ ਨੂੰ ਕਰ ਰਿਹਾ, ਜਦੋਂ ਧਾਰਮਿਕ ਹੈ, ਸਪਿਰਿਚੁਅਲ, ਉਹਨੂੰ ਕੋਈ ਵਿਜ਼ਡਮ ਹੈ, ਤਾਂ ਇਹਦੇ ਲਈ ਇਸ ਤਰ੍ਹਾਂ ਨਹੀਂ ਹੈ ਵੀ ਤੂੰ ਕਰ ਸਕਦਾ ਤੂੰ ਨਹੀਂ ਕਰ ਸਕਦਾ। ਇਹ ਚੀਜ਼ 'ਚੋਂ ਆਪਾਂ ਨੂੰ ਬਾਹਰ ਹੋਣਾ ਚਾਹੀਦਾ ਬੇਸਿਕਲੀ। ਅਤੇ ਹਰ ਇੱਕ ਦੇ ਬਿਲੀਫਸ ਨੇ ਜਿਹੜੇ ਉਹਨੂੰ ਸਲਿਊਟ ਕਰਨਾ ਚਾਹੀਦਾ। ਵੈਸੇ ਬੇਸਿਕਲੀ ਤਾਂ ਇਹੀ ਹੈ ਹਾਰਮਨੀ ਜਿਹੜੀ ਹੈ। ਅਤੇ ਆਪਾਂ ਕਿਸੇ ਦਿਨ ਫਿਰ ਗੱਲ ਕਰਨਾ ਹੀ ਚਾਹੁੰਦਾ ਮੈਂ ਇਹਦੇ ਬਾਰੇ। ਅੱਜ ਤੁਸੀਂ ਇਹ ਸੁਨੇਹਾ ਦੇਣਾ, ਇਹਦੇ ਬਾਰੇ ਦੱਸੋ ਤੁਹਾਡੇ ਨਾਲ ਕਿਵੇਂ ਜੁੜ ਸਕਦੇ ਨੇ। ਹਾਂਜੀ, ਪਹਿਲੀ ਗੱਲ ਤਾਂ ਹੈਗੀ ਆ, ਤੁਸੀਂ ਸਾਰੇ ਜਾਣੇ save soil
.org ਤੇ ਜਾ ਕੇ ਤੁਸੀਂ ਸਾਰੀ ਸਿੱਖਿਆ ਲੈ ਸਕਦੇ ਹੋ। ਦੂਜੀ ਗੱਲ ਹੈਗੀ ਆ ਆਪਣਾ ਵਾਕਥੌਨ ਹੈਗਾ 18 ਤਰੀਕ ਨੂੰ ਡਾਊਨਟਾਊਨ। ਕੋਈ ਵੀ ਚੀਜ਼ ਦੇ ਲਈ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈਗਾ 604 537 1310। ਐਨੀ ਟਾਈਮ ਫੋਨ ਕਰ ਲਓ। 6045371310। ਗਗਨਦੀਪ ਭੱਠਲ ਇਹਨਾਂ ਦਾ ਨਾਮ ਹੈ। ਸੇਵ ਸੋਇਲ SAVESOIL savesoil.org ORG। ਉੱਥੇ ਕੋਈ ਜਾਣਕਾਰੀ ਤੁਹਾਨੂੰ ਮਿਲ ਸਕਦੀ ਹੈ ਅਤੇ ਇਹਦੇ ਵਿੱਚ ਆਪਾਂ ਯੋਗਦਾਨ ਪਾਈਏ। ਕਿੱਡਾ ਕੁ ਹੋਣਾ ਜੀ ਵਾਕਥੌਨ? ਇਹ ਹੋਊਗਾ ਅਬਾਊਟ 1.5 ਘੰਟੇ ਦੀ ਵਾਕ ਹੋਊਗੀ। ਸੋ 1.5 ਕਿਲੋਮੀਟਰ ਹੈਗਾ ਆ, ਪਰ ਆਪਣੇ ਪ੍ਰੋਗਰਾਮ ਹੋਊਗੇ ਉੱਥੇ ਔਨ ਦਾ ਵੇ ਉੱਥੇ ਸ਼ੁਰੂ ਦੇ ਵਿੱਚ ਵੀ ਖਾਣਾ ਖੁਣਾ ਹੋਊਗਾ। ਮੀਟਿੰਗ ਪੁਆਇੰਟ ਕੀ ਹੈ? ਇਹ ਡੇਵਿਡ ਲੈਮ ਪਾਰਕ। ਅੱਛਾ, ਉੱਥੇ ਸ਼ੁਰੂ ਹੋਣਾ ਆ ਡਾਊਨਟਾਊਨ ਦੇ ਵਿੱਚ। ਹਾਂਜੀ, 604 537 1310। ਹਾਂਜੀ, ਇਹ ਪਠਲਾਉਣਾ ਦਾ ਨੰਬਰ ਹੈ। ਸਤਿਗੁਰੂ ਹੋਰਾਂ ਨੂੰ ਤੁਸੀਂ YouTube ਤੇ ਵੇਖਿਆ ਹੋਣਾ, ਲੋਕ ਪਸੰਦ ਕਰਦੇ ਨੇ ਉਹਨਾਂ ਨੂੰ, ਮਿਲੀਅਨਸ ਆਫ ਵਿਊ ਨੇ ਉਹਨਾਂ ਦੇ YouTube ਤੇ। ਅਤੇ ਉਹਨਾਂ ਦਾ ਇਸ ਟੂਰ ਹੈ ਜਿਹੜਾ ਮੋਟਰਸਾਈਕਲ ਦਾ, ਉਹਨੂੰ ਵੀ ਤੁਸੀਂ ਵੇਖ ਸਕਦੇ ਹੋ। ਪਤਾ ਨਹੀਂ ਸੀ ਅੱਜ ਅਸੀਂ ਅਤੇ ਮੈਂ ਅਤੇ ਪੱਠਲ ਉਹਨਾਂ ਨੇ ਬੈਠਣਾ। ਮੈਂ ਕੁਦਰਤੀ ਜਿੱਦਣ ਦਾ ਸ਼ੁਰੂ ਹੋਇਆ ਉਹਨਾਂ ਨੂੰ ਵੇਖ ਰਿਹਾ, ਮੋਟਰਸਾਈਕਲ ਦੇ ਪੈਸ਼ਨ ਕਰਕੇ ਲਾ ਲਓ ਚਾਹੇ। ਅਤੇ ਫਿਰ ਕਿਸੇ ਦਿਨ ਤੁਹਾਨੂੰ ਸੱਦ ਕੇ ਆਪਾਂ ਇਸ ਸਫ਼ਰ ਦੇ ਬਾਰੇ ਵੀ ਗੱਲ ਕਰਾਂਗੇ, ਬਈ ਇਸ ਧਰਤੀ ਦਾ ਸਫ਼ਰ ਕੀ ਹੈ। ਠੀਕ ਹੈ ਜੀ, ਐਨੀ ਟਾਈਮ। ਥੈਂਕ ਯੂ। ਗਗਨਦੀਪ ਭੱਠਲ ਹੋਣੀ ਗੱਲਬਾਤ ਕਰ ਰਹੇ, savesoil.org ਇੱਥੇ ਜਾਣਾ। ਸੋ ਧੰਨਵਾਦ ਸਾਰਿਆਂ ਦਾ। 10 ਤੋਂ 1 ਪਲੀਜ਼ ਮੇਰਾ ਕੰਮ ਕਰ ਦਿਓ ਵਾਲਾ, ਤਾਂ ਮੈਂ ਤੁਹਾਨੂੰ ਕਹਿੰਦਾ ਨਹੀਂ, ਇਹ ਸੁਨੇਹਾ ਜ਼ਰੂਰ ਦਿਓ ਵੀ ਹਾਲੇ ਦੂਜੇ ਸਟੇਸ਼ਨ 'ਤੇ ਮੈਨੂੰ ਉਡੀਕੀ ਜਾਂਦੇ ਆ ਵੀ 10 ਤੋਂ 1 ਆਪਾਂ ਇੱਧਰ ਹੋਇਆ ਕਰਨਾ, ਚਾਹੇ ਫੇਸਬੁੱਕ ਦੇ ਆਪਣੇ ਸੁਨੇਹਿਆਂ ਦੇ ਵਿੱਚ ਕਿਤੇ ਨਾ ਕਿਤੇ ਲਿਖ ਕੇ ਵੀ ਸਾਰੇ ਆਪਾਂ ਇੱਧਰ ਰਲ ਲਿਆ ਕਰੀਏ ਅਤੇ ਵੀ ਲੋਕ ਸੱਥ ਇੱਧਰ ਸਜਾਇਆ ਕਰਨੀ ਆ ਆਪਾਂ 623 10 ਤੋਂ 1 ਵਜੇ ਤੱਕ। ਰੱਬ ਰਾਖਾ।